ਕਹਿੰਦੇ ਸਾਈਡ ਇਫੈਕਟ ਬਹੁਤ ਆਏ ਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾ ਹੈਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੇ ਜਾਂ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਚ ਬਸ ਨੇੜੇ ਰਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ, ਹਾਂ।
ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ, ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਭਾਈ ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਹੋ ਇੱਕ ਦਿਨ 'ਚ? ਭਾਈ ਦੋ ਹੀ ਮਿਲਦੀਆਂ ਨੇ, ਦੋ ਹੀ ਖਾਂਦੇ ਜੀ। ਦੋ ਹੀ ਮਿਲਦੀਆਂ, ਦੋ ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਪਤਾ ਲੱਗਦਾ ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ? ਸਰੀਰ ਟੁੱਟੀ ਜਾਂਦਾ। 60 ਸਾਲ 59 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ, ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ ਅੱਛਾ। ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ, ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਨੇ? ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ।
ਹੋਵਾਂਗੇ ਵੀ 18 ਕੁ ਸਾਲ ਦੇ ਜੋ ਲੱਗੇ ਸੀ ਅੱਛਾ ਫੁੱਕੀ ਨਸ਼ੇ ਤੇ ਫਾਕੀ ਕਿਵੇਂ ਪਏ ਨਸ਼ਾ ਕਿਵੇਂ ਕਰਨ ਲੱਗੇ ਚਾਹ ਚ ਹੀ ਲੱਗੇ ਉਹ ਚਾਹ ਤਾਂ ਗਾਹ ਹੁੰਦਾ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ ਖੇਤੀ ਤਾਂ ਹੋਰ ਵੀ ਕਰਦੇ ਆ ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ ਬਸ ਅੱਡੋ ਡੀ ਮਾਣਾ ਜੀ ਬੰਦੇ ਦਾ ਅੱਛਾ ਬਸ ਲੱਗ ਗਏ ਬਸ ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ ਹਾਂਜੀ ਗੋਲੀ ਲੈਣਾ ਕਿਹੜੇ ਪਿੰਡ ਤੋਂ ਆਏ ਹੋ ਆਲੀ ਕਹਿੰਦੇ ਜੀ ਆਲੀ ਕਹਿੰਦੇ ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ ਚਾਚੇ ਤਾਏ ਦੇ ਮੁੰਡੇ ਜੀ ਅੱਛਾ ਹਾਂਜੀ ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ ਦੋ ਮੈਂ ਜੀ 2 ਖਾਨਾ ਜੀ ਦੋ ਖਾਂਦੇ ਹਾਂਜੀ ਕੰਮ ਕੀ ਕਰਦੇ ਹੋ ਮੋਟਰਸਾਈਕਲ ਆ ਜੀ ਮੋਟਰਸਾਈਕਲਾਂ ਦਾ ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੇ ਤਾਪੇ ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ ਸਮਾਰ ਵੀ ਦਿੰਨੇ ਆ ਜੀ ਹੈਂ? ਸਮਾਰ ਵੀ ਦਿੰਨੇ ਆ ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ ਬਾਹਰ ਲੱਡੇ ਇੱਥੇ ਹੀ ਤਾਪੇ ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ ਕਿਵੇਂ ਬਾਈ ਨਸ਼ਾ ਨਹੀਂ ਹੈਗਾ ਗੋਲੀ 'ਚ ਜੀ ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ ਹਾਂ ਬੰਦੇ ਨੂੰ ਲੈਟਰਿੰਗਾਂ ਨਹੀਂ ਲੱਗਦੀਆਂ ਸਿਰ ਦਰਦ ਨਹੀਂ ਕਰਦਾ ਲੱਤਾਂ ਦਰਦ ਨਹੀਂ ਕਰਦੀਆਂ ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ ਨਾ ਕਿ ਇਹਦੇ 'ਚ ਕੋਈ ਨਸ਼ਾ ਹੈ ਕੋਈ ਨਸ਼ਾ ਨਹੀਂ ਇਹਦੇ 'ਚ ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ ਦਵਾਈ ਲੈ ਜਾਂਦੇ ਆ ਆਪਦਾ ਰੂਟੀਨ ਦਾ ਕੰਮ ਕਰਦੇ ਆ ਕਿਸੇ ਤੇ ਕੋਈ ਪਰਚਾ ਨਹੀਂ ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ ਅਸੀਂ ਪੜ੍ਹਦੇ ਆ ਮੈਂ ਪੜ੍ਹਿਆ ਹੋਇਆ ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ ਉੱਥੇ ਕਿਵੇਂ ਸਾਰਦੇ ਸੀ ਫਿਰ ਉੱਥੇ ਬਾਈ ਰਤਾਂਗ ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ ਰਤਾਂਗ ਸ੍ਰੀਨਗਰ ਧਰਮਸ਼ਾਲਾ ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ ਉਹ ਤਾਂ ਅੱਗ ਲਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ ਪੰਜਾਬੀ ਆ ਜਿਹੜੇ ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ ਨਹੀਂ ਬਾਈ ਫਿੱਟ ਤਾਂ ਮੈਂ ਵੀ ਹਾਂ ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ ਬਿਲਕੁਲ ਭੱਜ ਲਾਂਗੇ ਬਾਈ ਕਿੰਨੇ ਕਿਲੋਮੀਟਰ ਭੱਜ ਲੈਨੇ ਹੋ 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ ਦਿੱਲੀ ਕਰਦਾ ਬਾਈ ਮੈਂ ਮੁੰਡਿਆਂ ਨੂੰ ਮੇਰੇ ਪਿੰਡ ਦਿਆਂ ਨੂੰ ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ ਨਸ਼ੇ ਦੇ ਭੁੱਕੜ ਦੇ ਕਿਉਂਕਿ ਜਿੱਥੇ ਵੀ ਜਾਂਦੇ ਆ ਬਿਹਾਰ 'ਚ ਜਾਂਦੇ ਆ ਯੂਪੀ ਜਾਂਦੇ ਆ ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ ਉੱਥੇ ਤਾਂ ਇਹ ਆਮ ਮਿਲਦੀ ਹੈ ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ ਕੁਛ ਸਰਕਾਰ ਤੇ ਤਵਾ ਲਾਉਣ ਨੂੰ ਕੁਛ ਭਾਈ ਹੈ ਵੀ ਮਾੜਾ ਮੈਂ ਵੀ ਕਹਿਣਾ ਵੀ ਮਾੜਾ ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ ਦੇਖੋ ਵੀਰ ਜੀ ਮੈਂ ਖਾਣਾ ਮੈਨੂੰ 2 ਲੱਗੀਆਂ ਮੈਂ ਨਾਲ ਭੁੱਕੜ ਦੇ ਅੱਜ ਮੈਂ ਬਿਲਕੁਲ ਹੀ ਸਹੀ ਦੱਸ ਦਿੰਦਾ ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ ਅੱਛਾ 60 ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ ਨਾ ਅੱਖਾਂ ਤੋਂ ਕੋਈ ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ ਜਿਹੜਾ ਸਾਨੂੰ ਦੇ ਦਿੰਦੇ ਆ ਦਵਾਈ ਦੇ ਦਿੰਦੇ ਆ ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ ਰੁਪਈਆ ਵੀ 5000 ਲੈ ਲੈਣਾ ਸੀ ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ ਅੱਜ ਤੁਸੀਂ ਲੈ ਕੇ ਦੇਖ ਲਓ ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ ਅੱਜ ਕਿਹੜਾ ਬੰਦ ਹੋ ਗਈ ਜਿੱਥੋਂ ਮਰਜ਼ੀ ਲੈ ਲਓ ਤੁਸੀਂ ਮਿਲੂ ਫੀਮ 'ਚ ਗੁੜ ਮਿਲੂ ਤੁਹਾਨੂੰ ਸਟਿੱਕ ਨਹੀਂ ਮਿਲੂ ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ ਮਜਬੂਰੀ ਨਾ ਖਾਂਦੇ ਅਸੀਂ ਸ਼ੌਂਕ ਨਾਲ ਨਹੀਂ ਖਾਂਦੇ ਬਿਲਕੁਲ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹੋਰ ਕਿਸੇ ਨੇ ਬੋਲਣਾ ਹੁਣੀ ਆਏ ਹੋ ਤੁਸੀਂ ਠੰਡ ਚੜ ਗਈ ਹੋਣੀ ਆ
ਹੈ ਠੰਡ ਤਾਂ ਹੁਣ ਚੜ੍ਹਨ ਗਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਹਮਣੇ। ਹਾਂਜੀ ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹਨਾ? ਹਾਂਜੀ। ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ ਜਿਵੇਂ ਨੰਬਰ ਲੱਗੇ ਹੋਏ ਇਹ ਤਾਂ 16 ਜੇ ਤਾਂ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ ਅੱਛਾ ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। हाँ जी हाँ नंबर लिखे हुआ है। ਅੱਛਾ हाँ जी ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਵਾਂ ਕਰਦੇ ਨੇ, ਜਮਾ ਨਹੀਂ ਆਉਂਦੇ ਇੱਥੇ। ਅੱਛਾ ਹਾਂ ਭੁੱਕੀ ਫੀਮ ਉਹਦੇ ਵੀ ਪੈਸੇ ਲੱਗਣਗੇ ਫ੍ਰੀ ਚ? ਹਾਂ ਕਿਹੜੇ ਉਹਦੇ ਪੈਸੇ ਲੱਗਣਗੇ, ਕੰਮ ਵੀ ਦੁੱਗਣਾ ਕਰਾਂਗੇ। ਇਹ ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ ਵੀ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਕਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ ਮੰਜੇ 'ਚ ਪਾਉਂਗੇ। ਹਾਂ ਭੁੱਕੀ ਫੀਮ ਆਮ ਕਰਦੇ ਸੀ, ਜਮਾ ਨਹੀਂ ਮਰਦੀਆਂ ਆਉਂਦੇ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। भी ना पींदे सी शराब पींदे नहीं। 300 ਦੀ ਬੋਤਲ ਹੈ। 300 ਆਪਾਂ ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ ਲੱਗੀ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲਾਈਨ? ਟੱਪ ਜਾਂਦੇ ਆਏ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟਾਂ ਲੱਗ ਲੱਗਣੀ ਵੀਰ ਜੀ ਬਹੁਤ ਵੱਡੀ। ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਵੀ ਹੁੰਦੀ। ਹੁੰਦੀਆਂ ਨੇ ਚੋਰੀਆਂ ਡੱਕ ਕੇ ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਕਰ। ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ।
ਛਡਾਉਂਦੇ ਨੇ ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਵੱਧ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਦੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟਦੇ ਤੁਹਾਡੇ ਮੂਰੇ। ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੂ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਈ ਤੁਹਾਡੀ। ਹਾਂ, ਫੀਫੋਂ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਚੱਲ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਬਾਈ? ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ।
ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਲੁੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸਿਹਤ ਦਾ ਫਰਕ ਨਹੀਂ ਪੈਂਦਾ, ਕਾਸੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ ਜਿੰਨੀਆਂ ਮਰਜ਼ੀ, ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੋਂ? ਬੱਚ ਤੋਂ। ਬੱਸ ਤੇ ਏਡੀ ਛੇਤੀ ਆ ਗਈ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੁਹਾਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ, ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਿਹੜੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਵੜ ਦੋ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ,
ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲੈਣ ਆ, ਲੰਮੀ ਲੈਣ ਆ, ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ, ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ, ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ, 8 ਵਜੇ ਅਸੀਂ ਆਉਨੇ ਆ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਔਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? यूपी से हैंगे हम तो ਇੱਥੇ रहते 20-25 साल हो गए। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? हाँ जी, ਪਹਿਲਾਂ ਕੀ ਖਾਂਦੇ ਸੀ? पहले तो अभी भूखी की जड़ी जो मिल जाता सी वही खा लेंदे सी। ਹਾਂ, ਹੁਣ हम तो इधर ही गोलियां लेंदे। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? हफ्ते दे एक गोली रोज दी हैगी, हफ्ते दी मिलदी 7 गोलियां। ਅੱਛਾ, हाँ जी, ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ ਬੂਚ ਵੀ ਦਿੰਦੇ ਆ? ब्लैक ब्लू नहीं होंदी, कुछ नहीं होंदा, ये तो गलत गल हैगी। ਜਿਹੜੇ ਖਾਂਦੇ ਆ ਬਾਈ ਦੇਖੋ ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਜੇਠੂ। ਬਸ ਨੇੜੇ ਤੇੜੇ ਦੇ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਹੈ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ, ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ,
ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਇਦਾਂ ਨਾ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ, ਹੈ ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ, ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ, ਬਾਹਰ ਦੇ ਬਹੁਤ ਪੁਰੀਆਂ ਦੇ, ਹਾਂ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਵਾਹ ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਹੁੰਦਾ ਜੀ, ਕੰਮ ਹੀ ਹੈ ਸਾਡੇ। ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ, ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ,
ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ ਐ ਭੱਜ ਲੈਨੇ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ 'ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੇ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਹਾਂਜੀ, ਬੁਰਜ ਤੋਂ ਆਇਆ। ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ, ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ, ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹਦੇ ਬਾਅਦ ਕੰਮ ਅੱਜ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਾਣ ਨਹੀਂ ਮਰਦੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ।
ਠੇਕੇ ਖੁੱਲੇ ਦਾ ਪਿਆ ਸ਼ਰਾਬ ਦੇ, ਵਾਧੂ ਖੁੱਲੇ ਪਏ। ਸ਼ਰਾਬ ਨਹੀਂ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ 300 ਦੀ ਬੋਤਲ ਹੈ। ਬਾਬਾ ਕਹਿੰਦਾ ਨਾ ਵੀ ਠੇਕੇ ਖੋਲਦੇ ਨੇ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀ ਲਾਈਨ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਬੈਠ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਜਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਛ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹੈ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ,
ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਹੀ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ, ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ। ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਤੇ ਹੋਣੇ। ਹਾਂਜੀ ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ। ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੈਠਦੇ ਤੁਹਾਡੇ ਮੂਹਰੇ। ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ, ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਡੇ ਨਾਲ ਤਾਂ ਕਰ ਲਈਏ ਫਿਰ, ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਈ ਤੁਹਾਡੀ। ਹਾਂ ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਗਾਰੰਟੀ ਹੈ ਕਿਵੇਂ ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇਰੇ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ। ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ ਉਹਦਾ, ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਦੇਣਾ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਦਾ, ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ? ਬੱਲੋ ਬੱਲੋ ਤੋਂ? ਚੋ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੋਂ? ਬੱਸ ਤੇ। ਬੱਸ ਤੇ ਡੀਸੀ ਤੇ ਆ ਗਏ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਹੈ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ, ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ।
ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਹੈ ਜੀ ਕਿੰਨੀ ਉਮਰ ਹੋ ਗਈ? ਹੋ ਗਈ ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ ਕੰਮ ਖੇਤੀ ਦਾ। ਖੇਤੀ ਦਾ? ਹਾਂ ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ? ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਿਹੜੇ? ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ। ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? 8 ਵਜੇ। ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਵਾ ਮੋੜ ਤਾਜੋ
ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ, ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਹੋਈ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। ਇੱਕ ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ, ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਹੈ ਜੀ। ਲੋਕਲੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ, ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆਹ ਜਾਲੀ? ਪਤਾ ਲੱਗਦਾ ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ, ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ। ਉਹ ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ, ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ, ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ,
ਲੱਕੜ ਦਾ ਕੰਮ ਕਰਦਾ ਤੇ ਉੱਥੇ ਬਸ ਸੋਫੇ ਬਣਾਉਣਾ ਢਾਂਚੇ ਵੀ ਬਾਹਰ ਦੇ ਬਹੁਤ ਪੁਰੀਆਂ ਦੇ ਉੱਥੇ ਲੱਕੜ ਦਾ ਕੰਮ ਕਰਦਾ ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ ਕੰਮ ਨਹੀਂ ਹੁੰਦਾ ਉੱਠਿਆ ਨਹੀਂ ਜਾਂਦਾ ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਦਾ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਸਾਲ ਦੇ ਲੱਗੇ ਸੀ। ਅੱਛਾ। ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਲਾਂ ਹੁੰਦੇ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ ਖੇਤੀ ਤਾਂ ਹੋਰ ਵੀ ਕਰਦੇ ਆ ਸੋਫੀ ਰਹਿੰਦੇ ਨੇ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ ਬਸ ਅੱਡੋ ਡੀ ਮਾਣਾ ਜੀ ਬੰਦੇ ਦਾ। ਅੱਛਾ ਬਸ ਲੱਗ ਗਏ ਬਸ ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਹੈ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਹੈ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ। F6 ਸਾਹਮਣੇ ਦੁਕਾਨ ਹੈ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ। ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ,
ਮੈਂ ਨਾਲ ਭੁੱਕੜ ਦੇ ਅੱਜ ਮੈਂ ਬਿਲਕੁਲ ਹੀ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60 ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕਣੀ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਆ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਕਹੇ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਆਵਾਂ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਮਾ ਨਹੀਂ ਮਰਦੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਅੱਛਾ, ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਮੌਕੇ ਐ। ਅੱਛਾ, ਇਹ ਤੁਸੀਂ ਘੁੰਮ ਜਾਂਦੇ ਆ? ਐ ਜਿਹੜਾ ਹਾਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਇੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ,
ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਤੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ। ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਹੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇੱਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਦੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ੍ਹ ਕੇ ਬੈਠਦੇ ਤੁਹਾਡੇ ਮੂਹਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹੇ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਂਦੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਚੱਲਿਓ। 250 ਬੰਦਾ ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ।
ਕਿਵੇਂ ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਉਹ ਚਲੋ ਅੱਧੇ ਮੇਰਾ ਕਰਾਓ ਡੌਪ। ਤੁਹਾਡਾ ਨਹੀਂ ਅਸੀਂ ਨਹੀਂ ਸਾਨੂੰ ਤੇਰੇ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਦੀ ਹੋਵਾ ਜੀ। ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਖਾਂਦੇ ਨਹੀਂ ਇਹ ਲੱਖਾਂ ਉਹਨਾਂ ਨੂੰ ਪੁੱਛੋ ਨਾ ਫਿਰ ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਬੇਨਤੀ ਡਾਕਟਰ ਫਾਇਦਾ ਕਰਦਾ ਤੁਸੀਂ ਉਹ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋ ਜਾ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗੇ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਭੁੱਕੀ ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਬੱਲੋ ਤੋਂ? ਚੋ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ? ਬੱਸ ਤੇ। ਬੱਸ ਤੇ ਡੀਸੀ ਤੇ ਆ ਗਏ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ? ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ। ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ।
ਵੱਢ ਦੋ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈਂਦਾ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ। ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ। ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ। ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ?
ਭਾਈ ਜੀ ਮੇਰੀ 40 ਕੁ ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਹੈ ਜੀ। ਲੋਕਲ ਹੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਹੋ ਇੱਕ ਦਿਨ ਚ? ਭਾਈ ਦੋ ਹੀ ਮਿਲਦੀਆਂ ਨੇ, ਦੋ ਹੀ ਖਾਂਦੇ ਜੀ। ਦੋ ਹੀ ਮਿਲਦੀਆਂ, ਦੋ ਹੀ ਖਾਂਦੇ ਹੋ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਕੁ ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚ ਵੀ ਆ ਜਾਲੀ? ਐ ਨਹੀਂ ਪਤਾ ਭਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉਦਾਂ ਨਹੀਂ ਕੋਈ ਰਾਹ ਦਿੰਦਾ ਬਾਈ। ਉਦਾਂ ਨਹੀਂ ਕੋਈ ਦੱਸਦਾ? ਉਦਾਂ ਤਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ ਐ ਤਾਂ, ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18 20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18 20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ? ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ, ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ, ਬਾਹਰ ਦੇ ਬਹੁਤ ਪੁਰੀਆਂ ਦੇ, ਹਾਂ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਗਏ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਹੋਏ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ? ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ।
ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰਿੰਗਾਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ, ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ, ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ, ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ, ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ, ਡੋਜ਼ ਘਟਾਈ ਜਾਂਦੇ ਆ, ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ, ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ, ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ, ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ, ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਆ, ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ, ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ, ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ, ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ, ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਵਾ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ, ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ? ਹੈ ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਏ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੇ। ਹੈ ਮਜਬੂਰੀ ਆ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ, ਮੈਂ ਅੱਧੀ ਖਾਂਦਾ। ਹਾਂ ਦੇਖੋ, ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹ ਤਾਂ 16 ਜੇ ਤਾਂ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਕਹੇ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ,
ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ। ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ, ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂਜੀ ਹਾਂ ਨੰਬਰ ਲਿਖਿਆ ਹੋਇਆ। ਅੱਛਾ ਹਾਂ ਜੀ ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ ਚ? ਹਾਂ ਕਿਹੜੇ ਉਹਦੇ ਪੈਸੇ ਲੱਗਣਗੇ, ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹਦੇ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ, ਸਰਦਾ ਨਹੀਂ ਜੀ, ਫਿਰ ਪਤਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ ਮੰਜੇ 'ਚ ਪਾਉਂਗੇ। ਹਾਂ ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਆਉਂਦੇ। ਜੀ ਦੋ, ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ। ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬੀ ਕੰਮ 300 ਦੀ ਬੋਤਲ ਹੈ, 300 ਕਹਿੰਦਾ ਨਾ ਵੀ ਠੇਕੇ ਖੋਲ ਦੇ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲੈਣ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਇੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ। 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦਾ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ?
ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਦੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੀ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚਲੋ, ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇਰੇ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਈ। ਨਹੀਂ ਆ ਕੀ ਜਾਂਦਾ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹ ਤਾਂ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਉਹ ਨਹੀਂ ਕਰਦੇ। ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਹੇ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਦੇਣਾ। ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ, ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ, ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ 3-4 ਸਾਲ। ਹੈ 3-4 ਸਾਲ ਹੋ ਗਏ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ?
ਬੱਲੋ ਤੋਂ ਬਰਨਾ ਬੱਲੋ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ ਬੱਸ ਤੋਂ ਬੱਸ ਤੇ ਏਡੀ ਛੇਤੀ ਆ ਗਈ ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਆ ਤਪੀ ਆ ਤੁਸੀਂ ਕਿੱਥੋਂ ਆਏ ਜੀ? ਟੱਪੇ ਜੀ ਤਪੇ ਤੋਂ ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ ਵਧੀਆ ਐ ਖੜ ਜਾਂਦੇ ਹੋਣੇ ਹੈ ਬਈ ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ ਕਲੇਸ਼ ਤਾਂ ਨਹੀਂ ਪੈਂਦਾ ਵੀ ਹੈ? ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ ਲੈ ਦੇਖ ਹੈ? ਬੁੜੀਆਂ ਕਿਵੇਂ ਬੋਲਣਗੇ ਪਤਾ ਹੈ। ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ ਦੱਸਣ ਦੀ ਲੋੜ ਆ ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਿਹੜੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ ਵੜ ਦੋ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ ਉਹ ਉੱਥੇ ਬੀਜਦੇ ਵੀ ਆ ਖਾਂਦੇ ਵੀ ਆ ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ ਕੋਈ ਆਦਮੀ ਲੜ ਵੀ ਪਵੇ ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ
ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੇਲਾ ਕੜੇਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ। ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਚ ਬਸ ਨੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ। ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ। ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਸ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਜੀ। ਲੋਕਲੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? ਬਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ। ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਪਤਾ ਲੱਗਦਾ ਉਹਨਾਂ ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ, ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ। ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ। ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ।
ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਸਰੀਰ ਟੁੱਟੀ ਜਾਂਦਾ 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ ਫਿਰ 40 ਸਾਲ ਹੋ ਗਏ ਖਾਂਦੇ ਨੂੰ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ, ਹਾਂ ਇੱਕ ਗੋਲੀ ਖਾਂਦਾ। ਹਾਂ ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ ਅੱਛਾ ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ ਢਾਂਚੇ, ਹਾਂ ਬਾਹਰ ਦੇ ਬਹੁਤ ਪੁਰੀਆਂ ਹੁੰਦੀ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਦਾ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਸਾਲ ਦੇ ਲੱਗੇ ਸੀ। ਅੱਛਾ ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗੇ? ਉਹ ਚਾਹ ਤਾਂ ਗਾਲਾਂ ਹੁੰਦੇ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ, ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ ਹੋ? ਹਾਂਜੀ ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪਏ। ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ, ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ ਕੋਈ ਪੈਸਾ ਨਹੀਂ ਲੈਂਦਾ।
ਵੀਰੇ ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ 'ਚ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ 'ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੇ। ਹੈ ਮਜਬੂਰੀ ਆ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ ਜਿਵੇਂ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਆਵਾਂ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਅੱਛਾ ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਮਾ ਨਹੀਂ ਮਾਰਤੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ। ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ। 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀਆਂ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ
ਐ ਆਉਣਗੇ ਘੋਕੇ ਐ ਅੱਛਾ ਇਹ ਤੁਸੀਂ ਘੁੰਮ ਜਾਂਦੇ ਆ ਐ ਗੇੜਾ ਖਾਈ ਜਾਣਗੇ ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ ਬਹੁਤ ਵੱਡੀ ਤਾਂ ਬਾਈ ਅਸੀਂ ਤਾਂ ਕਹਿੰਦੇ ਆ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ ਬਾਹਰ ਲਿਜਾ ਕੇ, ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬੰਦ ਹੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇੱਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ। 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ ਇਹਨਾਂ ਨੇ। ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ।
ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੈਠਦੇ ਤੁਹਾਡੇ ਮੂਹਰੇ ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ ਬੰਦੇ ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ ਉਹ ਬਾਅਦ ਚ ਗੱਲ ਕਰ ਲਿਓ ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ ਹੱਥ ਨਾਲ ਤਾਂ ਕਰ ਲਈਏ ਫਿਰ ਨਾਲ ਗੱਲ ਕਰ ਲੈਨੇ ਉਹ ਗੱਲ ਕਰੀ ਚੱਲੋ ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ ਹਾਂ ਫੂੰ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ ਗਾਰੰਟੀ ਹੈ ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਉਹ ਅੱਧੇ ਮੇਰਾ ਕਰਾਓ ਡੋਪ ਤੁਹਾਡਾ ਨਹੀਂ ਅਸੀਂ ਨਹੀਂ ਸਾਨੂੰ ਤੇਰੇ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋ ਬਾਈ ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਖਾਂਦੇ ਨਹੀਂ ਇਹ ਲੱਖਾਂ ਉਹਨਾਂ ਨੂੰ ਪੁੱਛੋ ਨਾ ਫਿਰ ਉਹਦਾ ਉਹਨਾਂ ਨੂੰ ਪੁੱਛੋ ਬਾਅਦ ਚ ਕਰ ਲਿਓ ਸਾਨੂੰ ਦਵਾਈ ਲੈ ਲੈਣ ਦਿਓ ਅਸੀਂ ਕੰਮਾਂ ਤੇ ਜਾਣਾ ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ ਤੁਸੀਂ ਹੋਰ ਕੀ ਆ ਯਾਰ ਵੱਡੇ ਭਰਾ ਜਾਓ ਹੱਥ ਬੰਨ ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ ਹੱਥ ਬੰਨਣੀ ਆ ਭਰਾ ਸਾਨੂੰ ਦਵਾਈ ਲੈਣ ਦਿਓ ਅਸੀਂ ਕੰਮਾਂ ਤੇ ਜਾਣਾ ਯਾਰ ਸਰਕਾਰ ਸਾਨੂੰ ਕੋਈ ਮਾੜੀ ਨਹੀਂ ਸਾਡੇ ਖਾਤਰ ਬਹੁਤ ਵਧੀਆ ਦਾਰੂ ਬੰਦ ਕਰ ਦੇ ਭੁੱਖੀ ਦੇ ਟੇਕੇ ਖੋਲਦੇ ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ ਜੇ ਮੰਨ ਲਓ ਬਰਬਾਦ ਵੀ ਹੋ ਰਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ ਕੋਈ ਜਿੱਥੇ ਮਰਜੀ ਅਜਮਾਇਸ਼ ਕਰਕੇ ਦੇਖ ਲਓ ਮੈਂ ਔਨ ਕੈਮਰਾ ਬੋਲਦਾ ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ ਨਾ ਹੀ ਇਹ ਕਰਦੀ ਹੈ ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ ਤੁਸੀਂ ਸੋਲੂਸ਼ਨ ਵੀ ਦੱਸਤਾ ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਇਹਦਾ ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ ਕਾਜੇ ਦਾ ਫਰਕ ਨਹੀਂ ਮਿਲੀ ਜਾਂਦੀਆਂ ਨੇ ਪ੍ਰਾਈਵੇਟ ਕਿੱਥੋਂ ਮਿਲਦਾ ਹਾਂ ਪ੍ਰਾਈਵੇਟ ਬਰਨਾਲੇ ਲੈ ਲਓ ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ ਬਰਨਾਲੇ ਸੈਂਟਰ ਹੈ ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦਿੰਦੇ ਆ ਗੋਲੀ 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ ਹੁਣ ਤੁਸੀਂ ਜਾਓ ਜੀ ਹੱਥ ਬੰਨ ਕੇ ਬੇਨਤੀ ਹੈ ਹਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ ਕਿੰਨੀ ਉਮਰ ਆ ਉਮਰ ਹੋ 70 ਸਾਲ ਹੈ 70 ਸਾਲ ਦੀ ਹੋ ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ ਇਹ ਜੀ ਹੋ ਗਏ ਹੁਣ 3-4 ਸਾਲ ਹੈ 3-4 ਸਾਲ ਹੋ ਗਏ ਹੁਣ 3-4 ਸਾਲ ਹੋ ਗਏ ਪਹਿਲਾਂ ਕੀ ਖਾਂਦੇ ਸੀ ਕੀ ਖਾਂਦੇ ਸੀ ਕਿਹੜੇ ਪਿੰਡ ਤੋਂ ਆਏ ਹੋ ਬੱਲੋ ਤੋਂ ਬਰਨਾਲੇ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ ਬੱਚ ਤੇ ਬੱਸ ਤੇ ਡੀਸੀ ਤੇ ਆ ਗਏ ਹਾਂ ਤੁਹਾਡੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ ਹੈ ਜੀ ਅੱਛਾ ਕਿੱਥੋਂ ਆਏ ਹੋ ਤਪੇ ਦੇ ਤਪੀ ਤੁਸੀਂ ਕਿੱਥੋਂ ਆਏ ਜੀ ਤਪੇ ਤੋਂ ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ ਬਾਬਾ ਕਿੰਨੀ ਉਮਰ ਹੋ ਗਈ ਤੇਰੀ ਜੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ 75 ਸਾਲ ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ ਤੈਨੂੰ ਪਤਾ ਹੀ ਹੈ ਕੰਮ ਕੀ ਕਰਦੇ ਹੋ ਹੈ ਕੰਮ ਖੇਤੀ ਦਾ ਹਾਂ ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ ਕਲੇਸ਼ ਤਾਂ ਨਹੀਂ ਪੈਂਦਾ ਵੀ ਹੈ ਕਾਹਨੂੰ ਪੈਂਦਾ ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ ਪਤਾ ਹੈ ਕੀ ਪਤਾ ਵੀ ਖਾਂਦੇ ਆ ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ ਹੈ ਪਹਿਲਾਂ ਭੁੱਕੜ ਖਾਂਦੇ ਸੀ ਹੁਣ ਮਿਲਦਾ ਨਹੀਂ ਅੱਛਾ ਹੈ ਠੀਕ ਆ ਤੁਸੀਂ ਵੀ ਨਾਲ ਹੀ ਆਏ ਹੋ ਹਾਂ ਇਕੱਠੀ ਆਏ ਹੋ ਦੋਨੇ ਅੱਛਾ ਕਿਹੜੇ ਪਿੰਡ ਤੋਂ ਚੌ ਤੋਂ ਆ ਇੱਥੇ ਆਈ ਜਾਂਦੇ ਨੇ ਹਲੇ ਇਹ ਪੰਜਾਬ ਆ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ ਦੱਸਣ ਦੀ ਲੋੜ ਆ ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ
ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਹੋਈ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਚ ਬਸ ਨੇੜੇ ਤੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ,
ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ, ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਹੈ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 59 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ, ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਹਾਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਸਾਰੇ, ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ।
ਹੋਵਾਂਗੇ ਵੀ 18 ਕੁ ਸਾਲ ਦੇ ਜਦੋਂ ਲੱਗੇ ਸੀ। ਅੱਛਾ ਫੁੱਕੀ ਨਸ਼ੇ ਤੇ ਕਿਵੇਂ ਪਏ, ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਂ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ, ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਡੀ ਮਾਣਾ ਜੀ ਬੰਦੇ ਦਾ। ਅੱਛਾ ਬਸ ਲੱਗ ਗਏ ਬਸ ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਆ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਉਹ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਆ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਾਂ ਬੋਲ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ?
ਹੈ ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਆ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ ਜਿਵੇਂ ਜਿਵੇਂ ਨੰਬਰ ਲੱਗੇ ਹੋਏ। ਇਹ ਤਾਂ 16 ਜੇ ਤਾਂ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ? ਹਾਂ ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰ ਆਉਂਦੇ ਗਏ ਇੱਥੇ। ਦੋ ਆ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਨਹੀਂ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਅੱਛਾ, ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ? ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟਾਂ ਲੱਗ ਜਾਣੀ ਵੀਰ ਜੀ, ਬਹੁਤ ਵੱਡੀ। ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਆ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਕਰ। ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾਂ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ? ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ।
ਛਡਾਉਂਦੇ ਨੇ ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ ਇਹ ਘਟਿਆ ਤਾਂ ਹੈ ਨਹੀਂ। ਬਾਈ ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੀ ਤੁਹਾਡੇ ਪੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇਰੇ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਬਾਈ? ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ।
ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸਿਹਤ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਵੀ ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ। ਪ੍ਰਾਈਵੇਟ ਜੀ ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ। ਕਹਿ ਦਿੱਤੇ ਹੋ ਬੱਚ ਤੇ। ਬਸ ਤੇ ਏਡੀ ਛੇਤੀ ਆ ਗਈ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ। ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ,
ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਨੇ ਆ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਹੈ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਚੱਲਵਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਉਹ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦੇ ਹੀ ਆ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ। ਨਹੀਂ, ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ। ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ। ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ। ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ, ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ, ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ,
ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18 20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਹਾਂ ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ, ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ, ਬਾਹਰ ਦੇ ਬਹੁਤ ਪੁਰੀਆਂ ਦੇ, ਹਾਂ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲਿਆ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ, ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ।
ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਹਾਂ। ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਹੀ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ? ਹੈ ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਏ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ, ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹ ਤਾਂ 16 ਜੇ ਤਾਂ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ, ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਮਾ ਨਹੀਂ ਮਰਦੀਆਂ ਜੀ 2। ਆਹ ਚੱਕਰ ਆ ਜੀ। ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ।
ਠੇਕੇ ਖੁੱਲੇ ਦਾ ਪਿਆ ਸ਼ਰਾਬ ਦੇ ਵਾਧੂ ਖੁੱਲੇ ਪਏ ਸ਼ਰਾਬ ਨਹੀਂ ਨਾ ਪੀਂਦੇ ਅਸੀਂ ਸ਼ਰਾਬ ਪੀਂਦੇ ਨਹੀਂ 300 ਰੁਪਏ 300 ਦੀ ਬੋਤਲ ਹੈ 300 ਕਹਿੰਦਾ ਨਾ ਵੀ ਠੇਕੇ ਖੋਲਦੇ ਆ ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ ਭੁੱਕੀ ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਵੀਰੇ ਕਿਹੜੇ ਬੈਠ ਜਾਂਦੇ ਇੱਥੇ ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ ਤੁਸੀਂ ਘੁੰਮ ਜਾਂਦੇ ਆ ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟਾਂ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ।
ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ ਹਾਂਜੀ, ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਹੈ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ ਹੈ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਤੇ ਹੋ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੀ ਤੁਹਾਡੇ ਮੂਹਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਉਹ ਨਹੀਂ ਕਰਦੇ। ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ, ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਹੈ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਛੀ ਪੀਓ, ਜਮਾ ਟੱਕਾ ਨੁਕਸਾਨ ਨਹੀਂ ਇਹਦੇ ਨਾਲ। ਜਿਹਦੇ ਨਾਲ ਲੱਛੀ ਦਹੀਂ ਪੀ ਜਾਈਏ ਨਾ, ਟੱਕਾ ਨੁਕਸਾਨ ਨਹੀਂ ਇਹਦਾ। ਆ ਗੋਲੀ ਦਾ ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ, ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ? ਬੱਲੋ ਤੋਂ। ਚੋ ਬੱਲੋ ਤੋਂ? ਨਹੀਂ, ਇੱਧਰਲੀ ਬੱਲੋ ਤੋਂ ਆਏ। ਕਹਿ ਦਿੰਦੇ ਹੋ ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਈ? ਹਾਂ। ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ।
ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐਂ ਖੜ ਜਾਂਦੇ ਹੋਣੇ ਹੈਂ ਬਈ, ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈਂ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ। ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ। ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ। ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੀ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੇ ਜਾਂ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ?
ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ ਕੜੈਲਾ ਕੜੈਲੀ ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ। ਹਾਂਜੀ, ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। ਇੱਕ ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਆ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਜੀ। ਲੋਕਲੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ, ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ, ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ। ਉਹ ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ।
ਹਾਂਜੀ ਹੈ ਠੇਕੇ ਬਾਰੇ ਬੋਲ ਪੋਈ ਤੂੰ ਸੀ ਟੁੱਟੀ ਜਾਂਦੇ 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ ਹਾਂ ਫਿਰ 40 ਸਾਲ ਹੋ ਗਏ ਖਾਂਦੇ ਨੂੰ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ ਹਾਂ ਇੱਕ ਗੋਲੀ ਖਾਂਦਾ। ਹਾਂ ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ ਕਾਰੀਗਰ ਹਾਂ ਮੈਂ ਤਰਖਾਣਾ ਅੱਛਾ ਲੱਕੜ ਦਾ ਕੰਮ ਕਰਦਾ ਹਾਂ ਤੇ ਉੱਥੇ ਬਸ ਸੋਫੇ ਬਣਾਉਣਾ ਢਾਂਚੇ ਹਾਂ ਬਾਹਰ ਦੇ ਬਹੁਤ ਪੁਰੀਆਂ ਹੁੰਦੀਆਂ ਹਾਂ ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ ਕੰਮ ਨਹੀਂ ਹੁੰਦਾ ਉੱਠਿਆ ਨਹੀਂ ਜਾਂਦਾ ਬਸ। ਹਾਂ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ ਆਧਾਰ ਕਾਰਡ ਦਿਖਾ ਕੇ ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ ਆਲੀ ਕਿਆਂ ਤੋਂ? ਹਾਂਜੀ ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ ਮਾਨ ਸਾਹਿਬ ਹੈ ਕਾਰਡ ਜਿੰਨਿਆਂ ਨੇ ਕਾਰਡ ਬਣੇ ਜਾਂਦੇ ਹੀ ਹੈ ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ 2 ਗੋਲੀਆਂ ਲੱਗੀਆਂ ਹੋਈਆਂ ਜੀ 14 ਗੋਲੀਆਂ ਹਾਂਜੀ ਹਫਤੇ ਦੀ ਜੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ ਹੋਵਾਂਗੇ 18 ਕੁ ਸਾਲ ਦੇ ਲੱਗੇ ਸੀ। ਅੱਛਾ ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਲਾਂ ਹੋਏ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ ਖੇਤੀ ਤਾਂ ਹੋਰ ਵੀ ਕਰਦੇ ਆ ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ ਅੱਛਾ ਬਸ ਲੱਗ ਗਏ ਬਸ ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਹਾਲੀ ਕਹਿੰਦਾ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ ਹੋ? ਹਾਂਜੀ ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ ਹਾਂ ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ ਸਿਰ ਦਰਦ ਨਹੀਂ ਕਰਦਾ ਲੱਤਾਂ ਦਰਦ ਨਹੀਂ ਕਰਦੀਆਂ ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ ਨਾ ਕਿ ਇਹਦੇ 'ਚ ਕੋਈ ਨਸ਼ਾ ਹੈ ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ੍ਹਦੇ ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ ਦਵਾਈ ਲੈ ਜਾਂਦੇ ਆ ਆਪਦਾ ਰੂਟੀਨ ਦਾ ਕੰਮ ਕਰਦੇ ਆ ਕਿਸੇ ਤੇ ਕੋਈ ਪਰਚਾ ਨਹੀਂ ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ ਕਹਿੰਦੀ ਬਿਲਕੁਲ ਨਸ਼ਾ ਬੰਦ ਡੋਜ਼ ਘਟਾਈ ਜਾਂਦੇ ਆ ਬਾਈ ਅਸੀਂ ਪੜ੍ਹਦੇ ਆ ਮੈਂ ਪੜ੍ਹਿਆ ਹੋਇਆ ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ ਰਤਾਂਗ ਸ੍ਰੀਨਗਰ ਧਰਮਸ਼ਾਲਾ ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ ਉਹ ਤਾਂ ਅੱਗ ਲਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ ਪੰਜਾਬੀ ਆ ਜਿਹੜੇ ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ ਡੇਲੀ ਕਰਦਾ ਬਾਈ ਮੈਂ ਮੁੰਡਿਆਂ ਨੂੰ ਮੇਰੇ ਪਿੰਡ ਦਿਆਂ ਨੂੰ ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ ਨਸ਼ੇ ਦੇ ਭੁੱਕੜ ਦੇ ਕਿਉਂਕਿ ਜਿੱਥੇ ਵੀ ਜਾਂਦੇ ਆ ਬਿਹਾਰ 'ਚ ਜਾਂਦੇ ਆ ਯੂਪੀ ਜਾਂਦੇ ਆ ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ ਕੁਛ
ਸਰਕਾਰ ਤੇ ਤਾਂ ਲਾਉਣ ਨੂੰ ਕੁਝ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ, ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ, ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਾ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਕਰਦਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ। ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਵਾਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀ ਲਾਈਨ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਉਹ ਘੁੰਮ ਜਾਂਦੇ ਆ। ਐ ਕਿਹੜਾ ਹਾਈ ਜਾਣਗੇ। ਖੜੋ ਜੀ 10 ਮਿੰਟ। ਵੀਰ ਜੀ ਬਹੁਤ ਵੱਡੀ ਲੈਣ ਹੋ ਜਾਣੀ ਸਰਕਾਰ ਦੇ ਤੇ ਨਹੀਂ, ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ।
ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ ਬਾਹਰ ਲਿਜਾ ਕੇ, ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹਾਂਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਤੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਦੇ ਹੋ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ੍ਹ ਕੇ ਲੇਟ ਜੀ ਤੁਹਾਡੇ ਮੂਹਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਫੇਰੀ ਜਾਂਦੇ, ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ
ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹੇ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਥ ਨਾਲ ਤਾਂ ਕਰ ਲਈਏ ਫਿਰ, ਨਾਲ ਗੱਲ ਕਰ ਲੈਂਦੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਜੀ ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਉਹ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸਾਨੂੰ ਤੇਰੇ ਤੇ ਬਲੇਮ ਲਾਏ ਨਹੀਂ, ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ ਉਹਨਾਂ ਨੂੰ ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਉਹ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋ ਜਾ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ ਹੈ? 70 ਸਾਲ ਦੀ ਹੋ। ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗੇ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਹਦੇ ਤੇ ਹੋ? ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਈ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਆ। ਤਪੀ? ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ, ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੁਹਾਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ, ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ।
ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ੍ਹਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੇ ਜਾਂ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈਂਦਾ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਦਾ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ। ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ। ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ। ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2
2 ਖਾ ਜਾਂਦੇ? ਹਾਂ ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਭਾਈ ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਹੋ ਇੱਕ ਦਿਨ ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ। ਉਦਾਂ ਨਹੀਂ ਕੋਈ ਦੱਸਦਾ? ਉਦਾਂ ਤਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ ਐ, ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18 20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18 20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ? ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ। ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ? ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ? ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2?
ਮੈਂ ਜੀ 2 ਖਾਨਾ ਜੀ। 2 ਖਾਨੇ ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਆ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੇ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ। F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ। ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਆ। ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ, ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਵਾ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ, ਅਸੀਂ ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ? ਹੈ ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕਰਦੀ। ਮੈਂ ਅੱਧੀ ਹੀ ਖਾਂਦਾ।
ਆਹ ਦੇਖੋ ਨੰਬਰ ਹਾਂ ਜੀ ਨੰਬਰ ਲੱਗੇ ਹੋਏ ਨੇ ਜੀ ਲੱਗਾ 20 ਨੰਬਰ ਬਾਈ ਦਾ ਜਿਵੇਂ ਇਹਨਾਂ ਨੰਬਰ ਲੱਗੇ ਹੋਏ ਇਹਦਾ 16 ਇਹਦਾ 15 ਜੀ ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ ਅੱਛਾ ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ ਐਵੇਂ ਕੋਈ ਆਉਂਦਾ ਮਗਰੋਂ ਆ ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ ਫਿਰ ਉਹਦਾ ਕੀ ਫਾਇਦਾ ਨਿਕਲੂਗਾ ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ ਹਾਂ ਨੰਬਰ ਲਿਖੀ ਬੈਠਾ ਪੈਨ ਨਾਲ ਆਹ ਦੇਖੋ ਹਾਂ ਜੀ ਹਾਂ ਨੰਬਰ ਲਿਖਿਆ ਹੋਇਆ ਅੱਛਾ ਹਾਂ ਜੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ ਅੱਛਾ ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ ਚ ਹਾਂ ਕਿਹੜੇ ਉਹਦੇ ਪੈਸੇ ਲੱਗਣਗੇ ਕੰਮ ਵੀ ਦੁੱਗਣਾ ਕਰਾਂਗੇ ਇਹਦੇ ਨਾਲ ਕੰਮ ਨਹੀਂ ਕਰਦੇ ਕੰਮ ਵੀ ਕਰਦੇ ਇਹਦੇ ਨਾਲ ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ ਸਾਨੂੰ ਕਿਹੜਾ ਕੰਮ ਤੇ ਲਾਊਗਾ ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ ਫਿਰ ਖਾਓ ਹੀ ਨਾ ਸਰਦਾ ਨਹੀਂ ਜੀ ਫਿਰ ਕਰਦਾ ਨਹੀਂ ਜੀ ਕੰਮ ਨਹੀਂ ਹੁੰਦਾ ਜੀ ਮੰਜੇ 'ਚ ਪਾਵਾਂਗੇ ਹਾਂ ਅੱਛਾ ਮੰਜੇ 'ਚ ਪਾਉਂਗੇ ਹਾਂ ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਜੀ ਦੋ ਆ ਚੱਕਰ ਆ ਜੀ ਜੇ ਹੁਣ ਅੱਜ ਛੁੱਟੀ ਹੁੰਦੀ ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ ਠੇਕੇ ਖੁੱਲੇ ਦਾ ਪਿਆ ਸ਼ਰਾਬ ਦੇ ਵਾਧੂ ਖੁੱਲੇ ਪਏ ਵੀ ਨਾ ਪੀਂਦੇ ਅਸੀਂ ਸ਼ਰਾਬ ਪੀਂਦੇ ਨਹੀਂ 300 ਰੁਪਏ ਸ਼ਰਾਬੀ ਕੰਮ 300 ਦੀ ਬੋਤਲ ਹੈ 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ ਉੱਥੇ ਤਾਂ ਇਹ ਬੈਨ ਹੈ ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ ਯੂਪੀ ਦੀ ਲਾਲੋ ਸਾਹਿਬ ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ ਉਹ ਉੱਥੇ ਬੀਜਦੇ ਵੀ ਆ ਖਾਂਦੇ ਵੀ ਆ ਮੌਜਾਂ ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ ਉੱਥੇ ਵੀ ਨੇ ਕਿਉਂ ਬਈ ਕਾਹਦੇ ਠੇਕੇ ਭੁੱਕੀ ਹਾਂ ਫੀਮ ਭੁੱਕੀ ਦੇ ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ ਕਿਉਂਕਿ ਉੱਥੇ ਆਮ ਹੈ ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ ਬਰਨਾਲੇ ਤੁਸੀਂ ਚੱਲ ਜਾਓ ਅੱਜ ਇੱਥੇ ਖੜੇ ਹੋ ਬਰਨਾਲੇ ਚੱਲ ਜਾਓ ਬੁੜੀਆਂ ਲੈਣ ਆਉਣਗੀਆਂ ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ ਅਸੀਂ ਗਏ ਸੀ ਇੱਕ ਦਿਨ ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ ਲੈਣ ਇੱਥੇ ਵੀ ਲੱਗੂ ਹਲੇ ਜੀ ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ ਤੁਸੀਂ ਘੁੰਮ ਜਾਂਦੇ ਆ ਕਿਹੜਾ ਖਾਈ ਜਾਣਗੇ ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ ਬਹੁਤ ਵੱਡੀ ਬਹੁਤ ਵੱਡੀ ਲਾਈਨ ਹੋ ਜਾਣੀ ਤਾਂ ਭਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ ਹੁੰਦੀਆਂ ਨੇ ਚੋਰੀਆਂ ਡੱਕ ਕੇ ਟਰਾਂਸਫਾਰਮ ਲਾ ਲੈਂਦੇ ਨੇ ਤਾਰਾਂ ਚੋਰੀ ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ ਗੋਲੀ ਵਾਲਾ ਕੋਈ ਨਹੀਂ ਕਰਦਾ ਉਹ ਇੱਥੇ ਰੋਜ਼ ਆਉਂਦਾ ਉੱਥੇ ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ 400 ਬੰਦਾ ਡੇਲੀ ਦਾ ਵੀਰੇ ਹਾਂ ਡੇਲੀ ਦਾ ਵੀਰੇ ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ ਆਹ ਖੁੱਲ ਗਿਆ ਖੁੱਲਿਆ ਨਹੀਂ ਅਜੇ ਕਿੰਨਾ ਟਾਈਮ ਹੋ ਗਿਆ ਅੱਛਾ 9:15 ਹੋ ਗਿਆ ਨਾ ਕਿੰਨੇ ਵਜੇ ਖੁੱਲਦਾ ਇਹ ਅੱਛਾ 9 ਵਜੇ ਟਾਈਮ ਆ 8 ਵਜੇ ਦੇ ਖੜੇ ਆ ਜੀ ਅਸੀਂ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ ਉਹਨਾਂ ਨੇ ਚਿੱਟਾ ਲਿਆਂਦਾ ਤਾਂ ਤੁਹਾਨੂੰ ਫੜਿਆ ਨਹੀਂ ਸਾਨੂੰ ਅਸੀਂ ਵੀ ਰਜਾਈ 'ਚ ਬੈਠਦਾ ਸੀ ਸਾਡੇ ਵੀ ਬੱਚੇ ਆ ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ ਹੁਣ ਨਹੀਂ ਹੁਣ ਬੰਦ ਹੋ ਜੇ ਫਿਰ ਹੁਣ ਆਹ ਦੇ ਬੰਦ ਕਰੀ ਵੀ ਆ ਬੰਦ ਹੀ ਆ ਇਹਦਾ ਛਡਾਉਂਦੇ ਨੇ ਛਡਾਉਂਦੇ ਨੇ ਚਿੱਟਾ ਤਾਂ ਉਨਾ ਹੀ ਆ ਇਹ ਤੋਂ ਬਾਅਦ ਗਿਆ ਕਹਿੰਦੇ ਇਹ ਘਟਿਆ ਤਾਂ ਹੈ ਨਹੀਂ ਬਾਈ ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ ਤੁਹਾਡੇ ਕੋਲ ਕੀ ਸਬੂਤ ਆ ਤੁਸੀਂ ਨਾਂ ਲਈ ਜਾਂਦੇ ਹੋ ਤੁਹਾਡੇ ਕੋਲ ਕੀ ਸਬੂਤ ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ ਵੇਚਣਾ ਵੀ ਸੌਖਾ ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ
ਕਿ ਮੈਡਮ ਨੂੰ ਪੁੱਛਦਾ ਕਿੰਨੇ ਇੱਧਰ ਦੀ ਆ ਜਾਈਏ। ਕਿੰਨੇ ਕ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਲਿਖਿਆ ਹੁੰਦਾ ਨਾਟ ਫॉर ਸੇਲ ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਹੀ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨ ਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ। ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ। 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ ਇਹਨਾਂ ਨੇ। ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਤੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟਦੇ ਤੁਹਾਡੇ ਮੂਹਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ, ਸਾਨੂੰ ਮੁੜ ਕੇ ਇਹਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹੇ ਹੀ ਨਹੀਂ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚਲੋ, ਆਈ ਚੱਲਿਓ ਗੱਲ ਕਰੀ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ ਕਰਾਓ ਡੋਪ। ਨਹੀਂ ਅਸੀਂ ਨਹੀਂ ਸੰਤਰੇ ਤੇ ਹਲੇ ਪੱਲ ਖਾਧੀ ਹੋਈ ਨਹੀਂ ਆ ਕੀ ਜਾਂਦਾ ਬਾਈ। ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਲੱਖਾਂ। ਪੁੱਛੋ ਨਾ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ ਜੀ। ਕੰਮ ਡਾਕਟਰ ਫਾਇਦਾ ਕਰਦਾ ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਖੀ ਦੇ ਅਸੀਂ ਸਰੀਰ ਸਾਡਾ ਕਿਉਂ ਤੰਗੀ ਹੈ। ਜੇ ਮੰਨ ਲਓ ਬਰਬਾਦ ਵੀ ਹੋ ਰਹੇ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਦੇਣਾ। ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਉਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ, ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ?
ਇਹ ਜੀ ਹੋ ਗਏ ਹੁਣ 3-4 ਸਾਲ ਹੈ 3-4 ਸਾਲ ਹੋ ਗਏ ਹੁਣ 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ ਬਰਨਾਲੇ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ? ਬੱਚ ਤੋਂ ਬੱਸ ਤੇ ਏਡੀ ਛੇਤੀ ਆ ਗਈ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਹੈ ਤਪੀ ਆ। ਤੁਸੀਂ ਕਿੱਥੋਂ ਆਏ ਜੀ? ਟੱਪੇ ਜੀ ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਕਿਉਂਕਿ ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ ਵੀ ਖਾਂਦੇ ਆ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਅੱਛਾ, ਇੱਥਾਂ ਦੇ ਨੇ ਹਲੇ ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਹੈਗਾ ਸਰਕਾਰ ਆਪ ਦੇ ਰਹੀ ਆ। ਇਹ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਜੇਕਰ ਗੱਲ ਕੀਤੀ ਜਾਵੇ ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਡੋਜ਼ ਟੀਵੀ ਦੇ ਨਾਲ। ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਟਾਈਮ ਹੋ ਗਿਆ ਬਾਈ। ਦਵਾਈ ਦੇ ਤੌਰ ਤੇ ਖਾਣੀ ਆ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਲਦੀ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਐ ਨਹੀਂ ਪਤਾ ਬਾਈ ਕਿਸੇ ਦਾ ਨਹੀਂ ਕੋਈ, ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਆਪਦੇ ਨਹੀਂ ਸਰ, ਅਸੀਂ ਕੀ ਵੇਚਦਾ? ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦਾ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਸਰਕਾਰ ਫੀਮ ਦਾ ਚੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ, ਇੰਡੀਅਨ ਆਰਮੀ ਦੇ ਵਿੱਚ ਜਦੋਂ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ? ਆਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਦਾਂ ਪਤਾ ਹੀ ਨਹੀਂ ਵੀ ਇਹਦੇ ਚ ਨਸ਼ਾ ਦੇ ਵਿੱਚ ਆਦੀ ਹੈ। ਪੰਜਾਬੀ ਆ ਜਿਹੜੇ ਮੁੰਡੇ ਪੰਜਾਬ ਦੀਆਂ ਜਿਹੜੇ 98% ਦਾ ਇਹ ਬੈਨ ਹੈ। ਵੀ ਕਿੰਨੀ ਕੁਰਬਾਨੀ ਨਸ਼ਿਆਂ ਦਾ ਦੌਰ ਦੇ ਲੋਕ ਰਾਹੀਂ ਬਾਹਰ ਸਰਕਾਰ ਨੇ ਵੀ ਵੱਡੇ ਜਿਹੜਾ ਸ਼ੱਕ ਉਹ ਬੇਸ਼ੱਕ ਉਸ ਤੋਂ ਹੁਣ ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪਤਾਲ ਦੇ ਵਿੱਚ ਖੜੇ ਹਾਂ ਜਿੱਥੇ ਕਿ ਸਰਕਾਰ ਦੇ ਵੱਲੋਂ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕੇ ਇਹ ਦੇਖੋ। ਲਿਖਿਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ
ਸਲੋਗਨ ਨੇ ਹਸਪਤਾਲਾਂ 'ਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਭਾਈ ਤੁਸੀਂ? ਇੰਨਾ ਹੋ ਗਿਆ, ਆ ਜਾਓ ਉਰੇ। 8 ਵਜੇ ਅਸੀਂ ਆਉਨੇ ਆ ਤੇ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਲਾਈ ਹੈ ਕਿਸੇ ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੀਦਾ ਖਾਂਦਾ ਸੀ, ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਤਾਂ ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਇਹਨਾਂ ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀਗੇ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈ। ਜਿਹੜੇ ਖਾਂਦੇ ਆ ਬਾਈ, ਦੇਖੋ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ, ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ 'ਚ ਬਸ ਨੇੜੇ ਤੇੜੇ ਦਾ ਹੀ ਆ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ? ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ। ਤੜਕੀ ਚੱਕ ਕੇ ਕਦੇ ਸਾਈਕਲ, ਕਦੇ ਮੋਟਰਸਾਈਕਲ, ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ। ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਸ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ, ਇੱਕ ਸ਼ਾਮ ਨੂੰ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ, ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ, ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਕੋਈ ਬਾਹਰ ਹਸਪਤਾਲ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐ ਫੜਿਆ ਜਾ ਸਕਦਾ। ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ। ਉਹ ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਉਦਾਂ ਨਾ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਉਹਨਾਂ ਨੂੰ ਵੀ ਔਖਾ ਹੋ ਜੂ, ਐ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18 ਲੈ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ, ਤੇ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰਲੇ ਨਾਟ ਫॉर ਸੇਲ ਕੀ ਚੀਜ਼ ਆ, ਇਸ ਨੂੰ ਤੁਸੀਂ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ
ਕੇ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ। ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ ਹਾਂਜੀ ਹੈ। ਸੀ ਟੁੱਟੀ ਜਾਂਦੇ 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ ਫਿਰ 40 ਸਾਲ ਹੋ ਗਏ ਖਾਂਦੇ ਨੂੰ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ ਅੱਛਾ। ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ ਕਾਰਡ, ਜਿੰਨਿਆਂ ਨੇ ਕਾਰਡ ਬਣੇ ਜਾਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ ਜੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਲੱਗੇ ਸੀ। ਅੱਛਾ। ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ। ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ। F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ
ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ ਮੁੰਡਿਆਂ ਨੂੰ ਮੇਰੇ ਪਿੰਡ ਦਿਆਂ ਨੂੰ ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ 'ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60 ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ। ਮਿਲੂ ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਏ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੇ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਇਹਦਾ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ। ਹਾਂ ਜੀ, ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ। ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹਦੇ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ। ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਾਣ ਨਹੀਂ ਮਰਦੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਪੀਂਦੇ ਅਸੀਂ ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਦੇ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀ ਲਾਈਨ?
ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਬੈਠ ਜਾਂਦੇ ਇੱਥੇ ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ ਅੱਛਾ ਇਹ ਤੁਸੀਂ ਘੁੰਮ ਜਾਂਦੇ ਆ ਐ ਜਿਹੜਾ ਖਾਈ ਜਾਣਗੇ ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ ਬਹੁਤ ਵੱਡੀ ਵੱਡੀ ਲਾਈਨ ਹੋ ਜਾਣੀ ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਵੀ ਹੁੰਦੀ। ਹੁੰਦੀਆਂ ਨੇ ਚੋਰੀਆਂ ਡੱਕ ਕੇ ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹੈ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਹੀ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ
ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ। ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੈਠਦੇ ਤੁਹਾਡੇ ਮੂਰੇ। ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਡੇ ਨਾਲ ਤਾਂ ਕਰ ਲਈਏ ਫਿਰ, ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇਰੇ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ। ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ। ਅਸੀਂ ਕੰਮਾਂ ਤੇ ਜਾਣਾ, ਹੱਥ ਬੰਨ ਕੇ ਬੇਨਤੀ। ਫਾਇਦਾ ਕਰਦਾ ਤੁਸੀਂ। ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ। ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਹੇ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਦੇਣਾ। ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਦਾ। ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ? ਜਿਹੜਾ ਗੋਲੀ ਆ ਜਿਹੜੀ ਖਾਂਦੇ ਹੋ? 3-4 ਸਾਲ। ਹੈ 3-4 ਸਾਲ ਹੋ ਗਏ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ। ਚੋ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ। ਕਾਹਦੇ ਤੇ ਹੋ? ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਈ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ, ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ। ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ।
ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆਏ ਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? 8 ਵਜੇ ਆ ਜਾਓ, ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਬੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈਂਦਾ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ,
ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ, ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਹੈ ਜੀ। ਲੋਕਲੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ। ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ। ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ। ਫਿਰ 40 ਸਾਲ ਹੋ ਗਏ ਖਾਂਦੇ। ਹਾਂ। ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ। ਲੱਕੜ ਦਾ ਕੰਮ ਕਰਦਾ। ਹਾਂ। ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਹਾਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ ਸਾਰੇ। ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ।
ਹੋਵਾਂਗੇ ਵੀ 18 ਕੁ ਸਾਲ ਦੇ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗੇ? ਉਹ ਚਾਹ ਤਾਂ ਗਾਲਾਂ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ, ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦਾ ਜੀ। ਆਲੀ ਕਹਿੰਦਾ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪਏ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ, ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ। ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ, ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ, ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ, 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ, ਅਸੀਂ ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ?
ਹੈ ਠੰਡ ਤਾਂ ਹੁਣ ਚੜ੍ਹਨ ਹੋਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ, ਜਿਵੇਂ ਇਹਦਾ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਕਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ। ਸ਼ਰਾਬੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀਆਂ ਲਾਈਨ? ਟੱਪ ਜਾਂਦੇ ਆਏ? ਦੂਰੇ ਦੂਰੇ ਤੀਰੇ ਕਿਹੜੇ ਬੈਠ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਭਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ, ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹੈ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਇਹਦਾ ਛਡਾਉਂਦੇ ਨੇ।
ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ ਇਹ ਘਟਿਆ ਤਾਂ ਹੈ ਨਹੀਂ ਬਾਈ ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਹੀ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਡੇ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਇਹ ਆਈ ਚੱਲਿਓ ਗੱਲਾਂ ਕਰੀ ਚੱਲੋ। ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ। ਮੈਂ ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰ ਦੇ, ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ।
ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸ਼ਿਕਸਾ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ ਆਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਜ਼ਿਲ੍ਹੇ 'ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ ਹੈ 70 ਸਾਲ ਦੀ ਹੋ। ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗੇ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੋਂ? ਬੱਚ ਤੇ। ਬੱਸ ਤੇ ਏਡੀ ਛੇਤੀ ਆ ਗਏ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਕਿਉਂਕਿ ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਹੈਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆਹ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ। ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ,
ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ, ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ, ਕਿੰਨਾ ਕੁ ਟਾਈਮ ਹੋ ਗਿਆ? 8 ਵਜੇ ਆ ਜਾਓ, ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ, 8 ਵਜੇ ਅਸੀਂ ਆਉਨੇ ਆ ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਢਿੱਲਵਾਂ ਮੋੜ, ਤਾਜੋ, ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਭੁੱਕੀ ਹੋਈ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ, ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਹੈ ਜੀ। ਲੋਕਲੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ, ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ, ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ।
ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਹਾਂ ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ 40 ਸਾਲ ਹੋ ਗਏ ਖਾਂਦੇ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਫਿਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ ਵੀ 18 ਸਾਲ ਦੇ ਲੱਗੇ ਸੀ। ਅੱਛਾ, ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਆ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪਈ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ।
ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਉਹ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਾਂ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ। ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਣਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ ਜਿਵੇਂ ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਕਹੇ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆ ਦੇਖੋ। ਹਾਂ ਜੀ, ਹਾਂ, ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਕਰਦਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰ ਆਉਂਦੇ ਗਏ ਇੱਥੇ। ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ।
ਠੇਕੇ ਖੁੱਲੇ ਦਾ ਪਿਆ ਸ਼ਰਾਬ ਦੇ ਵਾਧੂ ਖੁੱਲੇ ਪਏ। ਸ਼ਰਾਬ ਨਹੀਂ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਕੰਮ 300 ਦੀ ਬੋਤਲ ਹੈ। ਬਾਬਾ ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਬੈਠ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਮੌਕੇ ਆਏ। ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਜਿਹੜਾ ਆਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਛ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਤੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ। 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ।
ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ ਹਾਂਜੀ, ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੈਠ ਜੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ, ਬੰਦੇ ਦਾ ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੂ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਫੋਂ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਬਾਈ? ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਫਾਇਦਾ ਕਰਦਾ ਤੁਸੀਂ ਉਹ ਹੋਰ ਕੀ ਆ ਯਾਰ, ਵੱਡੇ ਭਰਾ ਜਾਓ, ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ, ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ? ਬੱਲੋ ਤੋਂ। ਚੌ ਬੱਲੋ ਤੋਂ? ਨਹੀਂ, ਇੱਧਰ ਇੱਧਰਲੀ ਬੱਲੋ ਤੋਂ ਆਏ। ਕਹਦੇ ਤੇ ਹੋ? ਬੱਸ ਤੇ। ਬੱਸ ਤੇ ਡੀਸੀ ਤੇ ਆ ਗਏ। ਹਾਂ, ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ,
ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ। ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ। ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਹਾਂ। ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ। ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ। ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆਹ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ। ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਲਾਉਣ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ।
ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ, ਹਫਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ, ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਜ਼ਿਲ੍ਹੇ ਦੇ ਪਿੰਡ ਆ 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਚੱਲਵਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? यूपी से हैंगे हम तो ਇੱਥੇ ਰਹਿੰਦੇ 20-25 साल हो गए। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? हाँ जी, ਪਹਿਲਾਂ ਕੀ ਖਾਂਦੇ ਸੀ? पहले तो अभी भुक्की ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦੇ ਹੀ ਆ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? 2 ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਤਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ
ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਹੈ। ਸੀ ਟੁੱਟੀ ਜਾਂਦੇ 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ ਫਿਰ 40 ਸਾਲ ਹੋ ਗਏ ਖਾਂਦੇ ਨੂੰ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ, ਹਾਂ ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ ਅੱਛਾ। ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਹਾਂ ਬਾਹਰ ਦੇ ਬਹੁਤ ਪੂਰੀਆਂ ਹੁੰਦੀਆਂ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਦਾ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ ਵੀ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ। ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਹੁੰਦਾ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ। ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦਾ ਜੀ। ਆਲੀ ਕਹਿੰਦਾ। ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਹੈ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਆ? ਸਮਾਰ ਵੀ ਦਿੰਨੇ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਹੈ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ। F6 ਸਾਹਮਣੇ ਦੁਕਾਨ ਹੈ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ, ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ।
ਭੁੱਕੜ ਦੇ, ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ 'ਚ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਝ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਝ ਸਰਕਾਰ ਤੇ ਦਬਾਅ ਲਾਉਣ ਨੂੰ, ਕੁਝ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ, ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਗਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ, ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਹਾਂਜੀ, ਬੁਰਜ ਤੋਂ ਆਇਆ। ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ, ਮੈਂ ਅੱਧੀ ਖਾਂਦਾ। ਹਾਂ ਦੇਖੋ, ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਕਹੇ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ, ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ, ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਾਣ ਨਹੀਂ ਮਰਦੀਆਂ ਜੀ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਸ਼ਰਾਬ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ। 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਕਿਹੜੇ ਫਿਰ ਜਾਂਦੇ ਇੱਥੇ?
ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ ਅੱਛਾ ਇਹ ਤੁਸੀਂ ਘੁੰਮ ਜਾਂਦੇ ਆ ਐ ਜਿਹੜਾ ਹਾਈ ਜਾਣਗੇ ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ ਬਹੁਤ ਵੱਡੀ ਵੱਡੀ ਲਾਈਨ ਹੋ ਜਾਣੀ ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਵੀ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ ਟਰਾਂਸਫਾਰਮ ਲਾ ਲੈਂਦੇ ਨੇ ਤਾਰਾਂ ਚੋਰੀ ਕਰ ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਇੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ ਬਾਹਰ ਲਿਜਾ ਕੇ, ਕੋਈ 50 ਰੁਪਈਆਂ ਦੀ ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ। 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ ਇਹਨਾਂ ਨੇ। ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ।
ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ ਹੱਥ ਬੰਨ ਕੇ ਬੈਠਦੇ ਤੁਹਾਡੇ ਮੂਹਰੇ ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ ਬੰਦੇ ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਸੀ ਕਰ ਲਿਓ ਭਰਾਓ ਮੇਰੇ ਉਹ ਬਾਅਦ ਚ ਗੱਲ ਕਰ ਲਿਓ ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ ਸਾਡੇ ਨਾਲ ਤਾਂ ਕਰ ਲਈਏ ਫਿਰ ਨਾਲ ਗੱਲ ਕਰ ਲੈਨੇ ਉਹ ਗੱਲ ਕਰੀ ਚੱਲੋ ਇਹ ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ 250 ਬੰਦਾ ਆ ਜੂ ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ ਚੰਗੀ ਨਾਗਣੀ ਨਾ ਖਾਧੀ ਹੋਵੇ ਥੋੜੀ ਜਿਹੜੇ ਤੁਸੀਂ ਤੜਕੀ ਆ ਗਏ ਥੋੜੀ ਹਾਂ ਫੀਫੋਂ ਖਾਧੀ ਹੋਵੇ ਥੋੜੀ ਚੰਗੀ ਤੜਕੇ ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ ਗਾਰੰਟੀ ਹੈ ਕਿਵੇਂ ਡੌਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ ਮੇਰਾ ਕਰਾਓ ਡੌਪ ਤੁਹਾਡਾ ਨਹੀਂ ਅਸੀਂ ਨਹੀਂ ਤੁਹਾਨੂੰ ਤੇਰੇ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਈ ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਖਾਂਦੇ ਨਹੀਂ ਇਹ ਲੱਖਾਂ ਪੁੱਛੋ ਨਾ ਫਿਰ ਉਹਦਾ ਉਹਨਾਂ ਨੂੰ ਪੁੱਛੋ ਇਹ ਬਾਅਦ ਚ ਕਰ ਲਿਓ ਸਾਨੂੰ ਦਵਾਈ ਲੈ ਲੈਣ ਦਿਓ ਅਸੀਂ ਕੰਮਾਂ ਤੇ ਜਾਣਾ ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ ਤੁਸੀਂ ਉਹ ਨਹੀਂ ਕਰਦੇ ਹੋਰ ਕੀ ਆ ਯਾਰ ਵੱਡੇ ਭਰਾ ਜਾਓ ਹੱਥ ਬੰਨ ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ ਹੱਥ ਬੰਨਣੇ ਆ ਭਰਾ ਸਾਨੂੰ ਦਵਾਈ ਲੈਣ ਦਿਓ ਅਸੀਂ ਕੰਮਾਂ ਤੇ ਜਾਣਾ ਯਾਰ ਸਰਕਾਰ ਸਾਨੂੰ ਕੋਈ ਮਾੜੀ ਨਹੀਂ ਸਾਡੇ ਖਾਤਰ ਬਹੁਤ ਵਧੀਆ ਦਾਰੂ ਬੰਦ ਕਰਦੇ ਭੁੱਖੀ ਦੇ ਟੇਕੇ ਖੋਲਦੇ ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ ਜੇ ਮੰਨ ਲਓ ਬਰਬਾਦ ਵੀ ਹੋ ਰਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ ਮੈਂ ਔਨ ਕੈਮਰਾ ਬੋਲਦਾ ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ ਨਾ ਹੀ ਇਹ ਕਰਦੀ ਹੈ ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਦੇਣਾ ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ ਤੁਸੀਂ ਸੋਲੂਸ਼ਨ ਵੀ ਦੱਸਤਾ ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਦਾ ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ ਕਾਜੇ ਦਾ ਫਰਕ ਨਹੀਂ ਮਿਲੀ ਜਾਂਦੀਆਂ ਨੇ ਪ੍ਰਾਈਵੇਟ ਕਿੱਥੋਂ ਮਿਲਦਾ ਹਾਂ ਪ੍ਰਾਈਵੇਟ ਬਰਨਾਲੇ ਲੈ ਲਓ ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ ਬਰਨਾਲੇ ਸੈਂਟਰ ਹੈ ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦਿੰਦੇ ਆ ਗੋਲੀ 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ ਹੁਣ ਤੁਸੀਂ ਜਾਓ ਜੀ ਹੱਥ ਬੰਨ ਕੇ ਬੇਨਤੀ ਹੈ ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ ਕਿੰਨੀ ਉਮਰ ਆ ਉਮਰ ਹੋਊ 70 ਸਾਲ ਹੈ 70 ਸਾਲ ਦੀ ਹੋ ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ ਇਹ ਜੀ ਹੋ ਗਏ 3-4 ਸਾਲ ਹੈ 3-4 ਸਾਲ ਹੋ ਗਏ 3-4 ਸਾਲ ਹੋ ਗਏ ਪਹਿਲਾਂ ਕੀ ਖਾਂਦੇ ਸੀ ਕੀ ਖਾਂਦੇ ਸੀ ਕਿਹੜੇ ਪਿੰਡ ਤੋਂ ਆਏ ਹੋ ਬੱਲੋ ਤੋਂ ਬਰਨਾਲੇ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ ਬੱਚ ਤੇ ਬੱਸ ਤੇ ਡੀਸੀ ਤੇ ਆ ਗਏ ਹਾਂ ਤੁਹਾਡੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ ਹੈ ਜੀ ਅੱਛਾ ਕਿੱਥੋਂ ਆਏ ਹੋ ਤਪੇ ਦੇ ਤਪੀ ਆ ਤੁਸੀਂ ਕਿੱਥੋਂ ਆਏ ਜੀ ਤਪੇ ਤੋਂ ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ ਵਧੀਆ ਐ ਖੜ ਜਾਂਦੇ ਹੋਣੇ ਹੈ ਬਈ ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ ਬਾਬਾ ਕਿੰਨੀ ਉਮਰ ਹੋ ਗਈ ਤੇਰੀ ਜੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ 75 ਸਾਲ ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ ਤੈਨੂੰ ਪਤਾ ਹੀ ਹੈ ਕੰਮ ਕੀ ਕਰਦੇ ਹੋ ਹੈ ਕੰਮ ਖੇਤੀ ਦਾ ਹਾਂ ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ ਕਲੇਸ਼ ਤਾਂ ਨਹੀਂ ਪੈਂਦਾ ਵੀ ਹੈ ਕਾਹਨੂੰ ਪੈਂਦਾ ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ ਪਤਾ ਹੈ ਕੀ ਪਤਾ ਵੀ ਖਾਂਦੇ ਆ ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ ਹੈ ਪਹਿਲਾਂ ਭੁੱਕੜ ਖਾਂਦੇ ਸੀ ਹੁਣ ਮਿਲਦਾ ਨਹੀਂ ਅੱਛਾ ਹੈ ਠੀਕ ਆ ਤੁਸੀਂ ਵੀ ਨਾਲ ਹੀ ਆਏ ਹੋ ਹਾਂ ਇਕੱਠੀ ਆਏ ਹੋ ਦੋਨੇ ਅੱਛਾ ਕਿਹੜੇ ਪਿੰਡ ਤੋਂ ਚੌ ਤੋਂ ਆ ਇੱਥੇ ਆਈ ਜਾਂਦੇ ਨੇ ਹਲੇ ਇਹ ਪੰਜਾਬ ਆ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ ਦੱਸਣ ਦੀ ਲੋੜ ਆ ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ
ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੀ ਸਾਨੂੰ। 8 ਵਜੇ ਅਸੀਂ ਆਉਂਦੇ ਆ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੀਦਾ ਖਾਂਦਾ ਸੀ, ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲਾਗੇ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਬੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ।
ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ, ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਹੈ ਜੀ। ਲੋਕਲੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਪਤਾ ਲੱਗਦਾ ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ, ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ, ਸਾਰਿਆਂ ਨੂੰ ਔਖਾ ਕਰ। ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਹਾਂ ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ, ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ? ਹਾਂ ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ।
ਹੋਵਾਂਗੇ ਵੀ 18 ਸਾਲ ਦੇ ਲੱਗੇ ਸੀ। ਅੱਛਾ, ਭੁੱਕੀ ਨਸ਼ੇ ਤੇ ਭਾਕੀ ਕਿਵੇਂ ਪਏ, ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਲਾਂ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਜੀ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ ਹੋ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਆ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪੇ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਤੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਾਂ ਬੋਲ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ, 60 ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ। ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ?
ਹੈ ਠੰਡ ਤਾਂ ਹੁਣ ਚੜ੍ਹਨ ਗਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਾ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਆਉਂਦੇ। ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ। ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਅੱਛਾ, ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ? ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਮੌਕੇ ਐ। ਅੱਛਾ, ਇਹਦੇ ਉੱਤੋਂ ਦੀ ਘੁੰਮ ਜਾਂਦੇ ਆ? ਐ ਕਿਹੜਾ ਹਾਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟਾਂ ਲੱਗ ਲੱਗਣੀ ਵੀਰ ਜੀ, ਬਹੁਤ ਵੱਡੀ। ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਆ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਕਰ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾਂ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ? ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਇਹਦਾ ਛਡਾਉਂਦੇ ਨੇ।
ਛਡਾਉਂਦੇ ਨੇ ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਨਾਂ ਲਈ ਜਾਂਦੇ ਹੋ? ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਹੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਦੇ ਹੋ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੇਨਤੀ ਤੁਹਾਡੇ ਮੂਹਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਫੇਰੀ ਜਾਂਦੇ, ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੂ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਫੋਂ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸਾਨੂੰ ਤੇਰੇ ਬਲੇਮ ਲਾਏ ਨਹੀਂ, ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ। ਮੈਂ ਖਾਂਦੇ ਨਹੀਂ ਇਹ ਲੱਖਾਂ ਪੁੱਛੋ ਨਾ, ਫਿਰ ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ।
ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸਿਹਤ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗੇ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ? ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਏ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਹੋ ਗਈ ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ ਕੰਮ ਖੇਤੀ ਦਾ। ਖੇਤੀ ਦਾ? ਹਾਂ ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਅੱਛਾ, ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਹੈਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਹੈਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ,
ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਨੇ ਆ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਹੈ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਰਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ, ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ। ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ,
ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ ਦੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ, ਹੈ ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 59 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ। ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਚਾਹ ਤਾਂ ਗਾਹ ਹੋਏ ਜੀ, ਕੰਮ ਹੀ ਹੈ ਸਾਡੇ। ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ, ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਆ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ। F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ, ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ, ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ,
ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਹਾਂ ਅੱਜ, 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਵਾ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਹੀ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ? ਹੈ ਠੰਡ ਤਾਂ ਹੁਣ ਚੜ੍ਹਨ ਗਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇਹ ਤੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ, ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹ ਤਾਂ 16 ਕੇ ਤਾਂ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ, ਨੰਬਰ ਲਿਖਿਆ ਹੋਇਆ। ਅੱਛਾ। ਹਾਂ ਜੀ, ਭੁੱਕੀ ਫੀਮ ਆਮ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ, ਜਮਾ ਨਹੀਂ ਆਉਂਦੇ ਇੱਥੇ। ਅੱਛਾ। ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹਦੇ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਾਣ ਮਰਦੀਆਂ ਜੀ 2। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ।
ਠੇਕੇ ਖੁੱਲੇ ਦਾ ਪਿਆ ਸ਼ਰਾਬ ਦੇ, ਵਾਧੂ ਖੁੱਲੇ ਪਏ। ਸ਼ਰਾਬ ਨਹੀਂ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ 300 ਦੀ ਬੋਤਲ ਹੈ, 300 ਕਹਿੰਦਾ ਨਾ ਵੀ ਠੇਕੇ ਖੋਲਦੇ ਨੇ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਵਾਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ, ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ। ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ, ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। ਉਹ ਇੱਥੇ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ,
ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲੈ ਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ, ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ। ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਤੇ ਹੋਣੇ। ਹਾਂਜੀ ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ। ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੇ ਤੁਹਾਡੇ ਮੂਰੇ। ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹੇ ਹੀ ਨਹੀਂ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ ਫਿਰ, ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚਲੋ ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ ਜਿਹੜੇ ਤੁਸੀਂ ਤੜਕੀ ਆ ਗਈ ਤੁਹਾਡੀ। ਹਾਂ ਸ਼ੀਫੋਂ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸਾਨੂੰ ਤੇਰੇ ਤੇ ਬਲੇਮ ਲਾਏ ਨਹੀਂ, ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਉਹ ਨਹੀਂ ਕਰਦੇ। ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਹੇ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਇਹਦਾ। ਆ ਗੋਲੀ ਦਾ ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ 3-4 ਸਾਲ। ਹੈ 3-4 ਸਾਲ ਹੋ ਗਏ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ। ਚੋ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ। ਕਾਹਦੇ ਤੇ ਹੋ? ਬੱਸ ਤੇ। ਬੱਸ ਤੇ ਡੀਸੀ ਤੇ ਆ ਗਈ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐਂ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ।
ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਹੋ ਗਈ ਮੇਰੀ 75 ਸਾਲ ਦੀ। 75 ਸਾਲ? ਹਾਂ। ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਹਾਂ। ਘਰੇ ਇਹਦਾ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ। ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ। ਬੁੜੀਆਂ ਕਿਵੇਂ ਬੋਲਣਗੇ ਪਤਾ ਹੈ। ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਹੋਵੇ ਵੀ ਆਹ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਿਹੜੇ ਸਰਕਾਰ ਫੀਮ ਜਾਂ ਭੁੱਕੀ ਦੇ ਠੇਕੇ ਖੋਲ ਦੇ। ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਹੈ, ਕੜੈਲਾ ਕੜੇਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ
ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ, ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। ਇੱਕ ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਦਾ ਹੀ ਹੈ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ। ਨਹੀਂ, ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ, ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਸ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲੀ ਆ ਜੀ। ਲੋਕਲੀ? ਹਾਂ ਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂ ਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂ ਜੀ। ਬੰਨੀਆਂ ਹੋਈਆਂ ਨੇ? ਹਾਂ ਜੀ, ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ, ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆਹ ਜਾਲੀ? ਪਤਾ ਲੱਗਦਾ ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ, ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ, ਸਰਕਾਰ ਇਹਨਾਂ ਦਾ ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ। ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਹਾਂ, ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ,
ਲੱਕੜ ਦਾ ਕੰਮ ਕਰਦਾ ਤੇ ਉੱਥੇ ਬਸ ਸੋਫੇ ਬਣਾਉਣਾ ਢਾਂਚੇ ਵੀ ਬਾਹਰ ਦੇ ਬਹੁਤ ਪੂਰੀਆਂ ਹੁੰਦੀ ਉੱਥੇ ਲੱਕੜ ਦਾ ਕੰਮ ਕਰਦਾ ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ ਕੰਮ ਨਹੀਂ ਹੁੰਦਾ ਉੱਠਿਆ ਨਹੀਂ ਜਾਂਦਾ ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ ਆਧਾਰ ਕਾਰਡ ਦਿਖਾ ਕੇ ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਦਾ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਸਾਲ ਦੇ ਲੱਗੇ ਸੀ। ਅੱਛਾ। ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗੇ? ਉਹ ਚਾਹ ਤਾਂ ਗਾਂ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ ਖੇਤੀ ਤਾਂ ਹੋਰ ਵੀ ਕਰਦੇ ਆ ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ ਬਸ ਲੱਗ ਗਏ ਬਸ ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ ਹੋ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਹੈ ਜੀ ਮੇਰੀ ਤਾਂ ਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਹੈ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪਏ। ਅੱਛਾ। F6 ਸਾਹਮਣੇ ਦੁਕਾਨ ਹੈ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ। ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ,
ਮੈਂ ਨਾਲ ਭੁੱਕੜ ਦੇ ਅੱਜ ਮੈਂ ਬਿਲਕੁਲ ਹੀ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60 ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਗਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਆ। ਅੱਛਾ ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ ਹਾਂ ਨੰਬਰ ਲਿਖਿਆ ਹੋਇਆ। ਅੱਛਾ ਹਾਂ ਜੀ ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ ਕਿਹੜੇ ਉਹਦੇ ਪੈਸੇ ਲੱਗਣਗੇ, ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ ਮੰਜੇ 'ਚ ਪਾਉਂਗੇ। ਹਾਂ ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਾਰਤੀਆਂ ਜੀ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਪੀਂਦੇ ਸੀ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਹਾਂ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀਆਂ ਲਾਈਨ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ ਇਹ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਹਾਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲੈਣ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਆ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ,
ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬੰਦ ਹੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ। 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ ਇਹਨਾਂ ਨੇ। ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਬੈਠਦੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੂੰ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ।
ਕਿਵੇਂ ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਉਹ ਚਲੋ ਅੱਧੇ ਮੇਰਾ ਕਰਾਓ ਡੌਪ। ਤੁਹਾਡਾ ਨਹੀਂ, ਅਸੀਂ ਨਹੀਂ ਸਾਨੂੰ ਤੇਰੇ ਤੇ ਬਲੇਮ ਲਾਏ ਨਹੀਂ, ਤੇਰੇ ਤੇ ਵੀ ਤੇਰੀ ਖਾਦੀ ਹੋ ਬਾਈ। ਨਹੀਂ ਆ ਕੀ ਜਾਂਦਾ ਬਾਈ? ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ ਉਹਨਾਂ ਨੂੰ ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ ਜੀ, ਕੰਮਾਂ ਤੇ ਜਾਣਾ ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ ਜੀ, ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਦੇ ਜਾਵੇ, ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰ ਦੇ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜੀ ਹੋ ਜਾ ਸੈਂਟਰ ਹੈ। ਪ੍ਰਾਈਵੇਟ ਮਿਲਦੀ ਹੈ। ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੋਂ? ਬੱਸ ਤੋਂ। ਬੱਸ ਤੇ ਡੀਸੀ ਤੇ ਆ ਗਏ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ, ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ, ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਹੋ ਗਈ ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਹਾਂ ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ। ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ, ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ, ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ, ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ? ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਿਹੜੇ? ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ,
ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ, ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜ੍ਹੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਜਿਹੋ ਜਿਹਾ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਹੈ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਹੋਈ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ। ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ, ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ।
ਤੁਹਾਡੀ ਕਿੰਨੀ ਉਮਰ ਆ ਬਾਈ? ਭਾਈ ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਹੈ ਜੀ। ਲੋਕਲ ਹੀ ਹੋ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਹੋ ਇੱਕ ਦਿਨ ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ ਹੋ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉਦਾਂ ਨਹੀਂ ਕੋਈ ਰਾਹ ਦਿੰਦਾ ਬਾਈ। ਉਦਾਂ ਨਹੀਂ ਕੋਈ ਦੱਸਦਾ? ਉਦਾਂ ਨਹੀਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ ਐ ਤਾਂ, ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18 20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18 20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ ਹਾਂ ਸਰੀਰ ਟੁੱਟੀ ਜਾਂਦਾ। 60 ਸਾਲ 59 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ। ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ। ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਆਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਹਾਂ ਜੀ, ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ, ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ? ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ, ਇੱਥੇ ਹੀ ਦੁਕਾਨ ਹੈ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ ਆ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਹੈ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ। F6 ਸਾਹਮਣੇ ਦੁਕਾਨ ਹੈ ਜੀ ਮੇਰੀ।
ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ, ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ, ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ, ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ, ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ, ਡੋਜ਼ ਘਟਾਈ ਜਾਂਦੇ ਆ, ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ, ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ, ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ, ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਆ ਦੀ ਡਿਊਟੀ ਕਰੀ ਹੈ, ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ, ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਆ, ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕ ਭੱਜ ਸਕਦਾ, ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ, ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ, ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ, ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ, 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ, ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ, ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ, ਅਸੀਂ ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਹੋਈ ਆ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ, ਹੈ ਮਜਬੂਰੀ ਆ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਆ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਆ, ਮੈਂ ਅੱਧੀ ਖਾਂਦਾ। ਹਾਂ ਦੇਖੋ, ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ,
ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ। ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਾ ਪੈਨ ਨਾਲ, ਆਹ ਦੇਖੋ। ਹਾਂਜੀ ਹਾਂ ਨੰਬਰ ਲਿਖਿਆ ਹੋਇਆ। ਹਾਂ ਜੀ ਭੁੱਕੀ ਫੀਮ ਆਮ ਕਰਦੇ ਨੇ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰਦੇ ਨੇ ਜਮਾ ਨਹੀਂ ਆਉਂਦੇ ਇੱਥੇ। ਅੱਛਾ ਹਾਂ ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ ਚ? ਹਾਂ ਕਿਹੜੇ ਉਹਦੇ ਪੈਸੇ ਲੱਗਣਗੇ, ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ ਮੰਜੇ 'ਚ ਪਾਉਂਗੇ। ਹਾਂ ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਾਰਤੀਆਂ ਜੀ ਦੋ, ਆਹ ਚੱਕਰ ਆ ਜੀ। ਤੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ ਫਿਰ। ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਵੀ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਹਾਂ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀਆਂ ਲਾਈਨ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ ਇਹ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ। ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ। 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ। ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ?
ਦਿਨ ਦੇ ਵਿੱਚ ਦੀ ਗੱਲ ਕਰਦੇ ਹੋ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ ਹਾਂਜੀ, ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬੰਦ ਹੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ ਨੂੰ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਹੈ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ। ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਵੇਟ ਦੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਠੀਕ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇਰੇ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ। ਮੈਂ ਖਾਂਦੇ ਨਹੀਂ ਇਹ ਲੱਖਾਂ। ਉਹਨਾਂ ਨੂੰ ਪੁੱਛੋ ਨਾ, ਫਿਰ ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈਣ ਦਿਓ ਜੀ। ਕੰਮ ਜਾਣਾ ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ ਜੀ, ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ। ਨਾ ਮੈਨੂੰ ਸੈਕਸ ਪੱਖੋਂ, ਨਾ ਮੈਨੂੰ ਨਿਗਾਹ ਪੱਖੋਂ, ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਛੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਜਿਹਦੇ ਨਾਲ ਲੱਛੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ ਗਈ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਭੁੱਕੀ ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ।
ਬਰਨਾ ਬੱਲੋ ਬੱਲੋ ਤੋਂ ਚੌ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ? ਬੱਚ ਤੇ ਬੱਸ ਤੇ ਏਡੀ ਛੇਤੀ ਆ ਗਈ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਟੱਪੇ ਜੀ ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ, ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ। ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹਦਾ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਪੜ੍ਹ ਦੋ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਸਾਡੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਲੈਣ ਲੱਗ ਜੀ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ
ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੇ ਜਾਂ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਉਹ ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀਗੇ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ। ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋ ਗਈ 34 ਸਾਲ ਹੋ। 34 ਸਾਲ? ਹਾਂ, 34-35 ਸਾਲ ਹੋ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਚ ਬਸ ਨੇੜੇ ਦਾ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ। ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ। ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? 2 ਖਾ ਜਾਂਦੇ? ਹਾਂ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ ਚ? ਭਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ? ਹਾਂਜੀ। ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ। ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ। ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ। ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਤਾਂ ਬਾਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਉਹਨਾਂ ਨੂੰ ਵੀ ਔਖਾ ਹੋ ਜੂ, ਐਂ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ।
ਪਟਿਆਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਇਹ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਹ ਹਸਪੀਟਲ ਦੀ ਕਵਰੇਜ ਆ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ ਸੀ ਟੁੱਟੀ ਜਾਂਦੇ 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ 40 ਸਾਲ ਹੋ ਗਏ ਖਾਂਦੇ ਨੂੰ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ। ਬਸ ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨ ਸਾਹਿਬ ਹੈ ਕਾਰਡ, ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਲੱਗੇ ਸੀ। ਅੱਛਾ ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹ ਹੋਏ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਡੀ ਮਾਣਾ ਦਾ। ਅੱਛਾ ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਇੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ? ਤੁਸੀਂ ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਹਾਲੀ ਕਹਿੰਦੇ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੀ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ ਜੀ। ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ ਵਿੱਚ 80% ਦੇ ਤੁਸੀਂ ਬੈਗਾਂ 'ਚ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ।
ਵੀਰੇ ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ 'ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਕੀ ਕੀ ਮਿਲਾਉਂਦੇ ਆ। ਅੱਜ ਤੁਸੀਂ ਲਿਖ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ, ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਹੋਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਏ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਇਹਦਾ ਨੰਬਰ ਲੱਗੇ ਹੋਏ। ਇਹਦਾ 16, ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਹਾਂ ਜੀ, ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ। ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਜੀ 2। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਖਾਂਦੇ, ਕਿਉਂਕਿ ਉੱਥੇ ਆਮ ਆ। ਸਾਡੇ ਬੁੜੀਆਂ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਅੱਛਾ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ
ਐ ਆਉਣਗੇ ਘੋਕੇ ਐ ਅੱਛਾ ਇਹ ਤੁਸੀਂ ਘੁੰਮ ਜਾਂਦੇ ਆ ਐ ਜਿਹੜਾ ਹਾਈ ਜਾਣਗੇ ਖੜੋ ਜੀ 10 ਮਿੰਟ 10 ਮਿੰਟ ਲੱਗ ਜਾਣੀ ਵੀਰ ਜੀ ਬਹੁਤ ਵੱਡੀ ਬਹੁਤ ਵੱਡੀ ਲਾਈਨ ਹੋ ਜਾਣੀ ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ, 400 ਬੰਦਾ ਡੇਲੀ ਦਾ ਵੀਰੇ। ਹਾਂ ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ ਬਾਹਰ ਲਿਜਾ ਕੇ, ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ, ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ 9:15 ਹੋ ਗਿਆ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਤੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ, 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇੱਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਇਹ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਤੁਸੀਂ ਡਿਊਟੀ ਦੇ ਹੋਣੇ। ਹਾਂਜੀ। ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ।
ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੀ ਤੁਹਾਡੇ ਮੂਰੇ ਹਾਂ ਤੁਸੀਂ ਬਾਅਦ ਚ ਵੀਡੀਓ ਬਣਾ ਲਓ ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ ਅੱਛਾ ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ ਮੈਂ ਤਾਂ ਅੰਦਰ ਅਸੀਂ ਤਾਂ ਖੋਲੀ ਕਰ ਲਿਓ ਭਰਾਓ ਮੇਰੇ ਉਹ ਬਾਅਦ ਦੀ ਗੱਲ ਕਰ ਲਿਓ ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ ਉਹਨਾਂ ਨਾਲ ਬਾਅਦ ਦੀ ਗੱਲ ਕਰ ਲਿਓ ਵੱਡੇ ਵੀਰ ਬਣ ਕੇ ਨਾਲ ਤਾਂ ਕਰ ਲਈਏ ਫਿਰ ਨਾਲ ਗੱਲ ਕਰ ਲਈਏ ਕਰੀ ਚੱਲੋ ਆਈ ਚੱਲਿਓ ਗੱਲਾਂ ਕਰੀ ਸਾਨੂੰ ਤਾਂ ਚੰਗੇ ਨਾਗਣੀ ਨੂਗਣੀ ਨਾ ਖਾਏ ਹੋ ਜਿਹੜੇ ਤੜਕੀ ਆ ਗਏ ਚੰਗੀ ਨਾਗ ਨਾ ਖਾਧੀ ਹੋਵੇ ਥੋੜੀ ਜਿਹੜੇ ਤੜਕੀ ਆ ਗਈ ਥੋੜੀ ਹਾਂ ਫੂੰ ਖਾਧੀ ਹੋਵੇ ਥੋੜੀ ਚੰਗੀ ਤੜਕੇ ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ ਕਿਵੇਂ ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ ਮੇਰਾ ਕਰਾਓ ਡਾਕਟਰ ਨਹੀਂ ਅਸੀਂ ਨਹੀਂ ਸੁਤਰੇ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਈ ਨਹੀਂ ਆ ਕੀ ਜਾਂਦਾ ਨਹੀਂ ਮੈਂ ਘੜ ਦੇਣਾ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ ਖਾਂਦੇ ਨਹੀਂ ਇਹ ਲੱਖਾਂ ਪੁੱਛੋ ਨਾ ਫਿਰ ਉਹਦਾ ਉਹਨਾਂ ਨੂੰ ਪੁੱਛ ਕਰ ਲਿਓ ਅਸੀਂ ਦਵਾਈ ਲੈ ਲੈਣ ਤੇ ਅਸੀਂ ਕੰਮਾਂ ਤੇ ਜਾਣਾ ਹੱਥ ਬੰਨ ਹੋਰ ਕੀ ਆ ਯਾਰ ਵੱਡੇ ਭਰਾ ਜਾਓ ਹੱਥ ਬੰਨ ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ ਹੱਥ ਬੰਨਣੇ ਆ ਭਰਾ ਹੁੰਦਾ ਜਾਣਾ ਯਾਰ ਸਰਕਾਰ ਸਾਨੂੰ ਕੋਈ ਮਾੜੀ ਨਹੀਂ ਸਾਡੇ ਖਾਤਰ ਬਹੁਤ ਵਧੀਆ ਦਾਰੂ ਬੰਦ ਕਰਦੇ ਆ ਭੁੱਖੀ ਦੇ ਟੇਕੇ ਖੋਲਦੇ ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ ਜੇ ਮੰਨ ਲਓ ਬਰਬਾਦ ਵੀ ਹੋ ਰਿਹਾ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ ਕੋਈ ਜਿੱਥੇ ਮਰਜੀ ਅਜਮਾਇਸ਼ ਕਰਕੇ ਦੇਖ ਲਓ ਮੈਂ ਔਨ ਕੈਮਰਾ ਬੋਲਦਾ ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ ਨਾ ਹੀ ਇਹ ਕਰੀ ਹੈ ਲੱਛੀ ਪੀਓ ਜਮਾ ਡੱਕਾ ਨਿਸ਼ਾਨ ਇਹਦੇ ਨਾਲ ਜਿਹਦੇ ਨਾਲ ਲੱਛੀ ਦਹੀਂ ਪੀ ਜਾਈਏ ਨਾ ਡੱਕਾ ਨਿਸ਼ਾਨ ਇਹਦਾ ਆ ਗੋਲੀ ਦਾ ਤੁਸੀਂ ਸੋਲੂਸ਼ਨ ਵੀ ਦੱਸਤਾ ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਇਹਦਾ ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ ਕਾਜੇ ਦਾ ਫਰਕ ਨਹੀਂ ਮਿਲੀ ਜਾਂਦੀਆਂ ਨੇ ਪ੍ਰਾਈਵੇਟ ਕਿੱਥੋਂ ਮਿਲਦਾ ਹਾਂ ਪ੍ਰਾਈਵੇਟ ਬਰਨਾਲੇ ਲੈ ਲਓ ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ ਬਰਨਾਲੇ ਸੈਂਟਰ ਹੈ ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦਿੰਦੇ ਆ ਗੋਲੀ 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ ਹੁਣ ਤੁਸੀਂ ਜਾਓ ਜੀ ਹੱਥ ਬੰਨ ਕੇ ਬੇਨਤੀ ਹੈ ਹਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ ਕਿੰਨੀ ਉਮਰ ਆ ਉਮਰ ਹੋ 70 ਸਾਲ ਹੈ 70 ਸਾਲ ਦੀ ਹੋ ਅੱਛਾ ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗ ਗਏ ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ ਇਹ ਜੀ ਹੋ ਗਏ ਹੁਣ 3-4 ਸਾਲ ਹੈ 3-4 ਸਾਲ ਹੋ ਗਏ ਹੁਣ 3-4 ਸਾਲ ਹੋ ਗਏ ਪਹਿਲਾਂ ਕੀ ਖਾਂਦੇ ਸੀ ਕੀ ਖਾਂਦੇ ਸੀ ਕਿਹੜੇ ਪਿੰਡ ਤੋਂ ਆਏ ਹੋ ਬੱਲੋ ਤੋਂ ਬਰਨਾਲੇ ਬੱਲੋ ਤੋਂ ਚੋ ਬੱਲੋ ਤੋਂ ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੇ ਹੋ ਬੱਚ ਤੇ ਬੱਸ ਤੇ ਡੀਸੀ ਤੇ ਆ ਗਏ ਹਾਂ ਤੁਹਾਡੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ ਹੈ ਜੀ ਅੱਛਾ ਕਿੱਥੋਂ ਆਏ ਹੋ ਤਪੇ ਦੇ ਆ ਤਪੀ ਆ ਤੁਸੀਂ ਕਿੱਥੋਂ ਆਏ ਜੀ ਤਪੇ ਤੋਂ ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ ਵਧੀਆ ਐ ਖੜ ਜਾਂਦੇ ਹੋਣੇ ਹੈ ਬਈ ਐ ਲਾਉਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ ਬਾਬਾ ਕਿੰਨੀ ਉਮਰ ਹੋ ਗਈ ਤੇਰੀ ਜੀ ਕਿੰਨੀ ਉਮਰ ਹੋ ਗਈ ਮੇਰੀ 75 ਸਾਲ ਦੀ 75 ਸਾਲ ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ ਤੈਨੂੰ ਪਤਾ ਹੀ ਹੈ ਕੰਮ ਕੀ ਕਰਦੇ ਹੋ ਹੈ ਕੰਮ ਖੇਤੀ ਦਾ ਹਾਂ ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ ਕਲੇਸ਼ ਤਾਂ ਨਹੀਂ ਪੈਂਦਾ ਵੀ ਹੈ ਕਾਹਨੂੰ ਪੈਂਦਾ ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ ਪਤਾ ਹੈ ਕੀ ਪਤਾ ਵੀ ਖਾਂਦੇ ਆ ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ ਹੈ ਪਹਿਲਾਂ ਭੁੱਕੜ ਖਾਂਦੇ ਸੀ ਹੁਣ ਮਿਲਦਾ ਨਹੀਂ ਅੱਛਾ ਹੈ ਠੀਕ ਆ ਤੁਸੀਂ ਵੀ ਨਾਲ ਹੀ ਆਏ ਹੋ ਹਾਂ ਇਕੱਠੀ ਆਏ ਹੋ ਦੋਨੇ ਅੱਛਾ ਕਿਹੜੇ ਪਿੰਡ ਤੋਂ ਚੌ ਤੋਂ ਆ ਇੱਥੇ ਆਈ ਜਾਂਦੇ ਨੇ ਹਲੇ ਇਹ ਪੰਜਾਬ ਆ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ ਦੱਸਣ ਦੀ ਲੋੜ ਆ ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ
ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆਏ ਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜ੍ਹੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜ੍ਹੇ ਨੇ, ਕਿੰਨਾ ਸਮਾਂ ਹੋ ਗਿਆ ਖੜ੍ਹਿਆਂ ਨੂੰ, ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜਾ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? 8 ਵਜੇ ਆ ਜਾਓ, ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਹਾਂ, ਤਕਰੀਬਨ 22 ਜ਼ਿਆਦਾ ਰਸ਼ ਕਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੀਦਾ ਅਸੀਂ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੇਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ, ਤਾਜੋ, ਤਪਾ ਸਾਰਾ ਹੀ ਹੁੰਦਾ ਹੈਗਾ। 16-17 ਪਿੰਡ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ 'ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਮੁੱਕੀ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ-ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਜਿਹੜੇ ਖਾਂਦੇ ਆ ਬਾਈ ਦੇਖੋ, ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। 1 ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਨੂੰ ਪੁੱਛਾਂਗੇ ਅੱਜ ਅਸੀਂ ਇੱਥੇ, ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ, 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪਿਆ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ, ਕਾਹਨੂੰ ਮੂੰਹ ਦਿਖਾਉਣਾ ਯਾਰ? ਜ਼ਰੂਰ। ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਆ। ਨਹੀਂ, ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਹਾਂ।
ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ, ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ, ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ ਦੋ ਹੀ ਮਿਲਦੀਆਂ ਨੇ, ਦੋ ਹੀ ਖਾਂਦੇ ਜੀ। ਦੋ ਹੀ ਮਿਲਦੀਆਂ, ਦੋ ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ, ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਕਿਹੜੇ ਪਿੰਡ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਹੁੰਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ ਚੋ ਆ ਜਾਲੀ? ਮੈਂ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ, ਇਹ ਤਾਂ ਜਿਹੜਾ ਵੀ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾ। ਹਾਂ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ, ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ, ਸਾਰਿਆਂ ਨੂੰ ਔਖਾ ਕਰ। ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਉਹਨਾਂ ਨੂੰ ਵੀ ਔਖਾ ਹੋ ਐ, ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਆ ਗਈ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ, ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ। ਹੈ ਸਰੀਰ ਟੁੱਟੀ ਜਾਂਦਾ? ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ, ਫਿਰ 40 ਸਾਲ ਹੋ ਗਏ ਖਾਂਦੇ। ਹਾਂ, ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ, ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਹਾਂ, ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ, ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ, ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਹਾਂ, ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ, ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ, ਕਾਰਡ ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ, ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ।
ਹੋਵਾਂਗੇ ਵੀ 18 ਕੁ ਸਾਲ ਦੇ ਲੱਗੇ ਸੀ। ਅੱਛਾ, ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗੇ? ਉਹ ਚਾਹ ਤਾਂ ਗਾਂ ਜੀ ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ ਦਿਹਾੜੀ ਨਾਲ ਤਾਂ ਹੋਰ ਵੀ ਆਉਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ, ਅੰਮ੍ਰਿਤ ਛਕੇ ਹੋਏ ਨੇ। ਅੱਡੋ ਡੀ ਮਾਣਾ ਜੀ ਬੰਦਾ। ਅੱਛਾ, ਵੱਲ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ? ਤੁਸੀਂ ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ, ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ, ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਣਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰ? ਹਾਂਜੀ, ਇੱਥੇ ਤੱਕ ਮੇਰੇ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਆ? ਸਮਾਰ ਵੀ ਦਿੰਨੇ ਆ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ, ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ, F6 ਸਾਹਮਣੇ ਦੁਕਾਨ ਆ ਜੀ ਮੇਰੀ। ਗੋਲੀ ਜੀ ਇਸ ਪਰ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਆਪਣਾ ਰੀਆ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ, ਕੋਈ ਨਸ਼ਾ ਨਹੀਂ। ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗ ਵੀ ਡੋਜ਼ ਘਟਾਈ ਜਾਂਦੇ ਆ। ਬਸ ਆਹ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੱਢ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ, ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਗਿਆ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਆ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ, ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ, ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ, ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ, ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ, ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ ਰੱਖ। ਵੀਰ ਜੀ ਮੈਂ ਖਾਣਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ, ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ, ਪਿਛਲਿਆਂ ਤੋਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕਿਸ ਕੀ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ, ਅਸੀਂ ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ?
ਹੈ ਠੰਡ ਤਾਂ ਹੁਣ ਚੜ੍ਹਨ ਗਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। ਲੱਗਾ 20 ਨੰਬਰ ਬਾਈ ਦਾ ਜਿਵੇਂ ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ, ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ। ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ, ਹਾਂ ਜੀ। ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ, ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਜਿਵੇਂ ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਕਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ, ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰ ਹੁੰਦੇ। ਗਏ ਦੋ। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਪੀਂਦੇ ਅਸੀਂ ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਦੇ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲਦੇ ਨੇ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਬੈਨ ਹੈ। ਜੇ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ। ਉੱਥੇ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਦੀ? ਹਾਂ, ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਹੀ ਨਹੀਂ। ਅੱਛਾ, ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਮੌਕੇ ਆਏ। ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਵੀਰ ਜੀ ਬਹੁਤ ਵੱਡੀ ਤਾਂ ਭਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਛ ਕਰਨਾ ਸੀ, ਗਲਤ ਕੰਮ ਕਰਨੇ ਸੀ। ਜੇ ਦਵਾਈ ਨਾ ਨੇ ਚੋਰੀ ਆ ਕੇ ਟਰਾਂਸਫਾਰਮਰ ਦਿੰਦੇ ਨੇ, ਤਾਰਾਂ ਚੋਰੀ ਕਰਦੇ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ। 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂ ਜੀ, ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਇਹਦਾ ਛਡਾਉਂਦੇ ਨੇ।
ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ ਇਹ ਘਟਿਆ ਤਾਂ ਹੈ ਨਹੀਂ ਬਾਈ ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ, ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ, ਤੇ ਚਿੱਟਾ 1 ਕਿਲੋ ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਦੀ ਗੱਲ ਕਰਦੇ ਹਾਂਜੀ, ਆਪਣੇ ਕੋਲ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ ਹਾਂਜੀ ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੌਰਟ ਹੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਂਗੇ, ਬਣਾਉਣੇ ਆਂਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ ਡਿਊਟੀ ਤੇ ਹੋਣੀ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਹੱਥ ਬੰਨ ਕੇ ਬੈਠਦੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ, ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਹੱਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਂਦੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ ਗੱਲਾਂ ਕਰੀ ਚੱਲੋ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਫੋਂ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋ ਬਾਈ। ਨਹੀਂ ਆ ਕੀ ਜਾਂਦਾ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ। ਪੁੱਛੋ ਨਾ ਫਿਰ, ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਕੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ।
ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ ਡੱਕਾ ਨੁਕਸਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ, ਹਾਂ ਕੋਈ ਸਿਹਤ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋ ਜਾ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ ਉਹ ਕਿੰਨੇ ਦੀ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋ ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਲੱਗ ਗਈ? ਕਿੰਨੇ ਤੋਂ ਇਹ ਨਸ਼ਾ ਕਰਨ ਲੱਗੇ? ਗੋਲੀ ਆ ਗਈ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈਂ? 3 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ? ਬੱਲੋ ਤੋਂ। ਚੋ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ ਕਾਹਦੇ ਤੋਂ? ਬੱਸ ਤੋਂ। ਬੱਸ ਤੇ ਡੀਸੀ ਤੇ ਆ ਗਏ। ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ ਇੱਧਰ ਦਾ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਆਏ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ ਹੈ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਅੱਛਾ, ਆ ਇੱਥੇ ਆਈ ਦੇ ਨੇ ਹਲੇ ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆਹ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਅਸੀਂ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ? ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਿਹੜੇ? ਸਰਕਾਰ ਫੀਮ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਲਾਉਣ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ
ਮੌਜੂਦਾ ਸਰਕਾਰ ਵੱਡੇ ਵਾਅਦੇ ਦੇ ਨਾਲ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਆ, ਤਕਰੀਬਨ ਵੀ ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਮਿਲਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਚਾਹੀਦਾ ਖਾਂਦਾ ਸੀ ਉਹ ਹਿਸਾਬ ਨਾਲ ਦੇ ਦਿੰਦੇ, ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਵੀ ਕੜੇਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਮੁੰਡੇ ਆਉਂਦੇ ਆ ਬਾਈ। ਕਿਲਵਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਲੱਗਦੇ ਨਹੀਂ ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਯੂਪੀ ਵਾਲੇ ਵੀ ਇਹ ਲਾਗੂਆਂ ਖਾਣ? ਹਾਂਜੀ ਪਹਿਲਾਂ ਖਾਂਦੇ ਸੀ। ਪਹਿਲਾਂ ਤਾਂ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਗੋਲੀਆਂ ਲੈਂਦੇ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਇੱਕ ਗੋਲੀ ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ ਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਛ ਨਹੀਂ ਹੁੰਦੀ। ਜਿਹੜੇ ਖਾਂਦੇ ਆ ਬਾਈ ਦੇਖੋ ਹੁਣ ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ। ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ, ਸਾਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ, ਜਿਹੜੇ ਨਹੀਂ ਖਾਂਦੇ। ਆਉਣੇ ਆ ਇਹਨਾਂ ਨੂੰ ਇਕੱਲੇ ਕਿਹਨੂੰ ਪੁੱਛਾਂਗੇ ਅੱਜ ਅਸੀਂ ਇੱਥੇ ਤਾਂ ਕਰਕੇ ਆਏ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 30 ਸਾਲ? ਹਾਂ 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਦੇ ਬਸ ਨੇੜੇ ਤੇੜੇ ਦਾ ਹੀ ਆ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ, ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ, ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? 2 ਖਾ ਜਾਂਦੇ? ਹਾਂ ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਨਾਲ ਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਜੇ ਦਵਾਈ ਤੌਰ ਤੇ ਖਾਣੀ ਹੈ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ, ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਬਾਈ 2 ਹੀ ਮਿਲਦੀਆਂ ਨੇ, 2 ਹੀ ਖਾਂਦੇ ਜੀ। 2 ਹੀ ਮਿਲਦੀਆਂ, 2 ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ। ਅੱਛਾ ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂ ਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂ ਜੀ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆਹ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ, ਉਹਨੂੰ ਐਂ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ।
ਨਹੀਂ ਇਦਾਂ ਦਾ ਬਈ ਸਾਰਿਆਂ ਨੂੰ ਔਖਾ ਕਰ, ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ, ਐ ਤਾਂ ਡੇਲੀ ਤਾਂ ਹਸਪਤਾਲ 'ਚ ਆਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਉਮਰ ਦੇ ਲੱਗੇ ਹੋਏ ਆ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਤਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ, ਸਰੀਰ ਟੁੱਟੀ ਜਾਂਦਾ। ਹਾਂਜੀ ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ 40 ਹੋ ਗਏ ਬੰਦੇ। ਆ ਦਵਾਈ ਨਾਲ ਸਾਰਦਾ ਹੁਣ, ਇੱਕ ਗੋਲੀ ਖਾਣਾ। ਕੰਮ ਕੀ ਕਰ? ਲੱਕੜ ਦਾ ਕੰਮ ਕਰਦਾ, ਕਾਰੀਗਰ ਹੈ ਮੈਂ ਤਰਖਾਣਾ। ਅੱਛਾ, ਲੱਕੜ ਦਾ ਕੰਮ ਕਰਦਾ। ਤੇ ਉੱਥੇ ਬਸ ਸੋਫੇ ਬਣਾ ਢਾਂਚ ਬਾਹਰ ਦੇ ਬਹੁਤ ਪੁਰੀਆਂ ਆਉਂਦੀ, ਉੱਥੇ ਲੱਕੜ ਦਾ ਕੰਮ ਕਰਦਾ। ਆ ਬੰਦੇ ਪੁੱਛ ਸਾਰੇ ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ। ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ। ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਹਾਂ ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ ਕਾਰਡ, ਜਿੰਨਿਆਂ ਨੇ ਕਾਰਡ ਬਣੇ ਜਾਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਈ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਸਾਲ ਦੇ ਲੱਗੇ ਸੀ। ਕਿਵੇਂ ਪਏ ਨਸ਼ੇ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਚਾਹ ਤਾਂ ਗਾਹ ਹੁੰਦਾ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ, ਕਿਤੇ ਕਿਸੇ ਨਾਲ ਵਾਗੇ। ਹੋ ਵੀ ਜਾਂਦੇ ਆ, ਖੇਤੀ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਾਂਦੇ? ਬਸ ਡੋਡੀ ਮਾੜੀ ਬੰਦੇ। ਅੱਛਾ ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦਾ ਜੀ। ਆਲੀ ਕਹਿੰਦਾ। ਹਾਂਜੀ ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਆ ਜੀ ਮੇਰੇ ਤਾਪੇ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ ਬਾਹਰ ਲੱਡੇ F6 ਸਾਹਮਣੇ ਦੁਕਾਨ ਆ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਪੇ। ਅੱਛਾ F6 ਸਾਹਮਣੇ ਦੁਕਾਨ ਆ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ, ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਹੋ ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ, ਕਹਿੰਦੀ ਬਿਲਕੁਲ ਨਸ਼ਾ ਬੰਦ। ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼
ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਕੱਢ ਦੋ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਭਾਈ ਰਤਾਂਗ ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ ਇੱਥੇ ਡਿਊਟੀ ਕਰੀ ਹੈ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਭਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ ਡੇਲੀ ਕਰਦਾ ਬਾਈ। ਮੈਂ ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ, ਫਰੀ ਕੋਈ ਨਹੀਂ ਲੈਂਦਾ। ਇਹ ਠੀਕ ਆ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਵੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜ਼ਿਆਦਾ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਤਵਾ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਣੇ ਹੋਗੇ ਜੀਭ ਦੇ ਥੱਲੇ। ਦੇਖੋ ਵੀਰ ਜੀ, ਮੈਂ ਖਾਣਾ, ਮੈਨੂੰ 2 ਲੱਗੀਆਂ। ਮੈਂ ਨਾਲ ਭੁੱਕੜ ਦੇ ਅੱਜ ਮੈਂ ਬਿਲਕੁਲ ਸਹੀ ਦੱਸ ਦਿੰਦਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਣਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ, ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ, ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ, ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ ਤੁਹਾਨੂੰ, ਸਟਿੱਕ ਨਹੀਂ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ। ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ? ਹੈ ਠੰਡ ਤਾਂ ਹੁਣ ਚੜ੍ਹਨੀ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾਂ ਵੀ ਘਰੇ ਬਹਿ ਜਾਓ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ ਹੈਗਾ 15-16 ਕਿਲੋਮੀਟਰ। ਹੈ ਨਾ? ਹਾਂਜੀ। ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ, ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ। ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ, ਜਿਵੇਂ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹਦਾ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ, ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ। ਹਾਂ ਜੀ। ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ, ਭੁੱਕੀ ਫੀਮ ਕਰ ਦੇਣ ਜਮਾ ਨਹੀਂ ਆਉਂਦੇ। ਅੱਛਾ। ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ, ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ, ਫਿਰ ਪਤਾ ਨਹੀਂ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ, ਜਾਵਾਂਗੇ ਮਰਦੀਆਂ ਜੀ 2। ਆਹ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਨਹੀਂ ਨਾ ਪੀਂਦੇ ਅਸੀਂ, ਸ਼ਰਾਬ ਪੀਂਦੇ ਨਹੀਂ। 300 ਰੁਪਏ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲਦੇ ਨਾ। ਸ਼ਰਾਬ ਵੀ ਇੱਕ ਨਸ਼ਾ ਹੀ ਹੈ, ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ,
ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗੇ ਨੇ ਲੈਣ? ਟੱਪ ਜਾਂਦੇ ਆਏ ਦੂਰੇ ਦੂਰੇ ਤੀਰੇ ਕਿਹੜੇ ਬੈਠ ਜਾਂਦੇ ਇੱਥੇ। ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ ਅੱਛਾ, ਇਹਦੇ ਤੁਸੀਂ ਘੁੰਮ ਜਾਂਦੇ ਆ? ਐ ਕਿਹੜਾ ਖਾਈ ਜਾਣਗੇ। ਖੜੋ ਜੀ 10 ਮਿੰਟ 10 ਮਿੰਟ ਲੱਗ ਲੱਗਣੀ ਵੀਰ ਜੀ, ਬਹੁਤ ਵੱਡੀ ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਸੀ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ। ਜਿਹੜਾ ਕਦੇ ਹਾਂਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾਂ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਤੇ ਬੰਦ ਕਰੀ ਵੀ ਆ, ਬੰਦ ਹੀ ਆ। ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ। 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ। ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ। ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ। ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਿਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਿਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ ਆਨਲਾਈਨ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਹੀ ਕਰਵਾਉਣੇ ਹੈਗੇ, ਬਣਾਉਣਗੇ, ਨਹੀਂ ਤਾਂ ਅਦਰਵਾਈਜ਼ ਉਹ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ
ਨੇ ਮਾੜਾ ਮੋਟਾ, ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ। ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ, ਬਿਲਕੁਲ ਵੀ ਨਹੀਂ ਆਈ ਹੈਗੀ। ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ, ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਇਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਤੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਤੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗੇ ਸੀ ਵੀ ਲੇਟ ਹੋ ਗਏ ਹਨਾ, ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ, ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਥ ਨਾਲ ਤਾਂ ਕਰ ਲਈਏ, ਫਿਰ ਨਾਲ ਗੱਲ ਕਰ ਲੈਂਦੇ। ਉਹ ਗੱਲ ਕਰੀ ਚਲੋ, ਆਈ ਚੱਲਿਓ ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੀ। ਸਾਨੂੰ ਤਾਂ ਇਹ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਏ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਕੇ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਆਪਾਂ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਵੇ ਜੀ। ਨਹੀਂ ਆ ਕੀ ਜਾਂਦਾ ਬਾਈ, ਨਹੀਂ ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ ਮੈਂ। ਖਾਂਦੇ ਨਹੀਂ ਇਹ ਲੱਖਾਂ ਪੁੱਛੋ ਨਾ, ਫਿਰ ਉਹਦਾ ਉਹਨਾਂ ਨੂੰ ਪੁੱਛੋ। ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ। ਹੱਥ ਬੰਨ ਕੇ ਡਾਕਟਰ ਫਾਇਦਾ ਕਰਦਾ, ਤੁਸੀਂ ਉਹ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੇ ਆ ਭਰਾ, ਸਾਨੂੰ ਦਵਾਈ ਲੈਣ ਦਿਓ, ਅਸੀਂ ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਆ, ਭੁੱਖੀ ਦੇ ਟੇਕੇ ਖੋਲਦੇ। ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨੁਕਸਾਨ ਨਹੀਂ ਇਹਦੇ ਨਾਲ। ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨੁਕਸਾਨ ਨਹੀਂ ਇਹਦਾ, ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਇਹਦਾ। ਹਾਂ, ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ, ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀ ਹੈ। ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਤਾਂ ਇਹ ਬਾਬੇ ਕਿੰਨੀ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ ਹੁਣ 3-4 ਸਾਲ। ਹੈ 3-4 ਸਾਲ ਹੋ ਗਏ ਹੁਣ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ ਬੱਲੋ ਤੋਂ? ਚੌ ਬੱਲੋ ਤੋਂ? ਨਹੀਂ, ਇੱਧਰਲੀ ਬੱਲੋ ਤੋਂ ਆਏ। ਕਹਿ ਦਿੰਦੇ ਹੋ ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਈ? ਹਾਂ। ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਜੀ। ਅੱਛਾ, ਕਿੱਥੋਂ ਆਏ ਹੋ? ਤਪੇ ਦੇ ਆ। ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਦੇ। ਤਪੇ ਤੋਂ? ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ, ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ, ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ। ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੁਹਾਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਖੇਤੀ ਦਾ। ਖੇਤੀ ਦਾ? ਘਰੇ ਇਹਦਾ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ, ਹੈ ਬੁੜੀਆਂ ਕਿਵੇਂ ਬੋਲਣਗੇ? ਪਤਾ ਹੈ ਕੀ ਪਤਾ ਵੀ ਖਾਂਦੇ ਆ। ਅੱਛਾ, ਖਾਂਦੇ ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ, ਹੈ
ਠੀਕ ਆ, ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਆ ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਹੈ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਕੁ ਆਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ ਚੋ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ? ਤੁਸੀਂ ਕਹਿੰਦੇ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਪੜ੍ਹ ਦੋ। ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ ਸਰਕਾਰੀ ਹਸਪੀਟਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਰਕਾਰ ਦੇ ਵੱਲੋਂ ਖੁਦ ਨਸ਼ੇ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ। ਤੁਹਾਨੂੰ ਅਸੀਂ ਲਾਈਨ ਜਿਹੜੀ ਕਿ ਉਹ ਦਿਖਾ ਦਿੰਦੇ ਹਾਂ, ਲੰਮੀ ਲਾਈਨ ਆ। ਇਹ ਸਾਰੇ ਜਿਹੜੇ ਕਿ ਇੱਥੇ ਖੜੇ ਨੇ ਗੋਲੀਆਂ ਲੈਣ ਦੇ ਲਈ ਆਏ ਨੇ। ਹਲੇ ਜਿਹੜੇ ਅਧਿਕਾਰੀ ਨੇ ਗੋਲੀਆਂ ਵੰਡੀਆਂ ਨੇ ਉਹ ਆਏ ਨਹੀਂ ਹੈਗੇ, ਪਰ ਉਹਨਾਂ ਦੀ ਵੇਟਿੰਗ ਦੇ ਲਈ ਕਦੋਂ ਤੋਂ ਖੜੇ ਨੇ, ਕਿੰਨਾ ਸਮਾਂ ਹੋ ਗਿਆ ਖੜਿਆਂ ਨੂੰ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋ ਸਕਦਾ ਸਾਡੇ ਨਾਲ ਕੋਈ ਨੌਜਵਾਨ, ਕੋਈ ਆਦਮੀ ਲੜ ਵੀ ਪਵੇ, ਕਿਉਂਕਿ ਅਸੀਂ ਉਹਨਾਂ ਨੂੰ ਅੱਜ ਕੈਮਰੇ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ, ਤੁਸੀਂ ਲਿਖਿਆ ਹੋਇਆ ਕਿ ਤੁਹਾਡੀ ਸਿਹਤ ਤੁਹਾਡੀ ਗੇਤ। ਇਹ ਜਿਹੜੀਆਂ ਸਲੋਗਨ ਨੇ ਇਹ ਹਸਪਤਾਲਾਂ ਦੇ ਵਿੱਚ ਆਮ ਹੀ ਮਿਲ ਜਾਂਦੇ ਨੇ। ਕਦੋਂ ਕਦੇ ਖੜੇ ਹੋ ਬਾਈ ਤੁਸੀਂ? ਕਿੰਨਾ ਕੁ ਟਾਈਮ ਹੋ ਗਿਆ? ਆ ਜਾਓ ਉਰੇ ਨੂੰ, ਆ ਜਾਓ ਉਰੇ ਨੂੰ, ਆ ਜਾਓ। 9 ਵਜੇ ਦਵਾਈ ਮਿਲਣ ਲੱਗ ਜੂ ਸਾਨੂੰ। 8 ਵਜੇ ਅਸੀਂ ਆਉਂਦੇ ਆ, ਤਕਰੀਬਨ 22 ਜ਼ਿਆਦਾ ਰਸ਼ ਤੋਂ ਡਰਦੇ 9 ਵਜੇ ਦੇ ਨਾਲ 9:15 ਵਜੇ ਨਾਲ ਦਵਾਈ ਵੰਡਣੀ ਸ਼ੁਰੂ ਹੋ ਜੂਗੀ। ਪਰ ਜਿੰਨੀ ਕਿਸੇ ਨੂੰ ਡੋਜ਼ ਲਾਈ ਹੈ, ਕਿਸੇ ਨੂੰ 2 ਲਾਈਆਂ, ਕਿਸੇ ਨੂੰ 1 ਲਾਈ ਹੈ, ਕਿਸੇ ਨੂੰ ਬਾਈ 3 ਲਾਈਆਂ। ਨਸ਼ਾ ਖਾਣ ਚਾਹੇ ਜਾਂ ਖਾਂਦਾ ਸੀ ਉਹ ਜਿਹੇ ਹਿਸਾਬ ਨਾਲ ਦੇ ਦਿੰਦੇ। ਹਫ਼ਤੇ ਦੀ ਵੀ ਦੇ ਦਿੰਦੇ, 1 ਦਿਨ ਦੀ ਵੀ ਦੇ ਦਿੰਦੇ, 10 ਦਿਨ ਦੀ ਵੀ ਦੇ ਦਿੰਦੇ। ਜੇ ਡਾਕਟਰ ਤੋਂ ਲਿਖਾ ਲਈਏ ਤਾਂ 14 ਦਿਨ ਦੀ ਵੀ ਦੇ ਦਿੰਦੇ। ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ? ਬਾਈ ਇੱਥੇ ਬਠਿੰਡੇ ਜ਼ਿਲ੍ਹੇ ਦੇ ਵੀ ਆ, ਕੜੈਲਾ ਕੜੈਲੀ, ਜੇਠੂ ਕੇ, ਇਹ ਤਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਨੇ। ਇੱਕ ਅੱਧਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੋਰ ਵੀ ਹੋਊ, ਬਾਕੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। 16-17 ਪਿੰਡਾਂ ਦੇ ਮੁੰਡੇ ਆਉਂਦੇ ਆ ਬਾਈ। ਕਿਲਮਾ ਮੋੜ ਤਾਜੋ ਤਪਾ ਸਾਰਾ ਹੀ ਹੁੰਦਾ ਹੈਗਾ। 16-17 ਤੁਸੀਂ ਤਾਂ ਪੰਜਾਬ ਦੇ ਲੱਗਦੇ ਨਹੀਂ, ਤੁਸੀਂ ਕਿੱਥੋਂ? ਯੂਪੀ ਚ ਹੈਗੇ ਹਾਂ, ਤੋਂ ਇੱਥੇ ਰਹਿੰਦੇ 20-25 ਸਾਲ ਹੋ ਗਏ। ਅੱਛਾ, ਯੂਪੀ ਵਾਲੇ ਵੀ ਇਹ ਲੱਗ ਗਏ ਗੋਲੀਆਂ ਖਾਣ? ਹਾਂਜੀ। ਪਹਿਲਾਂ ਕੀ ਖਾਂਦੇ ਸੀ? ਪਹਿਲਾਂ ਤਾਂ ਅਭੀ ਕਿਉਂਕਿ ਜਿਹੜੀ ਜੋ ਮਿਲ ਜਾਂਦਾ ਸੀ ਉਹ ਖਾ ਲੈਂਦੇ ਸੀ। ਹਾਂ, ਹੁਣ ਤਾਂ ਇੱਧਰ ਹੀ ਗੋਲੀਆਂ ਲੈਂਦੇ ਆ। ਕਿੰਨੀਆਂ ਮਿਲ ਜਾਂਦੀਆਂ ਨੇ ਇੱਕ ਦਿਨ? ਹਫ਼ਤੇ ਦੇ ਇੱਕ ਗੋਲੀ ਰੋਜ਼ ਦੀ ਹੈਗੀ, ਹਫ਼ਤੇ ਦੀ ਮਿਲਦੀ 7 ਗੋਲੀਆਂ। ਅੱਛਾ, ਹਾਂਜੀ। ਇਹਦੇ ਬਲੈਕ ਵੀ ਹੁੰਦੀ ਆ ਗੋਲੀਆਂ ਦੀ, ਵੇਚ ਬੂਚ ਵੀ ਦਿੰਦੇ ਆ? ਬਲੈਕ ਬਲੂਕ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਇਹ ਤਾਂ ਗਲਤ ਗੱਲ ਹੈਗੀ। ਨਹੀਂ,
ਜਿਹੜੇ ਖਾਂਦੇ ਆ ਬਾਈ ਦੇਖੋ ਉਹ ਤਾਂ ਇੱਥੇ ਕੋਈ ਵੀ ਨਹੀਂ ਉਹ ਕਰਦਾ, ਜਿਹੜਿਆਂ ਦੇ ਕਿਸੇ ਦੇ ਵਿੱਚ ਨਜਾਇਜ਼ ਬਣਾਏ ਹੋਏ ਆ ਉਹ ਭਾਈ ਵੇਚ ਵੀ ਦਿੰਦੇ ਆ, ਉਹ ਵੇਚ ਵੀ ਦਿੰਦੇ ਆ। ਇਹ ਡਾਕਟਰਾਂ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਫੜੀਏ ਉਹਨਾਂ ਨੂੰ ਅਸੀਂ ਜਿਹੜੇ ਨਹੀਂ ਖਾਂਦੇ। ਇੱਕ ਮਿੰਟ ਆਉਣੇ ਆ ਬਈ, ਸਾਰਿਆਂ ਨੂੰ ਕੱਲੇ ਕੱਲੇ ਨੂੰ ਪੁੱਛਾਂਗੇ। ਅੱਜ ਅਸੀਂ ਇੱਥੇ ਤਾਂ ਕਰਕੇ ਆਏ ਆ। ਕਿੰਨੀ ਉਮਰ ਹੋ ਗਈ ਬਈ ਤੁਹਾਡੀ? ਮੇਰੀ ਹੋਊਗੀ 34 ਸਾਲ ਹੋਊ। 34 ਸਾਲ? ਹਾਂ 34-35 ਸਾਲ ਹੋਊ। ਮੂੰਹ ਕਿਉਂ ਲੁਕੋਇਆ? ਮੂੰਹ ਤਾਂ ਲੁਕਾਉਣਾ ਪੈ, ਆਇਡੈਂਟੀ ਤਾਂ ਲੁਕਾਉਣੀ ਪੈਂਦੀ ਆ ਉਹਦੀ। ਨਹੀਂ ਯਾਰ ਕਾਹਨੂੰ ਮੂੰਹ ਦਿਖਾਉਣਾ ਯਾਰ। ਜ਼ਰੂਰ ਇਹ ਕਿਹੜਾ ਕੋਈ ਪਿੰਡ ਕਿਹੜਾ? ਬਠਿੰਡੇ ਜ਼ਿਲ੍ਹੇ ਚ ਜੇਠੂ। ਬਸ ਨੇੜੇ ਤੇੜੇ ਦਾ ਹੀ ਹੈ। ਨਹੀਂ ਨੇੜੇ ਤੇੜੇ ਨਹੀਂ, ਬਠਿੰਡੇ ਜ਼ਿਲ੍ਹੇ ਜੇਠੂ ਕੇ ਪਿੰਡ। ਜੇਠੂ ਕੇ ਪਿੰਡ। ਹਾਂ ਨਹੀਂ ਘਰੇ ਨਹੀਂ ਕੁਛ ਕਹਿੰਦੇ ਵੀ ਤੁਸੀਂ ਆ ਕਿੱਧਰ ਤੜਕੀ ਚੱਲ ਪੈਂਦੇ ਹੋ ਯਾਰ, ਨਾ ਚੱਜ ਨਾਲ ਚਾਹ ਪੀਂਦੇ ਹੋ ਨਾ ਪਾਣੀ ਪੀਂਦੇ ਹੋ, ਤੜਕੀ ਚੱਕ ਕੇ ਕਦੇ ਸਾਈਕਲ ਕਦੇ ਮੋਟਰਸਾਈਕਲ ਕਿੱਧਰ ਨੂੰ ਚੱਲ ਪੈਂਦੇ ਹੋ? ਘਰੇ ਨਹੀਂ ਕੋਈ ਬੋਲਦਾ? ਬੋਲਦੇ ਤਾਂ ਹੈਗਾ ਵੀ ਔਖਾ ਤਾਂ ਹੈਗਾ, ਪਰ ਜਿਹੜੇ ਹੁਣ ਖਾਣੇ ਆ ਪਹਿਲਾਂ ਤੋਂ ਹੀ ਖੇਤੀਬਾੜੀ ਦਾ ਕੰਮ ਹੀ ਇਹੋ ਜਿਹਾ ਬਾਈ, ਜਾਂ ਮਜ਼ਦੂਰੀ ਦਾ ਕੰਮ ਹੀ ਇਹੋ ਜਿਹਾ ਵੀ ਜਦੋਂ 12-14 ਘੰਟੇ ਲੇਬਰ ਦਾ ਕੰਮ ਕਰਨਾ ਜਾਂ ਕਣਕ ਵੱਢਣੀ ਹੈ ਬਹੁਤ ਮੁਸ਼ਕਿਲ ਨਾਲ। ਹਰ ਇੱਕ ਬੰਦਾ ਨਸ਼ਾ ਖਾਂਦਾ, ਹਰ ਇੱਕ ਖਾਂਦਾ। ਨਹੀਂ ਲੱਗਦਾ, ਪਹਿਲਾਂ ਵੀ ਅਸੀਂ ਖਾਂਦੇ ਸੀ, ਕੋਈ ਹੋਰ ਚੀਜ਼ ਖਾ ਲੈਂਦੇ ਸੀ, ਨਾਲ ਤਾਂ ਪੈਸਾ ਲੱਗਦਾ ਸੀਗਾ। ਹੁਣ ਮਤਲਬ ਵੀ ਇਹਦੀ ਡੋਜ਼ ਵੀ ਉਹ ਜਿਹੇ ਹਿਸਾਬ ਤੇ ਸਰਕਾਰ ਘਟਾਈ ਜਾਂਦੀ ਆ, ਹੌਲੀ ਹੌਲੀ ਕਰਕੇ ਬੰਦਾ ਵੀ ਉਹ ਕਰ ਸਕਦਾ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਦੋ ਖਾ ਜਾਂਦੇ? ਹਾਂ ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ ਇਹ, ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਮੈਨੂੰ ਕੋਈ ਫਰਕ ਨਹੀਂ ਪਿਆ ਨਾ ਸੈਕਸ ਪੱਖੋਂ ਨਾ ਕਿਸੇ ਹੋਰ ਪੱਖੋਂ। ਮੈਂ ਤਕਰੀਬਨ 3.5 ਸਾਲ ਦਾ ਇਹ ਦਵਾਈ ਲੈ ਰਿਹਾ। ਤੁਹਾਡੀ ਕਿੰਨੀ ਉਮਰ ਆ ਬਾਈ? ਜੀ ਮੇਰੀ 40 ਸਾਲ ਦੀ ਉਮਰ ਹੈ ਜੀ। 40 ਸਾਲ? ਕਿਹੜਾ ਪਿੰਡ ਆ? ਇੱਥੋਂ ਲੋਕਲ ਹੀ ਆ ਜੀ। ਲੋਕਲ ਹੀ? ਹਾਂਜੀ। ਕਿੰਨੀਆਂ ਗੋਲੀਆਂ ਖਾ ਜਾਂਦੇ ਇੱਕ ਦਿਨ 'ਚ? ਭਾਈ ਦੋ ਹੀ ਮਿਲਦੀਆਂ ਨੇ, ਦੋ ਹੀ ਖਾਂਦੇ ਜੀ। ਦੋ ਹੀ ਮਿਲਦੀਆਂ, ਦੋ ਹੀ ਖਾਂਦੇ? ਹਾਂਜੀ। ਇੱਕ ਤੜਕੇ ਇੱਕ ਸ਼ਾਮ ਨੂੰ ਹੈ? ਹਾਂਜੀ ਹਾਂਜੀ ਬੰਨੀਆਂ ਹੋਈਆਂ ਨੇ? ਹਾਂਜੀ ਬੰਨੀਆਂ ਹੋਈਆਂ ਜੀ ਵੀਰੇ। ਅੱਛਾ ਤੁਹਾਡੀ ਕਿੰਨੀ ਉਮਰ ਹੈ ਜੀ? 50 ਸਾਲ ਹੈ ਜੀ। 50 ਸਾਲ? ਹਾਂਜੀ। ਕਿਹੜੇ ਪਿੰਡ ਤੋਂ? ਤਪੇ ਤੋਂ ਹੀ। ਤਪੇ ਤੋਂ? ਹਾਂਜੀ। ਜਾਲੀ ਕਿੰਨੇ ਗਾਉਂਦੇ ਨੇ ਇੱਥੇ ਜਿਹੜੇ ਤੁਹਾਨੂੰ ਐ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਪਤਾ ਬਾਈ, ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਹਾਂ ਜਿਵੇਂ ਕੋਈ ਬਾਹਰ ਹਸਪਤਾਲ ਦਾ ਕੋਈ ਬੰਦਾ ਹੋਵੇ ਇਹਨਾਂ ਦਾ ਜਿਹੜਾ ਵੇਚਦਾ ਉਹਨੂੰ ਐ ਫੜਿਆ ਜਾ ਸਕਦਾ। ਕਿਵੇਂ ਬਾਈ? ਜਿਵੇਂ ਬਾਹਰ ਕੋਈ ਅਧਿਕਾਰੀ ਹੋਵੇ ਜਾਂ ਪ੍ਰਾਈਵੇਟ ਹੋਵੇ ਸਰਕਾਰ ਇਹਨਾਂ ਦਾ, ਜਿਵੇਂ ਬਾਹਰ ਕੋਈ ਵੇਚਦਾ ਉਦੋਂ ਫੜਿਆ ਜਾ ਸਕਦਾ ਉਹ। ਇੱਥੇ ਤਾਂ ਸਾਡਾ ਤਾਂ ਆਪਦਾ ਹੀ ਨਹੀਂ ਸਰਦਾ ਸੀ ਕੀ ਵੇਚਣਾਗਾ। ਆਪਣਾ ਬੰਦਾ ਬਾਹਰ ਛੱਡ ਕੇ ਇੱਥੋਂ ਦਵਾਈ ਲੈ ਕੇ ਜਾਊ ਬੰਦਾ ਜਿਹੜਾ ਛੋਟੀ ਉਮਰ ਦਾ, ਤੁਸੀਂ ਜਦੋਂ ਬਾਹਰ ਉਹ ਕਰੋਗੇ ਪੈਸੇ ਦਿਖਾ ਕੇ ਬਾਈ ਦੇ ਦਿਓ, ਐਂ ਫੜ ਸਕਦੇ ਹੋ ਬੰਦੇ ਨੂੰ। ਅੱਛਾ ਉੱਦਾਂ ਨਹੀਂ ਕੋਈ ਰਾਹ ਦਿੰਦਾ ਬਾਈ, ਉੱਦਾਂ ਨਹੀਂ ਕੋਈ ਦੱਸਦਾ। ਉੱਦਾਂ ਨਹੀਂ ਬਾਈ, ਸਾਰਿਆਂ ਨੂੰ ਔਖਾ ਕਰ। ਜਿਵੇਂ ਕੁੱਟ ਕੇ ਹੁਣ ਸਾਰੇ ਕੰਮ ਵਾਲੇ ਬੰਦੇ ਆ, ਡੇਲੀ ਲਾਈਨ 'ਚ ਤਾਂ ਕਿਸੇ ਤੋਂ ਖੜਿਆ ਨਹੀਂ ਜਾਂਦਾ। ਹੁਣ ਜਿਹੜੇ ਕੰਮ ਵਾਲੇ ਆ ਉਹਨਾਂ ਨੂੰ ਵੀ ਔਖਾ ਹੋ ਜੂ। ਐਂ ਤਾਂ ਡੇਲੀ ਤਾਂ ਹਸਪਤਾਲ ਜਾਇਆ ਨਹੀਂ ਜਾਂਦਾ। ਹੁਣ ਜਿਹੜੇ ਵੇਚਦੇ ਆ ਉਹ ਤਾਂ ਖਾਂਦੇ ਵੀ ਨਹੀਂ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੋਣੀ। ਇਹ ਤਾਂ ਸਾਨੂੰ ਹੀ ਔਖਾ ਹੋਣਾ ਖਾਣ ਵਾਲਿਆਂ ਨੂੰ। ਲੱਗੇ ਹੋਏ ਉਹ ਕਰਦੇ ਹੋਣਗੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ ਜਿਹੜੇ ਨਿੱਕੀ ਨਿੱਕੀ? ਘੱਟ ਤੋਂ ਘੱਟ 18-20 ਸਾਲ ਤੋਂ ਥੱਲੇ ਗਿਆ। ਹਾਂ ਇਹ ਘੱਟ ਤੋਂ ਘੱਟ 18-20 ਸਾਲ ਦੀ ਉਮਰ ਦੇ ਜਿਹੜੇ ਨੌਜਵਾਨ ਨੇ ਉਹ ਵੀ ਗੋਲੀਆਂ ਇੱਥੋਂ ਲੈ ਕੇ ਜਾਂਦੇ ਨੇ। ਤੇ ਇਹਨਾਂ ਲੋਕਾਂ ਦਾ ਕਹਿਣਾ ਕਿ ਉਹ ਗਾਹਾਂ ਜਾ ਕੇ ਵੇਚਦੇ ਨੇ। ਇੱਥੇ ਇਹਨਾਂ ਗੋਲੀਆਂ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਕਿ ਨਾਟ ਫॉर ਸੇਲ, ਕਿ ਗੌਰਮੈਂਟ ਦੀ ਚੀਜ਼ ਆ, ਇਸ ਨੂੰ ਤੁਸੀਂ ਸੇਲ ਨਹੀਂ ਕਰ ਸਕਦੇ, ਇਸ ਨੂੰ ਤੁਸੀਂ ਗਾਹਾਂ ਵੇਚ ਨਹੀਂ ਸਕਦੇ। ਪਰ ਇਹ ਤਸਵੀਰਾਂ ਹਰ ਇੱਕ ਹਸਪੀਟਲ ਦੀਆਂ ਮਿਲ ਜਾਣੀਆਂ ਨੇ, ਖਾਸ ਕਰਕੇ ਪੰਜਾਬ ਦੇ ਹਸਪਤਾਲਾਂ ਦੀਆਂ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਮੁਹੱਲਾ ਕਲੀਨਿਕ ਬਣਾਵਾਂਗੇ, ਜਿੱਥੇ ਸਰਕਾਰ ਨੇ ਕਿਹਾ ਕਿ ਅਸੀਂ ਸਿਹਤ ਸਹੂਲਤਾਂ ਦੀ ਗੱਲ ਕਰਾਂਗੇ, ਸਿਹਤ ਸਹੂਲਤਾਂ ਦੀ ਜਿਹੜੀ ਕਿ ਅਸੀਂ ਪਹਿਲ ਦੇ ਆਧਾਰ 'ਤੇ ਉਸ ਨੂੰ ਤਰਜੀਹ ਦੇਵਾਂਗੇ। ਪਟਿਆਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਡਾ ਜਿਹੜਾ ਕਿ ਤਾਮਝਾਮ ਕੀਤਾ ਜਾਂਦਾ ਹੈ, ਤਾਂ ਉੱਥੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ। ਬੜੇ ਦਿਨਾਂ ਤੋਂ ਕੋਸ਼ਿਸ਼ ਸੀ ਕਿ ਇਸ ਹਸਪੀਟਲ ਦੀ ਜਿਹੜੀ ਕਿ ਕਵਰੇਜ ਆ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਹਲੇ ਆਏ ਨਹੀਂ ਕੋਈ ਹੈ। ਸਰੀਰ ਟੁੱਟੀ ਜਾਂਦਾ ਹਾਂ ਸਰੀਰ ਟੁੱਟੀ ਜਾਂਦਾ। 60 ਸਾਲ 60 ਸਾਲ ਦੀ ਉਮਰ ਹੋ ਗਈ ਮੇਰੀ। ਹਾਂ 40 ਸਾਲ ਹੋ ਗਏ ਖਾਂਦੇ। ਹਾਂ ਤੇ ਮੈਂ ਆਹ ਦਵਾਈ ਨਾਲ ਸਾਰਦਾ ਹੁਣ। ਇੱਕ ਗੋਲੀ ਖਾਂਦਾ। ਹਾਂ ਕੰਮ ਕੀ ਕਰਦੇ ਹੋ? ਲੱਕੜ ਦਾ ਕੰਮ ਕਰਦਾ, ਕਾਰੀਗਰ ਹਾਂ ਮੈਂ, ਤਰਖਾਣਾ। ਅੱਛਾ ਲੱਕੜ ਦਾ ਕੰਮ ਕਰਦਾ। ਹਾਂ ਤੇ ਉੱਥੇ ਬਸ ਸੋਫੇ ਬਣਾਉਣਾ, ਢਾਂਚੇ ਬਾਹਰ ਦੇ ਬਹੁਤ ਪੁਰੀਆਂ ਦੇ, ਉੱਥੇ ਲੱਕੜ ਦਾ ਕੰਮ ਕਰਦਾ। ਆਹ ਬੰਦੇ ਪੁੱਛ ਸਾਰੇ, ਮੈਂ ਲੱਕੜ ਦਾ ਕੰਮ ਕਰਦਾ। ਅਫਸੋਸ ਹੁੰਦਾ ਵੀ ਨਸ਼ੇ ਤੇ ਲੱਗ ਗਏ? ਹਾਂ ਇਹ ਤੋਂ ਬਿਨਾਂ ਮੈਂ ਉੱਠ ਨਹੀਂ ਸਕਦਾ। ਹੈ ਕੰਮ ਹੀ ਨਹੀਂ ਹੁੰਦਾ ਸਰ। ਨਹੀਂ ਕੁੱਤਿਆਂ ਨੂੰ ਬੈਠੇ ਰਹਿੰਦੇ ਆ ਅਸੀਂ, ਮਾਰੇ ਕੁੱਤਿਆਂ ਨੂੰ ਬੈਠੇ ਰਹਿੰਦੇ, ਕੰਮ ਨਹੀਂ ਹੁੰਦਾ, ਉੱਠਿਆ ਨਹੀਂ ਜਾਂਦਾ ਬਸ।
ਇਹ ਆਧਾਰ ਕਾਰਡ ਦਿਖਾ ਕੇ ਗੋਲੀਆਂ ਲੈ ਜਾਵੇ। ਆਧਾਰ ਕਾਰਡ ਦਿਖਾ ਕੇ। ਕਿੰਨੀ ਉਮਰ ਆ ਬਾਈ ਤੁਹਾਡੀ? 40 ਸਾਲ ਜੀ। ਕਿਹੜੇ ਥਾਂ ਤੋਂ? ਹਾਲੀ ਕਾ ਤੋਂ ਜੀ। ਆਲੀ ਕਿਆਂ ਤੋਂ? ਹਾਂ ਜੀ। ਕਿੰਨੇ ਜ਼ਿਲ੍ਹੇ ਇੱਥੇ? 2 ਜ਼ਿਲ੍ਹੇ ਆਉਂਦੇ ਨੇ ਇੱਥੇ ਗੋਲੀਆਂ ਲੈਣ? ਹਾਂ ਕਈ ਜ਼ਿਲ੍ਹੇ ਨੇ ਜੀ। ਕਈ ਜ਼ਿਲ੍ਹੇ ਆਉਂਦੇ ਨੇ? ਸਾਰੇ ਆਹ ਨੇੜੇ ਨੇੜੇ ਪਿੰਡਾਂ ਦੇ ਸਾਰੇ ਆਉਂਦੇ ਆ। ਮਾਨਸਾ ਹੈ ਕਾਰਡ, ਜਿੰਨਿਆਂ ਨੇ ਕਾਰਡ ਬਣੇ ਆਉਂਦੇ ਹੀ ਹੈ। ਡੇਲੀ 700 ਬੰਦਾ ਲੈ ਜਾਂਦਾ ਜੀ। ਕਿੰਨੀਆਂ ਗੋਲੀਆਂ ਲੈ ਕੇ ਜਾਂਦੇ ਹੋ ਇੱਕ ਵਾਰੀ ਆ ਕੇ? 14 ਗੋਲੀਆਂ, 2 ਗੋਲੀਆਂ ਲੱਗੀਆਂ ਹੋਈਆਂ ਜੀ। 14 ਗੋਲੀਆਂ? ਹਾਂਜੀ ਹਫਤੇ ਦੀ। ਕਦੋਂ ਲੱਗ ਗਏ ਸੀ ਨਸ਼ਾ ਕਰਨ? ਬਹੁਤ ਟਾਈਮ ਹੋ ਗਿਆ ਜੀ। ਹੋਵਾਂਗੇ 18 ਕੁ ਸਾਲ ਦੇ ਜੋ ਲੱਗੇ ਸੀ। ਅੱਛਾ। ਫੁੱਕੀ ਨਸ਼ੇ ਤੇ ਕਿਵੇਂ ਪਏ? ਨਸ਼ਾ ਕਿਵੇਂ ਕਰਨ ਲੱਗੇ? ਚਾਹ ਚ ਹੀ ਲੱਗ ਗਏ? ਉਹ ਚਾਹ ਤਾਂ ਗਾਹਾਂ ਹੁੰਦੇ ਜੀ, ਕੰਮ ਹੀ ਹੈ ਸਾਡੇ ਮਿਸਤਰੀਆਂ ਨਾਲ ਵਾਗੇ ਕਿਤੇ ਕਿਸੇ ਨਾਲ ਵਾਗੇ। ਦਿਹਾੜੀ ਨਾਲ ਤਾਂ ਹੋਰ ਵੀ ਜਾਂਦੇ ਆ, ਖੇਤੀ ਤਾਂ ਹੋਰ ਵੀ ਕਰਦੇ ਆ, ਸੋਫੀ ਰਹਿੰਦੇ ਨੇ ਜਾਂ ਅੰਮ੍ਰਿਤ ਛਕੇ ਹੋਏ ਨੇ ਜਿਨ੍ਹਾਂ ਦੇ। ਬਸ ਅੱਡੋ ਅੱਡੀ ਮਾਣਾ ਜੀ ਬੰਦੇ ਦਾ। ਅੱਛਾ। ਬਸ ਲੱਗ ਗਏ ਬਸ। ਸਾਰੀ ਦਿਮਾਗ ਦੀ ਖੇਡ ਆ ਵੀ ਦਿਮਾਗ ਜਿੱਥੇ ਲੱਗ ਗਿਆ ਲੱਗ ਗਿਆ। ਤੁਸੀਂ ਬਾਈ ਗੋਲੀ ਲੈਣ ਆਏ ਤੁਸੀਂ? ਹਾਂਜੀ ਗੋਲੀ ਲੈਣਾ ਹੈ। ਕਿਹੜੇ ਪਿੰਡ ਤੋਂ ਆਏ ਹੋ? ਆਲੀ ਕਹਿੰਦੇ ਜੀ। ਆਲੀ ਕਹਿੰਦੇ। ਹਾਂਜੀ। ਫਿਰ ਤਾਂ ਜੋੜੀ ਬਣਾ ਕੇ ਆਏ ਹੋਗੇ ਨਾ ਵੀ ਚੱਲ ਚੱਲੀਏ। ਚਾਚੇ ਤਾਏ ਦੇ ਮੁੰਡੇ ਜੀ। ਅੱਛਾ। ਹਾਂਜੀ। ਕਿੰਨਾ ਕੁ ਖਾ ਜਾਂਦੇ ਹੋ ਗੋਲੀਆਂ ਇੱਕ ਦਿਨ ਚ? 2? ਮੈਂ ਜੀ 2 ਖਾਨਾ ਜੀ। 2 ਖਾਂਦੇ? ਹਾਂਜੀ। ਕੰਮ ਕੀ ਕਰਦੇ ਹੋ? ਮੋਟਰਸਾਈਕਲ ਜੀ। ਮੋਟਰਸਾਈਕਲਾਂ ਦਾ? ਹਾਂਜੀ ਇੱਥੇ ਹੀ ਦੁਕਾਨ ਹੈ ਜੀ ਮੇਰੀ ਤਾਂ। ਸਮਾਰ ਵੀ ਦਿੰਦੇ ਹੋ ਮੋਟਰਸਾਈਕਲ ਕਿ ਗੋਲੀ ਲਾ ਕੇ ਪੀਣ ਕ ਲੱਗੀ ਰਹਿੰਦੀ ਹੈ? ਸਮਾਰ ਵੀ ਦਿੰਨੇ ਜੀ। ਹੈਂ? ਸਮਾਰ ਵੀ ਦਿੰਨੇ। ਅੱਛਾ। ਬਾਹਰ ਲੱਡੇ F6 ਸਾਹਮਣੇ ਦੁਕਾਨ ਹੈ ਜੀ ਮੇਰੀ। ਬਾਹਰ ਲੱਡੇ ਇੱਥੇ ਹੀ ਤਾਂ ਪਈ। ਅੱਛਾ। F6 ਸਾਹਮਣੇ ਦੁਕਾਨ ਹੈ ਜੀ ਮੇਰੀ। ਕਿਵੇਂ ਬਾਈ? ਨਸ਼ਾ ਨਹੀਂ ਹੈਗਾ ਗੋਲੀ 'ਚ ਜੀ। ਇਹ ਸਿਰਫ ਨੱਕ ਨਹੀਂ ਵਗਦਾ ਬੰਦੇ ਦਾ, ਬੰਦੇ ਨੂੰ ਲੈਟਰੀਆਂ ਨਹੀਂ ਲੱਗਦੀਆਂ, ਸਿਰ ਦਰਦ ਨਹੀਂ ਕਰਦਾ, ਲੱਤਾਂ ਦਰਦ ਨਹੀਂ ਕਰਦੀਆਂ, ਬੰਦਾ ਆਪਣਾ ਰੂਟੀਨ ਦਾ ਕੰਮ ਕਰਦਾ, ਨਾ ਕਿ ਇਹਦੇ 'ਚ ਕੋਈ ਨਸ਼ਾ ਹੈ। ਕੋਈ ਨਸ਼ਾ ਨਹੀਂ ਇਹਦੇ 'ਚ। ਨਹੀਂ ਫਿਰ ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਹਿੰਦੇ ਹੋ? ਇਹ ਗੋਲੀ 'ਚ ਨਹੀਂ ਹੈ ਬਾਈ ਨਾ। ਹੁਣ ਫੀਮ ਸਾਨੂੰ ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਦਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਇੱਥੇ। ਜਦੋਂ ਹੁਣ ਸਾਨੂੰ ਕਿਤੋਂ ਮਿਲਦਾ ਨਹੀਂ ਕੁਛ, ਪਰਚਾ ਪੈਂਦਾ NDPS ਦਾ 10-10 ਸਾਲ ਦੀ ਜਿਹਦੇ 'ਚ ਕੈਦ ਹੈ, ਫਿਰ ਅਸੀਂ ਬਾਈ ਮਜਬੂਰ ਹੋਏ ਇੱਥੇ ਕਾਰਡ ਬਣਾਏ ਆ ਤੇ ਇੱਥੇ ਹਫ਼ਤੇ ਬਾਅਦ ਆਉਂਦੇ ਆ, ਦਵਾਈ ਲੈ ਜਾਂਦੇ ਆ, ਆਪਦਾ ਰੂਟੀਨ ਦਾ ਕੰਮ ਕਰਦੇ ਆ। ਕਿਸੇ ਤੇ ਕੋਈ ਪਰਚਾ ਨਹੀਂ, ਜਿੰਨੇ ਬੰਦੇ ਬੈਠੇ ਇੱਥੇ ਕੋਈ ਵੀ ਪਰਚਾ ਹੋਵੇ ਕਿਸੇ ਤੇ। ਪਰ ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬੰਦ ਕਰਨ ਤੇ ਲੱਗੇ ਹੋਏ ਆ। ਕਹਿੰਦੀ ਬਿਲਕੁਲ ਨਸ਼ਾ ਬੰਦਾ, ਡੋਜ਼ ਘਟਾਈ ਜਾਂਦੇ ਆ ਬਾਈ। ਅਸੀਂ ਪੜ੍ਹਦੇ ਆ, ਮੈਂ ਪੜ੍ਹਿਆ ਹੋਇਆ, ਇੰਡੀਅਨ ਆਰਮੀ ਦਾ ਸਾਬਕਾ ਸੋਲਜਰ ਹੈ। ਡੋਜ਼ ਘਟਾਈ ਜਾਂਦੇ ਆ ਤੇ ਸਾਨੂੰ ਵੀ ਪਤਾ ਲੱਗਦਾ ਵੀ ਡੋਜ਼ ਘਟਾਈ ਜਾਂਦੇ ਆ। ਬਸ ਆ 6 ਮਹੀਨਿਆਂ 'ਚ ਕੋਈ ਸਾਲ 'ਚ ਛੱਡ ਦੇਣਾ ਇਹ ਗਰੋਹ ਅਗਲਾ ਵੜ ਦੂ। ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ ਫਿਰ? ਉੱਥੇ ਬਾਈ ਰਤਾਂਗ, ਮੈਂ ਜ਼ਿਆਦਾਤਰ ਸ੍ਰੀਨਗਰ ਏਰੀਏ ਦੀ ਡਿਊਟੀ ਕਰੀ ਹੈ। ਰਤਾਂਗ, ਸ੍ਰੀਨਗਰ, ਧਰਮਸ਼ਾਲਾ, ਪਾਲਮਪੁਰ, ਹਿਮਾਚਲ, ਇੱਥੇ ਡਿਊਟੀ ਕਰੀ ਹੈ ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਹਾਂ ਅਸੀਂ ਤਾਂ ਭਰੀਆਂ ਵੱਢ ਕੇ ਰੱਖ ਲੈਂਦੇ ਸੀ। ਹਾਂ ਭਰੀਆਂ ਵੱਢ ਕੇ ਅੱਜ ਵੀ ਜੇ ਕੋਈ ਰਤਾਂਗ ਜਾਵੇ ਜਾਂ ਸ੍ਰੀਨਗਰ ਦੇ ਏਰੀਏ 'ਚ ਜਾਵੇ ਜਾਂ ਜੰਮੂ ਜਾਵੇ, ਮੈਂ ਦਾਅਵੇ ਨਾਲ ਕਹਿਣਾ ਵੀ ਜਿੰਨੇ ਫੌਜੀਆਂ ਦੇ 80% ਦੇ ਤੁਸੀਂ ਬੈਗਾਂ 'ਚੋਂ ਭੁੱਕੀ ਕੱਢ ਸਕਦੇ ਹੋ। ਪੰਜਾਬੀ ਆ ਜਿਹੜੇ, ਉਹਨਾਂ ਨੂੰ ਪਤਾ ਵੀ ਇਹਦੇ 'ਚ ਨਸ਼ਾ ਹੈ। ਫੌਜੀ ਤਾਂ ਕਹਿੰਦੇ ਫਿੱਟ ਹੀ ਬੜੇ ਹੁੰਦੇ ਆ, ਕਹਿੰਦੇ ਫੌਜੀ ਤਾਂ ਫਿੱਟ ਹੀ ਬੜੇ ਹੁੰਦੇ ਆ, ਚਾਹੇ ਦੀ ਡਿਊਟੀ ਤੇ ਚਾਹੇ ਦੀ ਆਫ ਡਿਊਟੀ ਆ। ਨਹੀਂ ਬਾਈ ਫਿੱਟ ਤਾਂ ਮੈਂ ਵੀ ਅੱਜ 52-53 ਸਾਲ ਦਾ। ਐ ਭੱਜ ਲੈਨੇ ਹੋ? ਬਿਲਕੁਲ ਭੱਜ ਲਾਂਗੇ ਬਾਈ। ਕਿੰਨੇ ਕਿਲੋਮੀਟਰ ਭੱਜ ਲੈਨੇ ਹੋ? 3 ਕਿਲੋਮੀਟਰ ਬਿਨਾਂ ਰੁਕਿਆ ਭੱਜ ਸਕਦਾ। ਡੇਲੀ ਕਰਦਾ ਬਾਈ ਮੈਂ। ਮੁੰਡਿਆਂ ਨੂੰ, ਮੇਰੇ ਪਿੰਡ ਦਿਆਂ ਨੂੰ, ਭਰਤੀ ਹੋਣ ਵਾਲਿਆਂ ਨੂੰ ਭਜਾਉਣਾ ਵੀ ਹੈ। ਫਰੀ ਕੋਈ ਪੈਸਾ ਨਹੀਂ ਲੈਂਦਾ ਵੀਰੇ। ਗੱਲਾਂ ਕਰਨ ਦੀਆਂ ਇਹ ਠੀਕ ਹੈ ਵੀ ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ, ਖਾਣ ਦੇ, ਨਸ਼ੇ ਦੇ, ਭੁੱਕੜ ਦੇ। ਕਿਉਂਕਿ ਜਿੱਥੇ ਵੀ ਜਾਂਦੇ ਆ, ਬਿਹਾਰ 'ਚ ਜਾਂਦੇ ਆ, ਯੂਪੀ ਜਾਂਦੇ ਆ, ਉੱਥੇ ਤਾਂ ਜਾਂ ਰਾਜਸਥਾਨ ਜਿਆਦਾ ਬਾਰਡਰ ਏਰੀਆ ਡਿਊਟੀ ਲੱਗਦੀ ਹੈ, ਉੱਥੇ ਤਾਂ ਇਹ ਆਮ ਮਿਲਦੀ ਹੈ। ਇਹ ਸਾਡੇ ਪੰਜਾਬ 'ਚ ਹੀ ਕੁਛ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ, ਕੁਛ ਸਰਕਾਰ ਤੇ ਦਬਾਅ ਲਾਉਣ ਨੂੰ, ਕੁਛ ਭਾਈ ਹੈ ਵੀ ਮਾੜਾ, ਮੈਂ ਵੀ ਕਹਿਣਾ ਵੀ ਮਾੜਾ, ਪਰ ਮਜਬੂਰ ਹੁੰਦਾ ਇਨਸਾਨ ਜਿਹੜਾ ਲੱਗ ਜਾਂਦਾ। ਇਹ ਚੀਜ਼ ਤਾਂ ਕਹਿੰਦੇ ਇਦੋਂ ਵੀ ਜ਼ਿਆਦਾ ਮਾੜੀ ਹੈਗੀ ਜਿਹੜੀ ਇਹ ਇੱਥੋਂ ਗੋਲੀ ਲੈ ਕੇ ਖਾਂਦੇ ਹੋਗੇ ਜੀਭ ਦੇ ਥੱਲੇ ਰੱਖ। ਦੇਖੋ ਵੀਰ ਜੀ, ਮੈਂ ਖਾਨਾ, ਮੈਨੂੰ 2 ਲੱਗੀਆਂ, ਮੈਂ ਨਾਲ ਭੁੱਕੜ ਦੇ। ਅੱਜ ਮੈਂ ਬਿਲਕੁਲ ਸਹੀ ਦੱਸ ਦੇਣਾ, ਜਿਹੜੀ ਕੰਪਿਊਟਰ 'ਚ ਬੰਦ ਆ ਮੇਰੀ ਡਾਕੂਮੈਂਟ, 60 ਐਲਪ੍ਰੈਕਸ ਖਾ ਜਾਂਦਾ ਸੀ ਮੈਂ ਨਾਲ। ਅੱਛਾ 60, ਮੈਨੂੰ ਪਤਾ ਉਹ 60 ਬੰਦਿਆਂ ਦੀ ਡੋਜ਼ ਸੀ, 60 ਬੰਦਿਆਂ ਨੂੰ ਸਮਾ ਸਕਦੀਆਂ ਸੀ ਉਹ। ਪਰ ਵੀਰੇ ਮੈਨੂੰ ਸੈਕਸ ਪੱਖੋਂ ਜਾਂ ਹੁਣ ਕਿਸੇ ਵੀ ਕੋਈ ਵੀ ਪ੍ਰੋਬਲਮ ਨਹੀਂ। ਇਹ ਗੋਲੀ ਲੈ ਕੇ 2.5 ਸਾਲ ਤੋਂ ਖਾਨਾ, 3 ਸਾਲਾਂ ਤੋਂ ਪਿਛਲਿਆਂ ਤੋਂ ਮੈਂ, ਤੇ ਨਾ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਅੱਖਾਂ ਤੋਂ ਕੋਈ। ਮੈਂ ਤਾਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉੱਦਮ ਹੈ ਇਹ।
ਜਿਹੜਾ ਸਾਨੂੰ ਦੇ ਦਿੰਦੇ ਆ, ਦਵਾਈ ਦੇ ਦਿੰਦੇ ਆ। ਜਦੋਂ ਹੁਣ ਅਸੀਂ ਭੁੱਕੜ ਖਾਂਦੇ ਸੀ, ਕੋਈ ਸਾਨੂੰ ਸੁਸੜ ਪੀ ਕੇ ਦੇ ਦਿੰਦਾ ਸੀ, ਰੁਪਈਆ ਵੀ 5000 ਲੈ ਲੈਣਾ ਸੀ ਤੇ ਭਿਉਂ ਕੇ ਡੋਡੇ ਦੇ ਦੇਣੇ ਰਗੜ ਕੇ, ਉਹਦੇ 'ਚ ਪਤਾ ਨਹੀਂ ਕੀ ਮਿਲਾਉਂਦੇ ਆ। ਅੱਜ ਤੁਸੀਂ ਲੈ ਕੇ ਦੇਖ ਲਓ, ਮਿਲਦੀ ਅੱਜ ਕਿਹੜਾ ਪੈਸੇ ਮਹਿੰਗੀ ਆ, ਅੱਜ ਕਿਹੜਾ ਬੰਦ ਹੋ ਗਈ। ਜਿੱਥੋਂ ਮਰਜ਼ੀ ਲੈ ਲਓ ਤੁਸੀਂ, ਮਿਲੂ ਫੀਡ, ਫੀਮ 'ਚ ਗੁੜ ਮਿਲੂ, ਤੁਹਾਨੂੰ ਸਟਿੱਕਣੀ ਮਿਲੂ। ਫਿਰ ਮਜਬੂਰ ਹੋਏ ਹੁਣ 4000 ਰੁਪਇਆ ਕਿਲੋ ਤੇ ਜਾਂ 5000 7000 ਕਿਲੋ ਤੋਂ ਲਾ ਕੇ ਤਾਂ ਸਰਕਾਰੀ ਦਵਾਈ ਠੀਕ ਹੈ ਬਾਈ, ਮਜਬੂਰੀ ਨਾ ਖਾਂਦੇ ਅਸੀਂ, ਸ਼ੌਂਕ ਨਾਲ ਨਹੀਂ ਖਾਂਦੇ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ, ਹੋਰ ਕਿਸੇ ਨੇ ਬੋਲਣਾ? ਹੁਣੀ ਆਏ ਹੋ ਤੁਸੀਂ? ਠੰਡ ਚੜ ਗਈ ਹੋਣੀ ਆ ਹੈ? ਠੰਡ ਤਾਂ ਹੁਣ ਚੜ੍ਹਨ ਹੋਈ ਹੈ ਜੀ। ਸਰਦਾ ਨਹੀਂ ਹੈਗਾ ਇੱਥੇ ਆਈ ਬਿਨਾ ਵੀ ਘਰੇ ਬਹਿ ਰਜਾਈ 'ਚ? ਜੇ ਸਰਦਾ ਹੁੰਦਾ ਫਿਰ ਰਜਾਈ 'ਚ ਵੜ ਕੇ ਬਹਿ ਜਾਂਦੀ। ਹੈ ਮਜਬੂਰੀ ਹੈ। ਅੱਛਾ, ਮਜਬੂਰੀ ਕਾਹਦੀ ਆ? ਕੰਮ ਦੀ। ਕੰਮ ਦੀ? ਹਾਂ, ਖੇਤੀਬਾੜੀ ਕਰਦਾ, ਪਸ਼ੂ ਸਾਂਭਦਾ। ਪਸ਼ੂ ਸਾਂਭਦੇ? ਹਾਂਜੀ, ਬੁਰਜ ਤੋਂ ਆਇਆ। ਬੁਰਜ ਤੋਂ? ਬੁਰਜ ਫਤਿਹਗੜ੍ਹ ਤੋਂ। ਕਾਫੀ ਦੂਰ ਪੈ ਜਾਂਦਾ, ਇੱਥੋਂ ਪੈ ਜਾਂਦਾ 15 ਕਿਲੋਮੀਟਰ ਵਾਂਗੂ। ਹਾਂ, ਹੈਗਾ 15-16 ਕਿਲੋਮੀਟਰ। ਹੈ ਨਾ? ਕਿੰਨਾ ਕੁ ਇਹ ਜਿਹੜਾ ਨਸ਼ਾ ਇੱਥੇ ਜਾਂ ਜਿਹੜੀ ਇਹ ਗੋਲੀ ਦਿੰਦੇ ਨੇ, ਕਿੰਨਾ ਕੁ ਅਸਰ ਕਰਦੀ ਆ? ਅਸਰ ਤਾਂ ਜੀ ਜਿਹਨੇ ਤਾਂ ਕੰਮ ਦੇ ਹਿਸਾਬ ਨਾਲ ਖਾਣੀ ਹੈ ਉਹਨੂੰ ਤਾਂ ਅੱਧੀ ਵੀ ਕੰਮ ਕਰਦੀ ਹੈ, ਮੈਂ ਅੱਧੀ ਖਾਂਦਾ। ਹਾਂ ਦੇਖੋ ਨੰਬਰ ਲੱਗੇ ਹੋਏ ਤੁਹਾਡੇ? ਹਾਂ ਜੀ, ਨੰਬਰ ਲੱਗੇ ਹੋਏ ਨੇ ਜੀ। 20 ਨੰਬਰ ਬਾਈ ਦਾ ਜਿਵੇਂ ਇਹਦਾ ਨੰਬਰ ਲੱਗੇ ਹੋਏ। ਇਹਦਾ 16 ਇਹਦਾ 15 ਜੀ। ਇਹ ਤਾਂ ਬਾਈ ਅਸੀਂ ਵੈਸੇ ਹੀ ਆਪਦੇ ਨੰਬਰ ਲਾਏ ਹੋਏ ਨੇ। ਅੱਛਾ। ਕਿ ਬਸ ਇੱਕ ਐਂ ਕਿ ਇੱਕ ਦੂਜੇ ਤੋਂ ਕੋਈ ਮੂਹਰੇ ਵੱਧ ਕੇ ਨਹੀਂ ਲਿਜਾ ਸਕਦਾ, ਐਵੇਂ ਕੋਈ ਆਉਂਦਾ ਮਗਰੋਂ ਆ। ਹੁਣ ਜਿਹੜੇ 8 ਵਜੇ ਦੇ ਆਏ ਖੜੇ ਨੇ ਉਹ ਆ ਕੇ 9 ਵਜੇ ਲੈਣ ਲੱਗ ਜਾਣਗੇ, ਫਿਰ ਉਹਨਾਂ ਦਾ ਕੀ ਫਾਇਦਾ ਨਿਕਲੂਗਾ? ਦੇਖਾਂ ਨੰਬਰ ਲਿਖਿਆ ਹੋਇਆ ਹੱਥ ਤੇ? ਹਾਂ, ਨੰਬਰ ਲਿਖੀ ਬੈਠਿਆ ਪੈਨ ਨਾਲ, ਆਹ ਦੇਖੋ। ਹਾਂ ਜੀ, ਹਾਂ ਨੰਬਰ ਲਿਖਿਆ ਹੋਇਆ। ਅੱਛਾ। ਹਾਂ ਜੀ, ਫੀਮ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਭੁੱਕੀ ਫੀਮ ਆਵਾਂ ਕਰ ਦੇਣ ਜਮਾ ਨਹੀਂ ਆਉਂਦੇ ਇੱਥੇ। ਅੱਛਾ। ਹਾਂ, ਭੁੱਕੀ ਫੀਮ ਉਹਦੇ ਪੈਸੇ ਲੱਗਣਗੇ ਫ੍ਰੀ 'ਚ? ਹਾਂ, ਕਿਹੜੇ ਉਹਦੇ ਪੈਸੇ ਲੱਗਣਗੇ? ਕੰਮ ਵੀ ਦੁੱਗਣਾ ਕਰਾਂਗੇ। ਇਹਦੇ ਨਾਲ ਕੰਮ ਨਹੀਂ ਕਰਦੇ? ਕੰਮ ਵੀ ਕਰਦੇ ਇਹਦੇ ਨਾਲ। ਗਰੀਬ ਬੰਦੇ ਦੀ ਦਿਹਾੜੀ ਛੁੱਟ ਜਾਂਦੀ ਜੀ। ਜਿਹੜਾ ਟਾਈਮ ਇੱਥੇ ਫਿਰ 2 ਘੰਟੇ ਫੁੱਟ ਜਾਂਦੇ ਹੈਗੇ। ਸਾਨੂੰ ਕਿਹੜਾ ਕੰਮ ਤੇ ਲਾਊਗਾ? ਹੁਣ ਇਹ ਤੋਂ ਬਾਅਦ ਕੰਮ ਅੱਜ ਤੇ ਕਿਹੜਾ ਦਿਹਾੜੀ ਗਈ, ਫਿਰ ਖਾਓ ਹੀ ਨਾ। ਸਰਦਾ ਨਹੀਂ ਜੀ। ਫਿਰ ਸਰਦਾ ਨਹੀਂ ਜੀ, ਕੰਮ ਨਹੀਂ ਹੁੰਦਾ ਜੀ। ਮੰਜੇ 'ਚ ਪਾਵਾਂਗੇ। ਹਾਂ। ਅੱਛਾ, ਮੰਜੇ 'ਚ ਪਾਉਂਗੇ। ਹਾਂ, ਭੁੱਕੀ ਫੀਮ ਆਮ ਕਰਦੇ ਸੀ ਜਮਾ ਨਹੀਂ ਮਰਦੀਆਂ ਜੀ ਦੋ। ਆ ਚੱਕਰ ਆ ਜੀ। ਜੇ ਹੁਣ ਅੱਜ ਛੁੱਟੀ ਹੁੰਦੀ, ਸੋਮਵਾਰ ਤੱਕ ਦੀਆਂ ਛੁੱਟੀਆਂ ਹੋਣਗੀਆਂ। ਫਿਰ ਠੇਕੇ ਖੁੱਲੇ ਦਾ ਪਿਆ, ਸ਼ਰਾਬ ਦੇ ਵਾਧੂ ਖੁੱਲੇ ਪਏ। ਪੀਂਦੇ ਸੀ, ਸ਼ਰਾਬ ਪੀਂਦੇ ਨਹੀਂ। 300 ਰੁਪਏ ਸ਼ਰਾਬ ਵੀ ਕੰਮ 300 ਦੀ ਬੋਤਲ ਹੈ। 300 ਕਹਿੰਦਾ ਨਾ ਵੀ ਠੇਕੇ ਖੋਲ ਦੇਣ। ਸ਼ਰਾਬ ਵੀ ਇੱਕ ਨਸ਼ਾ ਹੀ ਹੈ ਜਿਹੜੀ ਸਰਕਾਰ ਆਪ ਅਲਾਉਡ ਕਰਦੀ ਹੈ ਨਾ। ਪੰਜਾਬ ਦੀਆਂ ਜਿਹਦੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਯੂਪੀ ਦੀ ਲਾ ਲਓ ਸਾਹਿਬ, ਬਿਹਾਰ ਦੀ 1% ਵੀ ਕੁਰਬਾਨੀ ਨਹੀਂ ਹੈ ਆਜ਼ਾਦੀ 'ਚ। ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ, ਸਾਡੇ ਨਹੀਂ ਅਲਾਉਡ। ਕਿਉਂ ਬਈ? ਕਾਹਦੇ ਠੇਕੇ? ਭੁੱਕੀ? ਹਾਂ, ਫੀਮ ਭੁੱਕੀ ਦੇ। ਜੇ ਰਾਜਸਥਾਨ ਦੇ ਵਿੱਚ 100 ਮਗਰ 3 ਬੰਦੇ ਨਹੀਂ ਖਾਂਦੇ, ਕਿਉਂਕਿ ਉੱਥੇ ਆਮ ਹੈ। ਸਾਡੇ ਤਾਂ ਬੁੜੀਆਂ ਵੀ ਖਾਂਦੀਆਂ ਨੇ, ਇਸ ਕਰਕੇ ਖਾਂਦੀਆਂ ਨੇ ਵੀ ਸਾਡੇ ਹੈ ਨਹੀਂ। ਅੱਛਾ। ਹਾਂ, ਅੱਧੀਆਂ ਬੁੜੀਆਂ ਵੀ ਦਿਖਾ ਦੇਣਾ। ਬਰਨਾਲੇ ਤੁਸੀਂ ਚੱਲ ਜਾਓ, ਅੱਜ ਇੱਥੇ ਖੜੇ ਹੋ, ਬਰਨਾਲੇ ਚੱਲ ਜਾਓ, ਬੁੜੀਆਂ ਲੈਣ ਆਉਣਗੀਆਂ। ਬਰਨਾਲੇ ਦੇ ਤੁਹਾਨੂੰ ਹਸਪਤਾਲ ਦੇ ਵਿੱਚ ਲੇਡੀਜ਼ ਵੀ ਮਿਲ ਜਾਣਗੀਆਂ। ਅਸੀਂ ਗਏ ਸੀ ਇੱਕ ਦਿਨ, ਉੱਥੇ ਤਾਂ ਇਦੋਂ ਵੀ ਜ਼ਿਆਦਾ ਲੰਬੀ ਲਾਈਨ ਹੁੰਦੀ ਹੈ ਜਿਹੜੀ ਇੱਥੇ। ਲੇਡੀਜ਼ ਮਿਲ ਜਾਣਗੀਆਂ ਤੁਹਾਨੂੰ। ਲੈਣ ਇੱਥੇ ਵੀ ਲੱਗੂ ਹਲੇ ਜੀ। ਇੱਥੇ ਕਿੱਥੋਂ ਤੱਕ ਲੱਗ ਜਾਂਦੀਆਂ ਲਾਈਨ? ਟੱਪ ਜਾਂਦੇ ਆਏ? ਦੂਰੇ ਦੂਰੇ ਤੀਰੇ ਕਿਹੜੇ ਫਿਰ ਜਾਂਦੇ ਇੱਥੇ? ਐ ਲੈਣ ਇੱਥੋਂ ਚੱਲ ਵੀ ਐ ਆਉਣਗੇ ਘੋਕੇ ਐ। ਅੱਛਾ, ਇਹ ਤੁਸੀਂ ਘੁੰਮ ਜਾਂਦੇ ਆ? ਐ ਜਿਹੜਾ ਆਈ ਜਾਣਗੇ। ਖੜੋ ਜੀ 10 ਮਿੰਟ। 10 ਮਿੰਟਾਂ ਲੱਗ ਜਾਣੀ ਵੀਰ ਜੀ, ਬਹੁਤ ਵੱਡੀ ਲਾਈਨ ਹੋ ਜਾਣੀ। ਤਾਂ ਬਾਈ ਅਸੀਂ ਤਾਂ ਕਹਿੰਦੇ ਹਾਂ ਧੰਨਵਾਦ ਸਰਕਾਰ ਦੇ। ਤੇ ਨਹੀਂ ਇਹ ਸਾਰੇ ਚੋਰੀਆਂ ਡਾਕਿਆਂ 'ਚ ਕਿਸੇ ਨੇ ਕੁਝ ਕਰਨਾ ਸੀ, ਗਲਤ ਕੰਮ ਕਰਨੇ ਸੀ ਜੇ ਦਵਾਈ ਨਾ ਹੁੰਦੀ। ਹੁੰਦੀਆਂ ਨੇ ਚੋਰੀਆਂ ਡਾਕੇ, ਟਰਾਂਸਫਾਰਮ ਲਾ ਲੈਂਦੇ ਨੇ, ਤਾਰਾਂ ਚੋਰੀ ਕਰ। ਚਿੱਟੇ ਵਾਲੇ, ਉਹ ਚਿੱਟੇ ਸਮੈਕ ਵਾਲੇ ਕਰਦੇ ਆ ਬਾਈ, ਗੋਲੀ ਵਾਲਾ ਕੋਈ ਨਹੀਂ ਕਰਦਾ। 300 ਬੰਦਾ ਰੋਜ਼ ਆਉਂਦਾ ਉੱਥੇ, ਤੇ 300 ਬੰਦਾ ਰੋਜ਼ ਆਉਂਦਾ ਉੱਥੇ ਦਵਾਈ ਲੈਣ। 400 ਬੰਦਾ ਡੇਲੀ ਦਾ ਵੀਰੇ। ਹਾਂ, ਡੇਲੀ ਦਾ ਵੀਰੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਇੱਥੋਂ ਦੀਆਂ ਦਿਖਾ ਰਹੇ ਹਾਂ, ਕੋਸ਼ਿਸ਼ ਕਰਾਂਗੇ ਕਿ ਜਿਹੜੇ ਹੋਰ ਆਉਣਗੇ ਇੱਥੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਵੇ। ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇੱਥੋਂ ਗੋਲੀਆਂ ਲੈ ਲੈਂਦੇ ਨੇ, ਬਾਹਰ ਲਿਜਾ ਕੇ ਕੋਈ 50 ਰੁਪਈਆਂ ਦੀ, ਕੋਈ 40 ਰੁਪਈਆਂ ਦੀ ਜਿਹੜੀ ਕਿ ਗੋਲੀ ਵੇਚਦੇ ਨੇ, ਤੇ ਫਿਰ ਉਹਨਾਂ ਗੋਲੀਆਂ ਦਾ ਚਿੱਟਾ ਪੀਂਦੇ ਨੇ, ਉਹਨਾਂ ਨੂੰ ਫੜਨ ਦੀ ਵੀ ਅੱਜ ਕੋਸ਼ਿਸ਼ ਕਰਾਂਗੇ। ਕਿਉਂਕਿ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਹ ਖੁੱਲ੍ਹ ਗਿਆ? ਖੁੱਲਿਆ ਨਹੀਂ ਅਜੇ? ਕਿੰਨਾ ਟਾਈਮ ਹੋ ਗਿਆ? ਅੱਛਾ, 9:15 ਹੋ ਗਏ ਨਾ। ਕਿੰਨੇ ਵਜੇ ਖੁੱਲਦਾ ਇਹ? ਅੱਛਾ, 9 ਵਜੇ ਟਾਈਮ ਆ। 8 ਵਜੇ ਦੇ ਖੜੇ ਆ ਜੀ ਅਸੀਂ।
ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਕਿੱਧਰਲੇ ਪਾਸੇ ਨੂੰ ਧੱਕਿਆ ਜਾ ਰਿਹਾ, ਜਿਹੜਾ ਕਦੇ ਹਾਂ ਜੀ ਸਾਡੇ ਫੀਮ ਭੁੱਕੀ ਮਿਲਦੀ ਸੀ 300-400 ਨੂੰ, ਉਹਨਾਂ ਨੇ ਚਿੱਟਾ ਲਿਆਂਦਾ ਤਾਂ ਅਸੀਂ ਅੱਜ ਆਹ ਵਿਪਤਾ ਨੂੰ ਫੜਿਆ। ਨਹੀਂ ਸਾਨੂੰ, ਅਸੀਂ ਵੀ ਰਜਾਈ 'ਚ ਬੈਠਦਾ ਸੀ, ਸਾਡੇ ਵੀ ਬੱਚੇ ਆ, ਸਾਡੇ ਵੀ ਪਸ਼ੂ ਰੱਖਿਆ ਸੀ ਵੀ ਆਪਦੇ ਘਰੇ ਬੈਠ ਸਕਦੇ ਸੀ। ਹੁਣ ਨਹੀਂ, ਹੁਣ ਬੰਦ ਹੋ ਜੇ ਫਿਰ। ਹੁਣ ਆਹ ਦੇ ਬੰਦ ਕਰੀ ਵੀ ਆ, ਬੰਦ ਹੀ ਆ, ਇਹਦਾ ਛਡਾਉਂਦੇ ਨੇ, ਛਡਾਉਂਦੇ ਨੇ। ਚਿੱਟਾ ਤਾਂ ਉਨਾ ਹੀ ਆ, ਇਹ ਤੋਂ ਬਾਅਦ ਗਿਆ ਕਹਿੰਦੇ, ਇਹ ਘਟਿਆ ਤਾਂ ਹੈ ਨਹੀਂ ਬਾਈ। ਅੱਗੇ ਕਿੰਨੇ ਕੇਸ ਆਉਂਦੇ ਸੀ ਚਿੱਟੇ ਦੇ। ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਨਾਂ ਲਈ ਜਾਂਦੇ ਹੋ, ਤੁਹਾਡੇ ਕੋਲ ਕੀ ਸਬੂਤ? ਟੀਵੀਆਂ ਦੇ ਖਬਰਾਂ ਸੁਣਦਾ ਯਾਰ। 400 ਰੁਪਏ ਕਿਲੋ ਜੇਠੂ ਕੇ ਪਿੰਡ ਤੋਂ, ਗੁੱਡੋ ਤੋਂ ਸਾਨੂੰ ਭੁੱਕੀ ਮਿਲ ਜਾਂਦੀ ਸੀ 400 ਦੀ ਕਿਲੋ। ਜਦੋਂ ਇਹਨਾਂ ਦਾ ਰਾਜ ਆਇਆ ਦੁਬਾਰੇ, ਸਾਨੂੰ 4000 ਨੂੰ ਵੀ ਨਹੀਂ ਮਿਲੀ ਉਹੀ ਭੁੱਕੀ, ਕਿਉਂਕਿ ਭੁੱਕੀ 'ਚ ਤਾਂ ਇੱਕ ਟਰੱਕ 'ਚ ਵੇਚ ਕੇ ਉਹਨਾਂ ਨੂੰ ਹਿੱਸਾ ਨਹੀਂ ਸੀ ਮਿਲਦਾ। ਤੇ ਚਿੱਟਾ 1 ਕਿਲੋ, ਜੋ ਕਿਲੋ 2 ਕਰੋੜ ਦਾ, ਉਹਦੇ 'ਚ ਇਹਨਾਂ ਨੂੰ ਲੁਕਾਉਣਾ ਵੀ ਸੌਖਾ, ਵੇਚਣਾ ਵੀ ਸੌਖਾ, ਤੇ ਸਾਡੀ ਜਵਾਨੀ ਨੂੰ ਬਰਬਾਦ ਕਰਨਾ ਵੀ ਸੌਖਾ। ਤਾਂ ਬਿਲਕੁਲ ਜਿਵੇਂ ਕਹਿੰਦੇ ਕਿ ਲੋਕਾਂ ਨੂੰ ਕਿਹਾ ਜਾਂਦਾ, ਉਵੇਂ ਲੋਕ ਵੀ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇਹ ਵੀ ਕਿਹਾ ਜਾਂਦਾ ਕਿ ਜੇ ਇੱਕ ਝੂਠ ਨੂੰ 100 ਵਾਰ ਬੋਲੋਗੇ ਤਾਂ ਉਹ ਸੱਚ ਸਾਬਤ ਹੋ ਜਾਂਦਾ। ਤਾਂ ਅਸੀਂ ਤੁਹਾਨੂੰ ਇਹ ਤਸਵੀਰ ਜਿਹੜੀ ਕਿ ਦਿਖਾ ਰਹੇ ਹਾਂ, ਇੱਥੇ ਅੰਦਰ ਚੱਲ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗੱਲ ਕੀਤੀ ਜਾਵੇ ਕਿ ਮੈਡਮ ਨੂੰ ਪੁੱਛਦੇ ਹਾਂ ਕਿੰਨੇ ਕੁ ਬੰਦੇ ਆ ਜਾਂਦੇ ਨੇ ਇੱਥੇ। ਮੈਮ ਇੱਧਰ ਦੀ ਆ ਜਾਈਏ। ਕਿੰਨੇ ਕੁ ਆ ਜਾਂਦੇ ਨੇ ਇੱਥੇ ਨਸ਼ਾ ਲੈਣ ਦੇ ਲਈ? ਦਿਨ ਦੇ ਵਿੱਚ ਦੀ ਗੱਲ ਕਰਦੇ ਹਾਂ? ਹਾਂਜੀ, ਆਪਣੇ ਕੋਲੇ ਡੇਲੀ ਦੇ 400 450 ਪੇਸ਼ੈਂਟ ਦੇ ਨੀਅਰ ਅਬਾਊਟ ਆਉਂਦੇ ਹੈਗੇ ਡੇਲੀ ਦੇ। ਮੰਨ ਲਓ ਵੀ 400 ਵੀ ਆ ਸਕਦਾ, 450 ਵੀ ਆ ਸਕਦਾ। ਕੋਈ ਇੱਥੇ ਲੜਾਈ, ਕੋਈ ਤੰਗ ਪਰੇਸ਼ਾਨੀ ਤਾਂ ਨਹੀਂ ਕਰਦਾ? ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਹੁਣ ਜਦੋਂ ਡੇਲੀ ਦੀ ਡੋਜ਼ ਮਿਲਦੀ ਹੈ ਤੇ ਸਮਝ ਚੁੱਕੇ ਨੇਗੇ ਵੀ ਸਾਨੂੰ ਡਿਸਪਲਿਨ ਦੇ ਵਿੱਚ ਹੀ ਦਿੱਤੀ ਜਾਊਗੀ ਦਵਾਈ। ਬਾਕੀ ਇਹਨਾਂ ਨੂੰ ਸਮਝਾਇਆ ਜਾਂਦਾ ਹੈਗਾ ਵੀ ਡਿਸਪਲਿਨ ਦੇ ਵਿੱਚ ਹੀ ਤੁਸੀਂ ਰਹਿਣਾ ਹੈਗਾ, ਵੀ ਜੇ ਦਵਾਈ ਲੈਣੀ ਹੈ ਤਾਂ ਆਪਾਂ ਇੱਥੇ ਰੂਲ ਬਣਾ ਕੇ ਰੱਖਣੇ ਨੇਗੇ। ਇਹਦੇ ਉੱਪਰ ਲਿਖਿਆ ਹੁੰਦਾ ਨਾਟ ਫॉर ਸੇਲ, ਜਿਹੜੀਆਂ ਇਹ ਗੋਲੀਆਂ ਪਈਆਂ ਨੇ। ਹਾਂਜੀ, ਹਾਂਜੀ। ਤੇ ਪਰ ਬਾਹਰ ਲਿਜਾ ਕੇ ਕਈ ਵੇਚਦੇ ਵੀ ਦੇਖੇ ਨੇ। ਦੇਖੋ ਸਰ, ਸਾਡੇ ਕੋਲੇ ਤਾਂ ਸਹੀ ਤਰੀਕੇ ਨਾਲ ਮੈਡੀਸਨ ਨਿਕਲਦੀ ਹੈ, ਜਿੱਦਾਂ ਕਿ ਆਪਣਾ ਸਿਸਟਮ ਹੁੰਦਾ ਵੀ ਮੈਡੀਸਨ ਨਿਕਲਦੀ ਹੈ ਨਾ, ਆਨਲਾਈਨ ਚੜ੍ਹਦੀ ਹੈ। ਹੁਣ ਸਾਨੂੰ ਇਸ ਚੀਜ਼ ਦੀ ਕੋਈ ਸ਼ੋਰਟੀ ਨਹੀਂ ਵੀ ਇਹ ਬਾਹਰ ਲਿਜਾ ਕੇ ਵੇਚਦੇ ਜਾਂ ਨਹੀਂ ਵੇਚਦੇ, ਕਿਉਂਕਿ ਅਸੀਂ ਇਹਨਾਂ ਨੂੰ ਵੇਖਿਆ ਨਹੀਂ, ਅਸੀਂ ਕਹਿ ਨਹੀਂ ਸਕਦੇ ਹੈਗੇ ਇਸ ਚੀਜ਼ਾਂ ਬਾਰੇ। ਕਦੇ ਇਹਨਾਂ ਦਾ ਡੋਪ ਟੈਸਟ ਨਹੀਂ ਕਰਿਆ ਵੀ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ? ਬਿਲਕੁਲ ਹੁੰਦੇ ਨੇ ਜੀ ਡੋਪ ਟੈਸਟ। ਜਦੋਂ ਆਪਣੀ ਨਿਊ ਆਈਡੀ ਕ੍ਰੀਏਟ ਕਰਦੇ ਆ ਤਾਂ ਆਪਾਂ ਡੋਪ ਟੈਸਟ ਕਰਕੇ ਕਰਵਾਉਣੇ ਆਗੇ, ਬਣਾਉਣੇ ਆਗੇ, ਨਹੀਂ ਤਾਂ ਅਦਰਵਾਈਜ਼ ਉਹ ਬਣਦੀ ਨਹੀਂ ਹੈਗੀ। ਕਦੇ ਕੋਈ ਘਟਨਾ ਘਟੀ ਹੋਏ ਅਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਸਰਵਿਸ ਦੇ ਵਿੱਚ ਕਿ ਤੁਸੀਂ ਇਹਨਾਂ ਨੂੰ ਦੇਖਿਆ ਹੋਵੇ ਇੱਥੇ ਗੋਲੀਆਂ ਪਿੱਛੇ ਲੜਦਿਆਂ ਨੂੰ ਜਾਂ ਲਾਈਨ 'ਚ ਖੜਨ ਪਿੱਛੇ ਲੜਦਿਆਂ? ਦੇਖੋ ਜੀ, ਥੋੜਾ ਬਹੁਤਾ ਤਾਂ ਇਹਨਾਂ ਦੇ ਵਿੱਚ ਹੁੰਦਾ ਹੀ ਹੈ ਵੀ ਇਹ ਅਨਡਿਸਿਪਲਿਨਡ ਹੁੰਦੇ ਨੇ, ਮਾੜਾ ਮੋਟਾ। ਉਹ ਵੀ ਜੇ ਕੋਈ ਇੱਕ ਅੱਧਾ ਬੰਦਾ ਕੋਈ ਮਤਲਬ ਇਹਨਾਂ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰਦਾ, ਅਦਰਵਾਈਜ਼ ਮੋਸਟਲੀ ਸਾਡੇ ਕੋਲੇ ਵੀ ਤਪੇ ਹਸਪੀਟਲ ਦੇ ਵਿੱਚ ਤਾਂ ਨਹੀਂ ਇਦਾਂ ਦੀ ਕੋਈ ਪ੍ਰੋਬਲਮ ਆਈ ਸਾਨੂੰ। ਬਿਲਕੁਲ ਵੀ ਨਹੀਂ ਆਈ ਹੈਗੀ, ਕੋਈ ਮਾਰ ਕੁਟਾਈ ਨਹੀਂ, ਕੋਈ ਹਿੰਸਾ ਨਹੀਂ। ਮਤਲਬ ਤਪੇ ਦੇ ਵਿੱਚ ਇਹ ਸਾਡੇ ਹਸਪੀਟਲ ਦੇ ਵਿੱਚ ਸਹੀ ਚੱਲ ਰਿਹਾ ਸਾਰਾ ਸਿਸਟਮ ਜੀ। ਤਾਂ ਬਾਹਰ ਵੀ ਰੌਲਾ ਪਾਈ ਜਾਂਦੇ ਆ, ਉਹ ਲੇਟ ਹੋਈ ਜਾਂਦੇ ਆ, ਉਹਨਾਂ ਦਾ ਜਿਹੜਾ ਕਿ ਮੈਨੂੰ ਦਾ ਰੌਲਾ ਪੈਂਦਾ ਉਦੋਂ ਹੀ ਹੈ ਜਦੋਂ ਥੋੜਾ ਬਹੁਤਾ ਮਤਲਬ ਐਦਾਂ ਹੋਵੇ ਵੀ ਹੁਣ ਲੇਟ ਹੋ ਗਏ, 2 ਮਿੰਟ ਵੀ ਲੇਟ ਨਹੀਂ ਹੋਣ ਦਿੰਦੇ। ਇਹਨਾਂ ਨੇ ਸਾਨੂੰ ਡਿਊਟੀ ਦੇ ਪਾਬੰਦ ਬਣਾ ਕੇ ਰੱਖਿਆ ਹੋਇਆ ਵੀ ਅਸੀਂ 5 ਮਿੰਟ ਪਹਿਲਾਂ ਪਹੁੰਚਦੇ ਆ ਤਾਂ ਸਾਡੀ ਡਿਊਟੀ ਇੱਥੇ ਸਫਲ ਰਹਿੰਦੀ ਹੈ, ਅਦਰਵਾਈਜ਼ ਰੌਲਾ ਪੈ ਜਾਂਦਾ। ਇਹਨਾਂ ਨੇ ਤਾਂ ਸਾਨੂੰ ਵੀ ਪੂਰਾ ਪਾਬੰਦ ਬਣਾਇਆ ਹੋਇਆ ਡਿਊਟੀ ਦਾ, ਆਪ ਖੁਦ ਵੀ ਨਹੀਂ। ਚਲੋ ਇਹ ਤਾਂ ਚੰਗੀ ਗੱਲ ਆ, ਤੁਸੀਂ ਡਿਊਟੀ ਦੇ ਹੋਣੇ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਨਾਲ ਜਿਹੜੀ ਕਿ ਅੱਜ ਤਸਵੀਰ ਸਾਂਝੀ ਕਰੀ ਆ। ਅਸੀਂ ਡਿਸਟਰਬ ਕਰਨ ਲੱਗ ਗਏ ਸੀ ਵੀ ਲੇਟ ਹੋ ਗਏ ਹਨਾ। ਹੈ ਅੱਧਾ ਘੰਟਾ ਸਾਈਡ ਨਹੀਂ ਚੱਲਣੀ ਜਾ ਰਹੀ। ਹੱਥ ਬੰਨ ਕੇ ਲੇਟ ਜੇ ਤੁਹਾਡੇ ਮੂਰੇ। ਹਾਂ, ਤੁਸੀਂ ਬਾਅਦ ਚ ਵੀਡੀਓ ਬਣਾ ਲਓ, ਸਾਨੂੰ ਅਸੀਂ ਕੰਮਾਂ ਤੇ ਜਾਣਾ ਹੈ। ਦਿਹਾੜੀ ਵਾਲੇ ਬੰਦੇ ਹੱਥ ਨਹੀਂ ਲਾਉਂਦੇ। ਅੱਧਾ ਘੰਟਾ ਲੱਗ ਜੂ ਸਾਨੂੰ ਮੁੜ ਕੇ। ਅਸੀਂ ਸਾਨੂੰ ਮੁੜ ਕੇ ਕਿਸੇ ਨੇ ਕੰਮ ਤੇ ਨਹੀਂ ਲਾਉਣਾ। ਅੱਛਾ, ਹੋਰ ਹੁਣ ਅੱਛਾ ਕੀ? ਨਹੀਂ ਅੱਛਾ ਕੀ, ਮੈਂ ਤਾਂ ਅੰਦਰ ਅਸੀਂ ਤਾਂ ਖੋਲ੍ਹ ਹੀ ਨਹੀਂ ਸੀ। ਗੱਲ ਕਰ ਲਿਓ ਭਰਾਓ ਮੇਰੇ, ਉਹ ਬਾਅਦ ਚ ਗੱਲ ਕਰ ਲਿਓ। ਅਸੀਂ ਤਾਂ ਕੰਮਾਂ ਤੇ ਜਾਣਾ ਭਰਾ ਮੇਰੇ, ਉਹਨਾਂ ਨਾਲ ਬਾਅਦ ਚ ਗੱਲ ਕਰ ਲਿਓ ਵੱਡੇ ਵੀਰ ਬਣ ਕੇ। ਸਾਡੇ ਨਾਲ ਤਾਂ ਕਰ ਲਈਏ ਫਿਰ, ਨਾਲ ਗੱਲ ਕਰ ਲੈਨੇ। ਉਹ ਗੱਲ ਕਰੀ ਚੱਲੋ, ਆਈ ਚੱਲਿਓ, ਗੱਲਾਂ ਕਰੀ ਗੱਲ ਕਰ ਲਓ ਜੀ। 250 ਬੰਦਾ ਆ ਜੂ। ਸਾਨੂੰ ਤਾਂ ਚੰਗੀ ਨਾਗਣੀ ਨੂਗਣੀ ਨਾ ਖਾ ਕੇ ਆਏ ਹੋ ਜਿਹੜੇ ਤੜਕੀ ਆ ਗਏ। ਚੰਗੀ ਨਾਗਣੀ ਨਾ ਖਾਧੀ ਹੋਵੇ ਤੁਹਾਡੀ, ਜਿਹੜੇ ਤੁਸੀਂ ਤੜਕੀ ਆ ਗਈ ਤੁਹਾਡੀ। ਹਾਂ, ਫੀਮ ਖਾਧੀ ਹੋਵੇ ਤੁਹਾਡੀ ਚੰਗੀ ਤੜਕੇ। ਅਸੀਂ ਤਾਂ ਇਹ ਗੱਲ ਕਰਨ ਜੋਗੇ ਨਹੀਂ। ਡੋਪ ਕਰਾਉਣਾ ਹੋਵੇ ਅੱਧੇ ਮੈਕ ਵਾਲਿਆਂ ਦੇ ਫੀਮ ਭੁੱਕ ਨਿਕਲੇ ਅੱਧੇ। ਮੇਰਾ ਕਰਾਓ ਡੋਪ। ਤੁਹਾਡਾ ਨਹੀਂ, ਅਸੀਂ ਨਹੀਂ ਸੁਣ ਤੇ ਬਲੇਮ ਲਾਏ ਨਹੀਂ ਤੇਰੇ ਤੇ ਵੀ ਤੇਰੀ ਖਾਧੀ ਹੋਈ। ਨਹੀਂ ਆ ਕੀ ਜਾਂਦਾ ਨਹੀਂ, ਮੈਂ ਗੱਲ ਕਰਦਾ ਤੇਰੇ ਨਾਲ ਵੀ ਅੱਧੇ ਪੱਤਰਕਾਰ ਫੜਾ ਦੇਣਾ। ਮੈਂ ਖਾਂਦੇ ਨਹੀਂ ਇਹ
ਲੱਖਾਂ ਉਹਨਾਂ ਨੂੰ ਪੁੱਛੋ ਨਾ, ਫਿਰ ਉਹਦਾ ਉਹਨਾਂ ਨੂੰ ਪੁੱਛੋ। ਇਹ ਬਾਅਦ ਚ ਕਰ ਲਿਓ, ਸਾਨੂੰ ਦਵਾਈ ਲੈ ਲੈਣ ਦਿਓ ਜੀ, ਕੰਮਾਂ ਤੇ ਜਾਣਾ ਹੱਥ ਬੰਨ ਕੇ ਬੇਨਤੀ। ਫਾਇਦਾ ਕਰਦਾ ਤੁਸੀਂ ਉਹ ਹੋਰ ਕੀ ਆ ਯਾਰ, ਵੱਡੇ ਭਰਾ ਜਾਓ ਹੱਥ ਬੰਨ। ਨਹੀਂ ਹੱਥ ਕਿਉਂ ਬੰਨੀ ਜਾਂਦੇ ਹੋ ਯਾਰ ਬਾਈ? ਹੱਥ ਬੰਨਣੀ ਆ ਭਰਾ, ਸਾਨੂੰ ਦਵਾਈ ਲੈਣ ਦਿਓ ਜੀ, ਕੰਮਾਂ ਤੇ ਜਾਣਾ ਯਾਰ। ਸਰਕਾਰ ਸਾਨੂੰ ਕੋਈ ਮਾੜੀ ਨਹੀਂ, ਸਾਡੇ ਖਾਤਰ ਬਹੁਤ ਵਧੀਆ। ਦਾਰੂ ਬੰਦ ਕਰਦੇ ਭੁੱਖੀ ਦੇ ਟੇਕੇ ਖੋਲਦੇ ਅਸੀਂ ਸਰੀਰ ਸਾਡਾ ਬਰਬਾਦ ਹੋ ਰਿਹਾ ਯਾਰ, ਦੂਜੇ ਨੂੰ ਕਿਉਂ ਤੰਗੀ ਇਸ ਗੱਲ ਦੀ? ਜੇ ਮੰਨ ਲਓ ਬਰਬਾਦ ਵੀ ਹੋ ਰਹੇ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਖੁੱਲ ਕੇ ਵੀ ਮੇਰੀ 53 ਸਾਲ ਉਮਰ ਹੈ। ਕੋਈ ਜਿੱਥੇ ਮਰਜ਼ੀ ਅਜਮਾਇਸ਼ ਕਰਕੇ ਦੇਖ ਲਓ, ਮੈਂ ਔਨ ਕੈਮਰਾ ਬੋਲਦਾ, ਨਾ ਮੈਨੂੰ ਸੈਕਸ ਪੱਖੋਂ ਨਾ ਮੈਨੂੰ ਨਿਗਾਹ ਪੱਖੋਂ ਕਿਸੇ ਸਰੀਰ ਦੇ ਕਿਸੇ ਪੱਖੋਂ ਕੋਈ ਇਹ ਦਵਾਈ ਨੇ ਸਾਈਡ ਇਨਸਪੈਕਟ ਨਹੀਂ ਕੀਤਾ, ਨਾ ਹੀ ਇਹ ਕਰਦੀ ਹੈ। ਇਹਦੇ ਨਾਲ ਲੱਸੀ ਪੀਓ, ਜਮਾ ਡੱਕਾ ਨਿਸ਼ਾਨ ਨਹੀਂ ਦੇਣਾ। ਕਿਵੇਂ ਬਾਈ? ਜਿਹਦੇ ਨਾਲ ਲੱਸੀ ਦਹੀਂ ਪੀ ਜਾਈਏ ਨਾ, ਡੱਕਾ ਨਿਸ਼ਾਨ ਨਹੀਂ ਦਾ ਆ ਗੋਲੀ ਦਾ। ਤੁਸੀਂ ਸੋਲੂਸ਼ਨ ਵੀ ਦੱਸਤਾ, ਇਲਾਜ ਵੀ ਦੱਸਤਾ ਵੀ ਜੇ ਤੁਸੀਂ ਲੱਸੀ ਦਹੀਂ ਪੀਓਗੇ ਤਾਂ ਕੋਈ ਨੁਕਸਾਨ ਨਹੀਂ। ਕੋਈ ਨੁਕਸਾਨ ਨਹੀਂ ਦਾ, ਹਾਂ ਕੋਈ ਸੈਕਸ ਦਾ ਫਰਕ ਨਹੀਂ ਪੈਂਦਾ, ਕਾਜੇ ਦਾ ਫਰਕ ਨਹੀਂ। ਮਿਲੀ ਜਾਂਦੀਆਂ ਨੇ। ਪ੍ਰਾਈਵੇਟ ਕਿੱਥੋਂ ਮਿਲਦਾ? ਹਾਂ ਪ੍ਰਾਈਵੇਟ ਬਰਨਾਲੇ ਲੈ ਲਓ, ਜਿੰਨੀਆਂ ਮਰਜ਼ੀ ਕਿੰਨੇ ਥਾਵਾਂ ਤੋਂ ਮਿਲਦੀਆਂ ਨੇ। ਸੈਂਟਰ ਖੁੱਲਿਆ ਹੋਇਆ, ਰਾਮਪੁਰੇ ਸੈਂਟਰ ਹੈ, ਬਰਨਾਲੇ ਸੈਂਟਰ ਹੈ, ਸੰਗਰੂ ਜਿਹੜੇ ਚ ਮਰਜ਼ੀ ਹੋਇਆ ਸੈਂਟਰ ਹੈ। ਪ੍ਰਾਈਵੇਟ ਮਿਲਦੀਆਂ, ਉਹ ਕਿੰਨੇ ਦਿੰਦੇ ਆ ਗੋਲੀ? 350 ਦਾ ਪੱਤਾ ਦਿੰਦੇ ਆ ਪ੍ਰਾਈਵੇਟ ਜੀ। ਹੁਣ ਤੁਸੀਂ ਜਾਓ ਜੀ, ਹੱਥ ਬੰਨ ਕੇ ਬੇਨਤੀ ਹੈ। ਹਾਂ ਇਹ ਬਾਬੇ ਕਿੰਨੀ ਕੁ ਉਮਰ ਆ ਤੇਰੀ? ਕਿੰਨੀ ਉਮਰ ਆ? ਉਮਰ ਹੋਊ 70 ਸਾਲ। ਹੈ 70 ਸਾਲ ਦੀ ਹੋ। ਅੱਛਾ, ਕਿੰਨੇ ਟਾਈਮ ਤੋਂ ਇਹ ਗੋਲੀ ਤੇ ਲੱਗ ਗਏ? ਕਿੰਨੇ ਟਾਈਮ ਤੋਂ ਇਹ ਨਸ਼ਾ ਕਰਨ ਲੱਗੇ, ਜਿਹੜਾ ਗੋਲੀ ਹੈਗੀ ਜਿਹੜੀ ਖਾਂਦੇ ਹੋ? ਇਹ ਜੀ ਹੋ ਗਏ 3-4 ਸਾਲ। ਹੈ 3-4 ਸਾਲ ਹੋ ਗਏ। 3-4 ਸਾਲ ਹੋ ਗਏ। ਪਹਿਲਾਂ ਕੀ ਖਾਂਦੇ ਸੀ? ਕੀ ਖਾਂਦੇ ਸੀ? ਕਿਹੜੇ ਪਿੰਡ ਤੋਂ ਆਏ ਹੋ? ਬੱਲੋ ਤੋਂ। ਬਰਨਾਲੇ? ਬੱਲੋ ਤੋਂ। ਚੌ ਬੱਲੋ ਤੋਂ? ਨਹੀਂ ਇੱਧਰ ਇੱਧਰਲੀ ਬੱਲੋ ਤੋਂ ਆਏ। ਕਾਹਦੇ ਤੇ ਹੋ? ਬੱਸ ਤੇ। ਬੱਸ ਤੇ ਏਡੀ ਛੇਤੀ ਆ ਗਈ? ਹਾਂ ਤੁਹਾਡੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ ਹੈ ਅੱਛਾ, ਕਿੱਥੋਂ ਆਏ ਹੋ? ਤਪੇ ਦੇ ਤਪੀ ਆ। ਤੁਸੀਂ ਕਿੱਥੋਂ ਆਏ ਜੀ? ਤਪੇ ਤੋਂ। ਤਾਂ ਇਹ ਅਸੀਂ ਤੁਹਾਡੇ ਨਾਲ ਅੱਜ ਜਿਹੜੀ ਕਿ ਇਹ ਤਸਵੀਰ ਸੀ, ਇਸੇ ਕਰਕੇ ਇੱਥੋਂ ਸਾਂਝੀ ਕਰਨ ਲੱਗੇ ਸੀਗੇ। ਆਹ ਦੇਖੋ ਕਿਵੇਂ ਮੋਟਰਸਾਈਕਲ ਇੱਥੇ, ਇੱਧਰ ਤਾਂ ਮੇਲਾ ਲੱਗ ਜਾਂਦਾ ਹੋਣਾ ਨਾ ਮੋਟਰਸਾਈਕਲਾਂ ਦਾ, ਵਧੀਆ ਐ ਖੜ ਜਾਂਦੇ ਹੋਣੇ ਹੈ ਬਾਈ? ਐਂ ਲੱਗਦਾ ਹੋਣਾ ਜਿਵੇਂ ਏਜੰਸੀ ਲੱਗੀ ਹੁੰਦੀ ਇੱਧਰ ਹੈ। ਬਾਬਾ ਕਿੰਨੀ ਉਮਰ ਹੋ ਗਈ ਤੇਰੀ? ਜੀ ਕਿੰਨੀ ਉਮਰ ਹੋ ਗਈ? ਮੇਰੀ 75 ਸਾਲ ਦੀ। 75 ਸਾਲ? ਹਾਂ ਫਿਰ ਵੀ ਘੋੜੇ ਵਾਂਗੂ ਭੱਜਿਆ ਫਿਰਦਾ ਕਿ ਗੋਲੀ ਲੈਣ ਆਇਆ? ਤੈਨੂੰ ਪਤਾ ਹੀ ਹੈ। ਕੰਮ ਕੀ ਕਰਦੇ ਹੋ? ਹੈ ਕੰਮ ਕੀ? ਕੰਮ ਖੇਤੀ ਦਾ। ਖੇਤੀ ਦਾ? ਘਰੇ ਤਾਂ ਨਹੀਂ ਐ ਲੜਾਈ ਲੜੂਈ ਤਾਂ ਨਹੀਂ, ਕਲੇਸ਼ ਤਾਂ ਨਹੀਂ ਪੈਂਦਾ ਵੀ? ਪੈਂਦਾ ਹੈ ਕਾਹਨੂੰ ਪੈਂਦਾ? ਬੁੜੀਆਂ ਨਹੀਂ ਬੋਲਦੀਆਂ ਵੀ ਕਿੱਧਰ ਚੱਲ ਪਏ ਤੜਕੇ? ਲੈ ਦੇਖ ਹੈ ਬੁੜੀਆਂ ਕਿਵੇਂ ਬੋਲਣਗੇ, ਪਤਾ ਹੈ ਕੀ ਪਤਾ? ਵੀ ਖਾਂਦੇ ਆ। ਅੱਛਾ ਖਾਂਦੇ। ਪਹਿਲਾਂ ਕੀ ਖਾਂਦੇ ਸੀ? ਹੈ ਪਹਿਲਾਂ ਭੁੱਕੜ ਖਾਂਦੇ ਸੀ, ਹੁਣ ਮਿਲਦਾ ਨਹੀਂ। ਅੱਛਾ ਹੈ ਠੀਕ ਆ। ਤੁਸੀਂ ਵੀ ਨਾਲ ਹੀ ਆਏ ਹੋ? ਹਾਂ ਇਕੱਠੀ ਆਏ ਹੋ ਦੋਨੇ? ਅੱਛਾ, ਕਿਹੜੇ ਪਿੰਡ ਤੋਂ? ਚੌ ਤੋਂ? ਇੱਥੇ ਆਈ ਜਾਂਦੇ ਨੇ ਹਲੇ। ਇਹ ਪੰਜਾਬ ਆ। ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਦਿਖਾਈ ਆ। ਬਹੁਤ ਜਗ੍ਹਾ ਦੇ ਉੱਪਰ ਜਿਹੜਾ ਕਿ ਨਸ਼ਾ ਗਾ ਸਰਕਾਰ ਆਪ ਦੇ ਰਹੀ ਆ। ਇਹ ਇੱਕ ਗੋਲੀ ਅਜਿਹੀ ਗੋਲੀ ਆ ਜਿਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਸਾਈਡ ਇਫੈਕਟ ਆ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਪਰ ਜਿੱਥੇ ਜੇਕਰ ਗੱਲ ਕੀਤੀ ਜਾਵੇ, ਜਿੱਥੇ ਲੋਕਾਂ ਨੂੰ ਜਾਂ ਇਹਨਾਂ ਮਰੀਜ਼ਾਂ ਨੂੰ ਸਮਝਾਉਣ ਦੀ ਲੋੜ ਆ, ਦੱਸਣ ਦੀ ਲੋੜ ਆ, ਤਾਂ ਉੱਥੇ ਸ਼ਾਇਦ ਇਹ ਸਰਕਾਰੀ ਹਸਪੀਟਲਾਂ ਦੇ ਵਿੱਚ ਨਸ਼ਾ ਗਾ ਜਿਹੜਾ ਉਹ ਮਿਲਦਾ ਵਾ। ਅੱਜ ਅਸੀਂ ਤੁਹਾਨੂੰ ਇਹ ਤਸਵੀਰ ਇਸੇ ਕਰਕੇ ਜਿਹੜੀ ਕਿ ਸਾਂਝੀ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਲਗਾਤਾਰ ਜਿਹੜੀਆਂ ਤਸਵੀਰਾਂ ਨੇ ਜਿਹੀਆਂ ਸਾਂਝੀਆਂ ਕਰਾਂਗੇ। ਕਹਿੰਦੇ ਸਾਈਡ ਇਫੈਕਟ ਬਹੁਤ ਆ ਇਹਦੇ, ਕਹਿੰਦੇ ਕਿ ਇਹਦੇ ਨਾਲ ਗੋਲੀ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਨੁਕਸਾਨ ਹੁੰਦਾ। ਮੈਨੂੰ ਬਹੁਤ ਟਾਈਮ ਹੋ ਗਿਆ ਬਾਈ, ਕੋਈ ਸਾਈਡ ਨਹੀਂ। ਜੇ ਅਸੀਂ ਦਵਾਈ ਦੇ ਤੌਰ ਤੇ ਖਾਣੀ ਹੈ, ਇਹ ਜੇ ਨਸ਼ੇ ਦੇ ਤੌਰ ਤੇ ਖਾਣੀ ਹੈ ਤਾਂ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ। ਜਾਲੀ ਕਿੰਨੇ ਗਾਉਂਦੇ ਨੇ ਇੱਥੇ, ਜਿਹੜੇ ਤੁਹਾਨੂੰ ਐਂ ਪਤਾ ਹੋਵੇ ਧਿਆਨ 'ਚ ਵੀ ਆ ਜਾਲੀ? ਐ ਨਹੀਂ ਐ ਪਤਾ ਬਾਈ ਕਿਸੇ ਦਾ ਨਹੀਂ ਕੋਈ ਪਤਾ ਲੱਗਦਾ। ਇਹ ਤਾਂ ਜਿਹੜਾ ਕੋਈ ਵੇਚਦਾ ਫੜਿਆ ਗਿਆ ਉਹਦਾ ਹੀ ਪਤਾ ਲੱਗਦਾਗਾ। ਇੱਥੇ ਤਾਂ ਸਾਡੇ ਤਾਂ ਆਪਦਾ ਹੀ ਨਹੀਂ ਸਰਦਾ, ਸੀ ਕੀ ਵੇਚਣਾਗਾ। ਨਸ਼ਾ ਨਹੀਂ ਹੈਗਾ ਤਾਂ ਫਿਰ ਤੋੜ ਕਿਉਂ ਲੱਗਦੀ ਆ ਸਰੀਰ ਨੂੰ? ਜੇ ਨਸ਼ਾ ਹੀ ਨਹੀਂ ਹੈਗਾ ਤੁਸੀਂ ਕਿਹੜੇ? ਸਰਕਾਰ ਫੀਮ ਦਾ ਜਾਂ ਭੁੱਕੀ ਦੇ ਠੇਕੇ ਖੋਲ ਦੇ, ਸਾਨੂੰ ਜ਼ਰੂਰਤ ਹੀ ਨਹੀਂ ਇੱਥੇ ਆਉਣ ਦੀ। ਫਿਰ ਫਿੱਟੇ ਮੂੰਹ ਇੱਥੇ ਅਸੀਂ ਦਿਖਾਈ ਵੀ ਨਹੀਂ ਦਿੰਦੇ, ਅਸੀਂ ਦਵਾਈ ਲੈਣ ਵੀ ਨਹੀਂ ਆਉਂਦੇ ਪੜ੍ਹ ਤੁਸੀਂ ਇੰਡੀਅਨ ਆਰਮੀ ਦੇ ਸਾਬਕਾ ਸੋਲਜਰ ਹੋ। ਇੰਡੀਅਨ ਆਰਮੀ ਦੇ ਵਿੱਚ ਜਦੋਂ ਉੱਥੇ ਬਾਰਡਰ ਤੇ ਡਿਊਟੀ ਲੱਗਦੀ ਸੀ ਜਾਂ ਮਤਲਬ ਕਿਸੇ ਸੌਣੀ ਦੇ ਵਿੱਚ ਡਿਊਟੀ ਲੱਗਦੀ ਸੀ, ਉੱਥੇ ਕਿਵੇਂ ਸਾਰਦੇ ਸੀ? ਪਾਲਮਪੁਰ ਹਿਮਾਚਲ ਇੱਥੇ ਡਿਊਟੀ ਕਰੀ ਆ, ਜਿੱਥੋਂ ਕਿ ਡੋਡੇ ਆਮ ਮਿਲ ਜਾਂਦੇ ਆ ਬਾਈ। ਉਹ ਤਾਂ ਅੱਗ ਲਾਉਂਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ 'ਚ ਨਸ਼ਾ ਹੈ। ਫੌਜ ਦੇ ਵਿੱਚ 20-25% ਆਦੀ ਹੈ ਪੰਜਾਬੀ ਆ ਜਿਹੜੇ ਮੁੰਡੇ।
ਪੰਜਾਬ ਦੀਆਂ ਜਿਹੜੇ 98% ਕੁਰਬਾਨੀਆਂ ਯਾਰ, ਉੱਥੇ ਤਾਂ ਇਹ ਬੈਨ ਹੈ। ਜਿਨ੍ਹਾਂ ਦੀ 1% ਵੀ ਕੁਰਬਾਨੀ ਨਹੀਂ, ਉਹ ਉੱਥੇ ਬੀਜਦੇ ਵੀ ਆ, ਖਾਂਦੇ ਵੀ ਆ, ਮੌਜਾਂ ਕਰਦੇ ਆ। ਰਾਜਸਥਾਨ ਦੀ ਕਿੰਨੀ ਕੁਰਬਾਨੀ ਆ ਤੁਸੀਂ ਦੇਖ ਲਓ, ਉੱਥੇ ਵੀ ਠੇਕੇ ਅਲਾਉਡ ਨੇ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਚੱਲਿਆ ਤਾਂ ਪੰਜਾਬ ਦੇ ਲੋਕਾਂ ਨੇ ਆਪਣੇ ਪੁੱਤਾਂ ਨੂੰ ਜਹਾਜ਼ਾਂ ਦੇ ਰਾਹੀਂ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਵੀ ਵੱਡੇ ਵੱਡੇ ਵਾਅਦੇ ਕਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ। ਬੇਸ਼ੱਕ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੋਵੇ, ਬੇਸ਼ੱਕ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਰਹੀਆਂ ਹੋਣ। ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੇ ਵੀ ਵੱਡੇ ਵਾਅਦੇ ਦੇ ਨਾਲ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਕਿਸੇ ਨੂੰ ਬੇਰੁਜ਼ਗਾਰ ਨਹੀਂ ਰਹਿਣ ਦੇਣਾ ਤੇ ਅਸੀਂ ਪੰਜਾਬ ਦੇ ਵਿੱਚੋਂ ਜੋ ਨਸ਼ਾ ਉਸ ਨੂੰ ਖਤਮ ਕਰ ਦਿਆਂਗੇ। ਪਰ ਅੱਜ ਅਸੀਂ ਇੱਕ ਵਾਰ ਫੇਰ